ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਹਜ਼ੂਰੀ ਵਿੱਚ ਇਕੱਤਰ ਹੋਏ ਗੁਰੂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਅਪਾਰ ਕਿਰਪਾ ਦੁਆਰਾ ਜੋ ਸਹਿਜ ਪਾਠ ਸੰਗਤ ਵੱਲੋਂ ਆਰੰਭ ਕੀਤਾ ਗਿਆ ਸੀ ਕੁਝ ਸਾਲ ਪਹਿਲੋਂ, ਅੱਜ ਅਖੀਰਲੇ ਅੰਗਾਂ 'ਤੇ ਆਪਾਂ ਪਹੁੰਚ ਗਏ ਹਾਂ। ਅੱਜ ਬਾਣੀ ਪੜ੍ਹੀ ਗਈ ਹੈ ਫਰੋਮ ਅੰਗ 1426 to 1430, ਸਲੋਕ ਮਹਿਲਾ 9ਵਾਂ ਅਤੇ ਰਾਗ ਮਾਲਾ ਪੜ੍ਹੀ ਗਈ ਹੈ। ਅਤੇ ਗੁਰੂ ਦੀ ਕਿਰਪਾ ਦੁਆਰਾ ਜੋ ਬਾਣੀ ਪੜ੍ਹਨ ਤੋਂ ਉਪਰੰਤ ਜੋ ਵਿਆਖਿਆ ਹੁੰਦੀ ਹੈ, ਉਹ ਵੀ ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ ਦੁਆਰਾ ਅੱਜ ਆਪਾਂ ਵਿਚਾਰ ਕਰਾਂਗੇ। ਫਸਟ ਵੀ ਕਮ ਟੂ ਸਲੋਕ ਮਹਿਲਾ 9ਵਾਂ। ਗੁਰੂ ਤੇਗ ਬਹਾਦਰ ਜੀ ਪਾਤਸ਼ਾਹ There are 57 sloks, and there are many sakhis relating to the sloks. See, Guru Tegh Bahadur Ji was arrested and was imprisoned before Guruji was beheaded at Chandni Chowk. And it did not happen overnight. Guruji was held prisoner for at least 2.5 to 3 months. And in those 3 months, he was told to either accept Islam and convert, or he would be beheaded and his Sikhs would be killed with him. Of course, Guruji did not renounce Sikhism, neither did he accept Islam. And we all know Guruji Jyoti Jyot Samay. It is said by many Sikh historians that these sloks were written when Guruji was imprisoned. But as you read the sloks, you will notice there is not a single statement where Guruji has said in anger against Islam or against Muslims or against evil people. No. Everything is focused only on Naam and God. And it's a fascinating conclusion to the Gurbani in Sri Guru Granth Sahib Ji Maharaj. So, Slok Mehala 9ਵਾਂ, Guruji, and this ਜਿਹੜੀ ਬਾਣੀ ਹੈ Guru Tegh Bahadur Ji ਪਾਤਸ਼ਾਹ ਦੀ ਬਾਣੀ, Slok Mehala 9ਵਾਂ is written in a mixture of Hindi and Sadh Pasha. There's very little Punjabi. It is Sadh Pasha and Hindi, and the flow is so beautiful, so fascinating. This is not slok varante vadik, because ਜਿਹੜੇ ਸਲੋਕ ਵਾਰਾਂ ਤੇ ਵਧੀਕ ਵਾ, ਜਿਹੜੇ ਸਲੋਕ ਵਾਰਾਂ ਤੋਂ ਵੱਧ ਗਏ ਸੀਗੇ, ਉਹ ਗੁਰੂ ਸਾਹਿਬਾਂ ਨੇ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਇਕੱਠੇ ਕਰਕੇ ਸਲੋਕ ਮਹਿਲਾ ਪਹਿਲਾ, ਸਲੋਕ ਮਹਿਲਾ ਤੀਜਾ ਤੇ ਸਲੋਕ ਮਹਿਲਾ ਚੌਥਾ, ਸਲੋਕ ਮਹਿਲਾ ਪੰਜਵਾਂ, ਉਹ ਸਲੋਕ ਵਾਰਾਂ ਤੇ ਵਧੀਕ ਸਨ। This is ਸਲੋਕ ਮਹਿਲਾ 9ਵਾਂ, and these are sloks independently by themselves. ਇਹ ਵਾਰਾਂ ਤੇ ਵਧੀਕ ਨਹੀਂ ਗਏ, ਕਿਉਂਕਿ ਸਾਰੀਆਂ ਵਾਰਾਂ ਦੇ ਵਿੱਚ ਕੋਈ ਸਲੋਕ ਗੁਰੂ ਤੇਗ ਬਹਾਦਰ ਜੀ ਦਾ ਹੈ ਨਹੀਂ। ਇਹ ਸਲੋਕ ਸਾਰੇ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦੇ ਇੱਥੇ ਗੁਰੂ ਸਾਹਿਬਾਂ ਨੇ ਸਰੂਪ ਦੇ ਵਿੱਚ ਬੰਨੇ ਆ, ਚਾੜੇ ਆ। So Guruji starts this first slok by saying, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਨਸਾਨ ਵੱਲ ਵੇਖ ਕੇ ਗੁਰੂ ਸਾਹਿਬ ਕਹਿੰਦੇ ਹੈ ਭਾਈ ਗੋਬਿੰਦ ਵਾਹਿਗੁਰੂ ਦੇ ਤੂੰ ਗੁਣ ਗਾਏ ਨਹੀਂ, ਤੇ ਆਪਦਾ ਜਨਮ ਤੂੰ ਵਿਅਰਥ ਗਵਾ ਬੈਠਾ ਵਾਂ। ਕਉ ਨਾਨਕ ਹਰਿ ਭਜ ਮਨਾ ਜੈਬਿਦ ਜਲ ਕੋ ਮੀਨ। ਤੂੰ ਆਪਦੀ ਜ਼ਿੰਦਗੀ ਗਵਾਈ ਬੈਠਾ ਵਾਂ, ਹਰੀ ਦੀ ਭਜਨ ਬੰਦਗੀ ਕਰ। Paj is a Sanskrit word, short form of the word bhajan, bandagi. And in Sanskrit it means pujana.
to adore and worship with love. ਉਹਨੂੰ ਪੱਜ ਕਹਿੰਦੇ ਆ. And you find the word ਪੱਜ ਮੁੜ ਕੇ ਗੁਰੂ ਸਾਹਿਬਾਂ ਦੀ ਬਾਣੀ ਵਿੱਚ the word ਪੱਜ, ਭਜਨਾ appears in Slok Mehala. ਕਹੋ ਨਾਨਕ ਹਰ ਪੱਜ ਮਨਾ. ਤੇ ਭਜਨ ਬੰਦਗੀ ਬਾਹਰਲੇ ਦਿਖਾਵੇ ਦੀ ਨਹੀਂ ਕਰਨੀ, ਮਨ ਦੇ ਵਿੱਚ ਕਰਨੀ ਆ. ਜੈਬੀ ਦੀ ਜਲ ਕੋ ਮੀਨ. ਜਿਵੇਂ ਮੀਨ ਨਾ ਮੱਛੀ ਤੜਫ ਕੇ ਮਰ ਜਾਂਦੀ ਆ ਪਾਣੀ ਵਿੱਚੋਂ ਨਿਕਲ ਕੇ, ਤੇਰੀ ਭਜਨ ਬੰਦਗੀ ਇੱਥੋਂ ਇੰਨੀ ਡੂੰਘਾਈ ਦੇ ਵਿੱਚ, ਇੰਨੀ ਗਹਿਰਾਈ ਦੇ ਵਿੱਚ ਹੋਵੇ, ਜੇ ਕੋਈ ਭਜਨ ਬੰਦਗੀ ਛੱਡ ਦੇਵੇ ਨਾ, ਸਮਝ ਲਓ ਕਿ ਤੇਰੀ ਮੌਤ ਹੋ ਰਹੀ ਆ. In fact, Guru Ramdas Ji tells us at Ang 757, ਜਿਉਂ ਮਛਲੀ ਬਿਨ ਪਾਣੀਏ ਰਹਿ ਨਾ ਕਿਤੇ ਉਪਾਏ, ਤਿਉ ਹਰ ਬਿਨ ਸੰਤ ਨ ਜੀਵੇ, ਬਿਨ ਹਰ ਨਾਮੇ ਮਰ ਜਾਏ. That is the intensity of love, of devotional worship of God, which the Guru said we must have. ਜੇ ਉਹਨੂੰ ਭੁੱਲ ਜਾਈਏ ਤੇ ਸਮਝ ਲਓ ਕਿ ਸਾਡੀ ਆਤਮਕ ਮੌਤ ਅੰਦਰੋਂ ਹੋ ਗਈ ਆ. ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰ ਸਕੀਨ, ਕੌ ਨਾਨਕ ਹਰ ਭਜ ਮਨਾ, ਜੈ ਬਿਧਿ ਜਲ ਕੋ ਮੀਨ. ਵਿਖਿਆਨ ਸੋ ਕਾਹੇ ਰਚਿਓ. ਕਿਉਂ ਤੂੰ ਵਿਸ਼ੇ ਵਿਕਾਰਾਂ ਦੇ ਪਾਪਾਂ ਵਿੱਚ ਤੂੰ ਚਿੰਬੜਿਆ ਹੋਇਆ ਵਾ. ਨਿਮਖ ਨਾ ਹੋਏ ਉਦਾਸ. ਤੇ ਐਸੀ ਭੈੜੀ ਮੱਤ ਤੋਂ ਤੂੰ ਕਿਤੇ ਉਹਦਾ ਸਾਥ ਨਹੀਂ ਛੱਡਿਆ. ਉਦਾਸ doesn't mean sad. You did not detach yourself from evil-mindedness even for a moment. ਕੌਣ ਨਾਨਕ ਭਜ ਹਰ ਮਨਾ. Again and again Guru Ji tells us ਕਿ ਹਰੀ ਦੇ ਭਜਨ ਬੰਦਗੀ ਕਰ, ਹੋਰ ਕਿਸੇ ਦੀ ਨਹੀਂ, ਕਿਸੇ ਦੇਵੀ ਦੇਵਤੇ ਦੀ, ਕਿਸੇ ਬਾਬੇ ਦੀ, ਕਿਸੇ ਨਹੀਂ. ਹਰੀ ਦੀ ਭਜਨ ਬੰਦਗੀ ਕਰ. ਕੌਣ ਨਾਨਕ ਭਜ ਹਰ ਮਨਾ. ਜੇ ਤੂੰ ਭਜਨ ਬੰਦਗੀ ਕਰੇਗਾ ਕੀ ਹੋਏਗਾ? ਪਰੇ ਨਾ ਜਮ ਕੀ ਫਾਸ. ਤੈਨੂੰ ਜਮਾ ਦੀ ਫਾਂਸੀ ਨਹੀਂ ਤੈਨੂੰ ਪਵੇਗੀ. ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨਜੀਤ. ਤਰਨਾਪੋ. Tarnapo is a Hindi word from the word tarun. Even the Malay word we have taruna. Taruna and it refers to youth. Tarnapo ਇਉਂ ਹੀ ਗਇਓ. ਜਵਾਨੀ ਏਦਾਂ ਹੀ ਨਿਕਲ ਗਈ, ਗੁਜ਼ਰ ਗਈ. ਲਿਓ ਜਰਾ ਤਨਜੀਤ. ਜਰਾ ਇਸ ਬੁਢੇਪਾ. ਬੁਢੇਪੇ ਨੇ ਤੇਰੇ ਸਰੀਰ ਉੱਪਰ ਕਾਬੂ ਪਾ ਲਿਆ. ਕੀ ਕਰੇ ਹੁਣ? ਕੌਣ ਨਾਨਕ ਹਰ ਭਜ ਬਨਾ. You will notice the first three shabds slow keep on saying ਕੌਣ ਨਾਨਕ ਹਰ ਭਜ ਮਨਾ. ਉਹ ਦੀ ਜਾਤ ਹੈ ਵੀ ਤੇਰੀ ਉਮਰ ਗੁਜ਼ਰਦੀ ਜਾ ਰਹੀ ਹੈ, ਬੀਤਦੀ ਜਾ ਰਹੀ ਆ. ਹਰੀ ਦੀ ਭਜਨ ਬੰਦਗੀ ਕਰ. In the fourth slok Guru Ji tells us ਬਿਰਧ ਪਇਓ ਸੂਝੈ ਨਹੀਂ ਕਾਹਲ ਪਹੁੰਚਿਓ ਆਨ. ਬਿਰਧ ਪਇਓ, ਬੁੱਢਾ ਹੋ ਗਿਆ, ਅਜੇ ਤੈਨੂੰ ਸੋਝੀ ਨਹੀਂ ਆਈ, ਅਕਲ ਨਹੀਂ ਆਈ ਤੈਨੂੰ. ਕਾਲ ਪਹੁੰਚਿਓ ਆਨ. ਮੌਤ ਤੇਰੇ ਸਿਰ ਤੇ ਆ ਕੇ ਪਹੁੰਚ ਗਈ ਆ. Does it not dawn upon you that death is literally standing at your head? ਬਿਰਧ ਪਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ. ਕੌਣ ਨਾਨਕ ਨਿਰਭਾਵ ਰੇ. ਉਹ foolish man, ਉਹ ਕਮਲੇ ਮਾਨੁਖ, ਪਾਗਲ ਮਾਨੁਖ, ਕਿਉਂ ਨਾ ਭਜੈ ਭਗਵਾਨ. ਅਗੇਨ ਦ ਵਰਡ ਭਜਨ ਇਜ਼ ਯੂਜ਼ਡ. ਭਜੈ ਭਗਵਾਨ. ਕਿਉਂ ਭਜਨ ਬੰਦਗੀ ਭਗਵਾਨ ਦੀ ਨਹੀਂ ਕਰਦਾ? ਤਨ ਦਾਰਾ ਸੰਪਤ ਸਗਲ ਜਿਹਨੇ ਆਪਣੀ ਕਰਮਾਨ. ਆਮ ਇਨਸਾਨ ਨਾ ਸਮਝਦਾ ਕਿ ਇਹ ਸਭ ਕੁਛ ਮੇਰੇ ਆ, ਧਨ ਜਿਹੜਾ ਮੈਂ ਕਮਾਈ ਕੀਤੀ ਆ, ਦਾਰਾ ਇਸਤਰੀ, ਸੰਪਤ, ਹੋਰ ਜਿਹੜੇ ਰਾਜ ਮਾਲ ਵਾ, ਘਰ ਸੰਪਤ, ਸਗਲ ਜਿਨ ਆਪਣੀ ਕਰਮਾਨ, ਆਪ ਨਹੀਂ ਸਮਝਦਾ ਵਾ, ਇਟ ਬਿਲੋਂਗਸ ਟੂ ਮੀ. ਇਨਮੇ ਕਛ ਸੰਗੀ ਨਹੀਂ. ਥੋੜੇ ਚਿਰ ਵਾਸਤੇ ਤੇਰੇ ਹੈਗੇ ਆ, ਪਰ ਤੇਰੇ ਸੰਗੀ ਨਹੀਂ, ਤੇਰੇ ਨਾਲ ਨਹੀਂ ਜਾਣ ਵਾਲੇ. ਇਨਮੇ ਕਛ ਸੰਗੀ ਨਹੀਂ ਨਾਨਕ ਸੱਚੀ ਜਾਣ. ਇਹ ਸੱਚੀ ਗੱਲ ਤੂੰ ਆਪਦੇ ਨਾਲ ਬੰਨ ਕੇ ਰੱਖ ਲੈ, ਇਹ ਤੇਰੇ ਨਾਲ ਨਹੀਂ ਜਾਣ ਵਾਲੇ. ਪਤਤ ਉਦਾਹਰਨ ਪੈ ਹਰਨ ਹਰ ਅਨਾਥ ਕੇ ਨਾਥ. ਤੇ ਰੱਬ ਦੇ ਗੁਣ ਵੇਖੋ. ਉਹ ਪਤਤ ਉਦਾਹਰਨ, ਕਿੱਡੇ ਵੀ ਤੂੰ ਵੱਡੇ ਵੱਡੇ ਪਾਪ ਕੀਤੇ ਹੋ ਨਾ, ਉਹ ਪਾਪ ਧੋ ਸਕਦਾ. ਪਤਤ ਉਦਾਹਰਨ ਪੈ ਹਰਨ, ਜਿਹੜਾ ਵੀ ਤੈਨੂੰ ਡਰ ਹੋਵੇ ਉਹ ਡਰ ਕੱਢ ਸਕਦਾ. ਪੈ ਹਰਨ, ਹੀ ਟੇਕਸ ਅਵੇ ਆਲ ਯੂਰ ਫੀਅਰਸ. ਹਰ ਅਨਾਥ ਕੇ ਨਾਥ. ਹਰੀ ਨਾ ਅਨਾਥਾਂ ਦਾ ਨਾਥ. ਜਿਹੜੇ ਅਨਾਥ, normally ਅਨਾਥ refers to those who have no family, those who are orphans, those who are helpless, those who have no master. When no one else is willing to take over to give them shelter and sharan, God always gives you sharan. God always takes you under his wing.
under his protective sharan. Pat udaran pehran har anath ke nath, kaun nanak te janiye, sada bast tum saath. In contrast to the earlier slok, इनमें का संगी नहीं नान साची जान जड़ा वाहिगुरु ने जड़ा पद उदाहरण पैहन हर नाथ के नाथ कौन नान तय जाने सदा पस्त तुम साथ. ਜਿਹੜੀ ਵੀ ਭਜਨ ਬੰਦਗੀ ਕਰੇਗਾ ਨਾ, ਨਾਮ ਜਪੇਗਾ ਨਾ, ਇੱਥੇ ਵੀ ਤੇਰੇ ਨਾਲ ਨਿਭੂ ਤੇ ਜਾ ਕੇ ਵੀ ਉਹ ਤੇਰੇ ਜੀਵ ਦੇ ਨਾਲ ਉਹ ਨਾਮ ਤੇਰੇ ਨਾਲ ਹੀ ਜਾਊਗਾ. ਸਦਾ ਬਸਤ ਤੁਮ ਸਾਥ, ਸਦਾ ਤੇਰੇ ਨਾਲ ਵਾਹਿਗੁਰੂ ਵਸੇਗਾ. ਧਨ ਧਨ ਜੈ ਤੋ ਕੋ ਦਿਓ ਤਾਸਿਓ ਨਿਉ ਨਾ ਕੀਨ. ਜਿਹੜੇ ਰੱਬ ਨੇ ਤੈਨੂੰ ਧਨ ਸਰੀਰ ਦਿੱਤਾ, ਧਨ ਦੌਲਤ ਦਿੱਤੀ, ਉਹਦੇ ਨਾਲ ਤੂੰ ਪਿਆਰ ਪਾਇਆ ਨਹੀਂ, ਬਾਹਲੀ ਚੀਜ਼ਾਂ ਦੇ ਨਾਲ ਤੂੰ ਪਕੜ ਪਾਈ ਫਿਰਦਾ. ਕੌਣ ਨਾਨਕ ਨਿਰਭਾਵਰੇ, ਇਹ ਪਾਗਲ ਇਨਸਾਨ, ਅਬ ਕਿਉਂ ਡੋਲਤ ਦੀਨ. ਹੁਣ ਕਿਉਂ ਤੂੰ ਡੋਲਦਾ, ਹੁਣ ਤੂੰ ਕਿਉਂ ਕੰਬਦਾ ਫਿਰਦਾ. ਹੇ ਦੀਨ, ਹੇ ਨੀ ਤਾਣਿਆ, ਹੇ ਨੀ ਮਾਣਿਆ, ਤੂੰ ਹੁਣ ਕਿਉਂ ਡੋਲਦਾ ਫਿਰਦਾ. You have not remembered the Lord with love, the Lord who gave you your body and your wealth. Oh, you foolish man, why do you now tremble and shake so helplessly? Tan tan sampay sukh diyo arjani ke taam. And the Lord is so gracious. ਐਡਾ ਵੱਡਾ ਮਾਲਕ ਵਾ. ਧਨ ਤੇ ਸੰਪੈ, ਧਨ ਦੌਲਤ ਤੇ ਸਾਰੇ ਪਦਾਰਥ ਦਿੱਤੇ ਆ, ਸੁੱਖ ਵੀ ਦਿੱਤੇ ਆ. ਅਰਜੈ ਨਿੱਕੇ ਧਾਮ, ਤੇ ਨਿੱਕੇ ਧਾਮ ਸੋਹਣੇ ਸੋਹਣੇ ਘਰ ਰਹਿਣ ਵਾਸਤੇ ਦਿੱਤੇ ਆ. ਮੰਜਾ ਤੈਨੂੰ ਦਿੱਤਾ ਸੌਣ ਵਾਸਤੇ, ਚਾਦਰ ਦਿੱਤੀ ਤੈਨੂੰ. ਐਵਰੀਥਿੰਗ ਇਜ਼ ਗਿਵਨ ਬਾਏ ਗੋਡ. ਤਨ ਤਨ ਸੰਪੈ ਸੁਖ ਦੀ ਅਰਜੈ ਨਿੱਕੇ ਧਾਮ, ਕੌਣ ਨਾਮ ਸੁਨ ਰੇ ਮਨਾ, ਸਿਮਰਤ ਕਾਹਿ ਨਾ ਰਾਮ. ਹੇ ਮਨਾ, ਤੂੰ ਧਿਆਨ ਕਿਉਂ ਨਹੀਂ ਜੋੜਦਾ ਉਹਦੇ ਨਾਲ ਜਿਹੜਾ ਰਾਮ, ਜਿਹੜਾ ਰਮਿਆ ਹੋਇਆ, ਦ ਆਲ ਪਰਵੇਡਿੰਗ ਲਾਰਡ. Why don't you meditate upon him? ਕਿਉਂ ਨਹੀਂ ਸਿਮਰਨ ਕਰਦਾ. So Guruji is posing questions as the sloks go. In slok number 9, Guruji tells us, ਸੁਖ ਦੁਖ ਦਾਤਾ ਰਾਮ ਹੈ, ਦੂਸਰ ਨਾ ਹੀ ਨ ਕੋਇ. ਆਪਾਂ ਤੇ ਸਭ ਸੁਖ ਦਾਤਾ ਰਾਮ ਹੈ, ਸਾਰੇ ਸੁੱਖ ਭਾਲਦੇ ਹਾਂ. We look for happiness and peace and comfort from lots of people. We think sometimes our friends, our contacts, our relatives, our families will give us. No. ਸਾਰੇ ਸੁੱਖਾਂ ਦਾ ਦਾਤਾ ਵਾਹਿਗੁਰੂ ਆ. ਦੂਸਰ ਨਾ ਹੀ ਨ ਕੋਈ. And Guruji makes it even more clearer. ਹੋਰ ਕੋਈ ਦੂਸਰਾ ਹੀ ਨਹੀਂ. ਸਭ ਸੁਖ ਦਾਤਾ ਰਾਮ ਹੈ, ਦੂਸਰ ਨਾ ਹੀ ਨ ਕੋਈ. ਕੌਣ ਨਾਮ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ. ਉਹਦਾ ਸਿਮਰਨ ਕਰ, ਤੇਰੀ ਗਤੀ, ਤੇਰੀ ਮੁਕਤੀ ਹੋ ਸਕਦੀ ਆ. ਜੈ ਸਿਮਰਤ ਗਤ ਪਾਈ ਹੈ, ਤੈ ਭਜ ਰੇ ਤੈ ਮੀਤ. ਜਿਸ ਪ੍ਰਭੂ ਨੂੰ ਸਿਮਰਦਿਆਂ ਗਤ ਪਾਈਏ, ਮੁਕਤੀ ਪਾ ਲਈਦੀ ਆ, ਮੁਕਤੀ ਮਿਲਦੀ ਆ. ਤੈ ਭਜ ਰੇ ਤੈ ਮੀਤ, ਉਹਦੀ ਭਜਨ ਵਰਗੀ ਕਰ, ਹੇ ਮਿੱਤਰ. ਸੋ ਗੁਰੂ ਜੀ ਕਾਲਸ ਅਸ ਮਿੱਤਰ, ਫਰੈਂਡਸ. ਜੈ ਸਿਮਰਤ ਗਤ ਪਾਈ ਹੈ, ਤੈ ਭਜ ਰੇ ਤੈ ਮੀਤ. ਕੌਣ ਨਾਮ ਸੁਨ ਰੇ ਮਨਾ, ਔਦ ਕਟਤ ਹੈ ਨੀਤ. ਹੇ ਮਨਾ, ਮੇਰੀ ਗੱਲ ਸੁਣ, ਅੰਦਰ ਵਸਾ ਲੈ. ਔਦ ਮੀਨਸ ਉਮਰ. ਤੇਰੀ ਉਮਰ ਹਰ ਰੋਜ਼ ਘਟਦੀ ਜਾਂਦੀ ਹੈ. Every line of Bani is ਅਟਲ ਸੱਚਾਈ ਆ. So as we are reading these shabds, as we ਆਪਾਂ ਵਿਚਾਰ ਕਰ ਰਹੇ ਹਾਂ, all of us, we should listen to the shabds, listen to what Guruji says and apply to ourselves. ਕਿ ਸਾਡੇ ਤੇ ਇਹ ਸ਼ਬਦ, ਇਹ ਸ਼ਲੋਕ ਕਿਵੇਂ ਢੁਕਦਾ. ਪੰਜ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ. ਇਹ ਜਿਹੜਾ ਤਨ ਨਾ, ਸਰੀਰ ਨਾ, ਇਹ ਇਨਸਾਨ. ਜਾਨੋ ਚਤੁਰ ਸੁਜਾਨ, ਇਹ ਸਿਆਣੇ ਇਨਸਾਨ. ਇਹ ਜਿਹੜਾ ਸਰੀਰ ਨਾ ਤੇਰਾ, ਪੰਜਾਂ ਤੱਤਾਂ ਦਾ ਬਣਿਆ ਹੋਇਆ. ਪਾਣੀ, ਹਵਾ, ਮਿੱਟੀ, ਅੱਗ ਤੇ ਆਕਾਸ਼. This body is made of 5 elements: fire, water, air, earth, space. ਪੰਜ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ. ਜੈ ਤੇ ਉਪਜੋ ਨਾਨਕਾ, ਲੀਨ ਤਾਏ ਮਹਿਮਾਨ. Translation says, believe it, you shall merge once again into the one, O Nanak, from whom you originated. The translation is wrong. ਜੇ merge ਹੀ ਹੋ ਗਏ ਉਹਦੇ ਵਿੱਚ, then there's nothing to
worry about punishment from Dharmaraj or any mistakes you have done. So the translation should be, ਜੈਤੇ ਉਪਜੋ ਨਾਨਕਾ, ਜਿਸ ਮਾਲਿਕ ਨੇ ਤੈਨੂੰ ਪੈਦਾ ਕੀਤਾ ਨਾ, ਲੀਨ ਤਾਹੀਂ ਮਹਿਮਾਨ, ਉਹਦੇ ਵਿੱਚ ਤੂੰ ਲੀਨ ਹੋ ਜਾ, ਮੇਰੀ ਗੱਲ ਮੰਨ. Believe my words. You should absorb yourself into the one who created you. ਜੈਤੇ ਉਪਜੋ ਨਾਨਕਾ, ਲੀਨ ਤਾਹੀਂ ਮਹਿਮਾਨ, ਮੇਰੀ ਗੱਲ ਮੰਨ, ਉਹਦੇ ਵਿੱਚ ਲੀਨ ਹੋ ਜਾ, ਉਹਦੇ ਵਿੱਚ ਸਮਾ ਜਾ, ਜਿਹਨੇ ਤੈਨੂੰ ਪੈਦਾ ਕੀਤਾ. In slok number 12, ਕਟ ਕਟ ਮੈਂ ਹਰ ਜੁ ਬਸੈ ਸੰਤਨ ਕਹਿਓ ਪੁਕਾਰ. ਸੰਤ ਨੇ, ਗੁਰੂ ਨੇ, ਸੰਤਾਂ ਨੇ ਪੁਕਾਰ ਕੇ ਉੱਚੀ ਉੱਚੀ ਆਵਾਜ਼ ਦੇ ਕੇ ਦੱਸਿਆ ਵਾ ਕਿ ਵਾਹਿਗੁਰੂ ਕਟ ਕਟ ਵਿੱਚ ਵਸਦਾ, ਹਰ ਇੱਕ ਦੇ ਹਿਰਦੇ ਵਿੱਚ ਵਸਦਾ. ਕਿਸੇ ਦਾ ਦਿਲ ਨਾ ਦੁਖਾਈ, ਸਾਰਿਆਂ ਦੇ ਹਿਰਦੇ ਵਿੱਚ ਵਾਹਿਗੁਰੂ ਵਸਦਾ. ਕਟ ਕਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ. ਕੌਣ ਨਾਨਕ ਤੈ ਭਜ ਬਣਾ, ਜੋ ਅੰਦਰ ਵਸਦਾ ਨਾ, ਪੌਨਿਧ ਉਤਰੇ ਪਾਰ. ਉਹਦੀ ਭਜਨ ਬੰਦਗੀ ਕਰ, ਜਿਹੜਾ ਪੌਨਿਧ, ਜਿਹੜਾ ਫਰਾਈਟਨਿੰਗ ਸੰਸਾਰ ਸਾਗਰ ਵਾ ਨਾ, ਤੂੰ ਇਹਦੇ ਤੋਂ ਤੇਰਾ ਪਾਰ ਉਤਾਰਾ ਹੋ ਸਕਦਾ. In slok number 13, Guruji tells us about what spiritual heights you can achieve if you do his ਭਜਨ ਬੰਦਗੀ. ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ. ਜਿਹੜਾ ਪੂਰਨ ਭਜਨ ਬੰਦਗੀ ਵਿੱਚ ਲੀਨ ਹੋ ਜਾਵੇ ਨਾ, ਭਾਵੇਂ ਸੁੱਖ ਆ ਜਾਵੇ, ਭਾਵੇਂ ਦੁੱਖ ਆ ਜਾਵੇ, he accepts it as part of God's will, and he doesn't have lobh, he doesn't have greed for maya, external attractions, moh, he doesn't have attachment to anything perishable, and abhiman, hankar ਨਹੀਂ ਉਹ ਕਰਦਾ. ਸੁਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ. ਜਿਹੜਾ ਇੱਦਾਂ ਕਰਦਾ ਨਾ, ਕਉ ਨਾਨਕ ਸੁਨਰੇ ਮਨਾ, ਸੋ ਮੂਰਤ ਭਗਵਾਨ. ਉਹ ਤਾਂ ਐਸਾ ਮਨੁੱਖ ਤਾਂ ਭਗਵਾਨ ਦੀ ਮੂਰਤ ਬਣ ਜਾਂਦਾ, ਰੱਬ ਦਾ ਰੂਪ ਬਣ ਜਾਂਦਾ. Slok number 14, Guru Ji says, ਕੌਣ ਮੁਕਤ ਹੁੰਦਾ? Who is blessed with mukti? ਉਸਤਤ ਨਿੰਦਿਆ ਨਾਇ ਜੈ, ਕੰਚਨ ਲੋ ਸਮਾਨ. ਭਾਵੇਂ ਉਹਦੀ ਵਡਿਆਈ ਕਰਦੇ, ਭਾਵੇਂ ਉਹਦੀ ਨਿੰਦਿਆ ਕਰਦੇ, ਉਹ ਗੁੱਸਾ ਨਹੀਂ ਕਰਦਾ. ਬਿਕਾਜ਼ ਉਹਦੇ ਮਨ ਦੇ ਵਿੱਚ ਇਹ ਤੈਅ ਹੁੰਦਾ ਵਾ, ਜੋ ਵੀ ਇਹ ਕਰ ਰਿਹਾ, ਰੱਬ ਇਹਦੇ ਕੋਲੋਂ ਕਰਾ ਰਿਹਾ, ਹੀ ਇਜ਼ ਦ ਡੂਅਰ. ਅਤੇ ਕੰਚਨ ਲੋਹ ਸਮਾਨ, ਭਾਵੇਂ ਸੋਨਾ ਮਿਲ ਜਾਵੇ, ਭਾਵੇਂ ਲੋਹਾ ਮਿਲ ਜਾਵੇ, ਉਹ ਬਰਾਬਰ ਸਮਝਦਾ. ਉਸਤਤ ਨਿੰਦਿਆ ਨਾਇ ਜੈ, ਕੰਚਨ ਲੋਹ ਸਮਾਨ. ਕੌਣ ਨਾਨਕ ਸੁਨਰੇ ਮਨਾ, ਮੁਕਤ ਤਾਂ ਹੀ ਤੈ ਜਾਣ. ਜਿਹੜਾ ਇੱਦਾਂ ਸਮਝਦਾ ਨਾ, ਉਸਤਤ ਨਿੰਦਿਆ ਉਹਨੂੰ ਸਤਾਉਂਦੀ ਨਹੀਂ, ਅਤੇ ਕੰਚਨ ਲੋਹ ਬਰਾਬਰ ਸਮਝਦਾ ਵਾ, ਅਸਲ ਵਿੱਚ ਉਹ ਮਨੁੱਖ ਜ਼ਰੂਰ ਮੁਕਤ ਹੋ ਗਿਆ ਹੋਇਆ. ਮੁਕਤ ਤਾਂ ਹੀ ਤੈ ਜਾਣ. Slok number 15. Again Guruji talks about who gets mukta, who gets salvation, who gets liberation. ਹਰਖ ਸੋਖ ਜਾ ਕੇ ਨਹੀਂ, ਬੈਰੀ ਮੀਤ ਸਮਾਨ. ਨਾ ਉਹਦੇ ਕੋਲ ਹਰਖ ਹੋਆ, ਨਾ ਸੋਗ ਹੋਆ. ਹਰਖ ਖੁਸ਼ੀ, ਨਾ ਕੋਈ ਗਮੀ. ਜਾ ਕੇ ਨਹੀਂ. He is not affected by happiness or sadness. He remains ever stable in God. ਹਰ ਸੋਖ ਜਾ ਕੇ ਨਹੀਂ, ਬੈਰੀ ਮੀਤ ਸਮਾਨ. ਜਿਹੜੇ ਵੈਰੀ ਆ ਅਤੇ ਜਿਹੜੇ ਮਿੱਤਰ ਵਾ, ਉਹਨਾਂ ਨੂੰ ਬਰਾਬਰ ਹੀ ਸਮਝਦਾ. He has got no enmities with anyone, and he is not truly friends with anyone because his only friend is God. ਬੈਰੀ ਮੀਤ ਸਮਾਨ. ਕੌਣ ਨਾਨਕ ਸੁਨਰੇ ਮਨਾ, ਮੁਕਤ ਤਾਂ ਹੀ ਤੈ ਜਾਣ. ਐਸੇ ਮਨੁੱਖ ਨੂੰ ਤੁਸੀਂ ਸਮਝ ਲਾ ਕਿ ਮੁਕਤ ਹੋਇਆ ਹੋਇਆ. Again, in slok number 16, Guruji says, who has been blessed with Brahma Gyan, enlightenment, ਪੈ ਕਾਹੂ ਕੋ ਦੇਤ ਨੈ ਪੈ ਮਾਨ ਧਿਆਨ. ਕਿਸੇ ਨੂੰ ਡਰਾਉਂਦਾ ਨਹੀਂ, ਨਾ ਕਿਸੇ ਦਾ ਡਰ ਮੰਨਦਾ. So, neither must you be fearful of, neither must you fear others, neither must you go around frightening others. ਪੈ ਕਾਹੂ ਕੋ ਦੇਤ ਨੈ ਪੈ ਮਾਨ ਧਿਆਨ. ਹੋਰਨਾਂ ਦਾ ਡਰ ਨਹੀਂ ਕਰਨਾ ਚਾਹੀਦਾ. ਕੌਣ ਨਾਨਕ ਸੁਨਰੇ ਮਨਾ, ਗਿਆਨੀ ਤਾਏ ਬਖਾਨ. ਐਸੇ ਮਨੁੱਖ ਨੂੰ ਆਪਾਂ ਕਹਿ ਸਕਦੇ ਹਾਂ ਉਹ ਗਿਆਨੀ ਆ, ਉਹਨੂੰ ਬ੍ਰਹਮ ਗਿਆਨ ਮਿਲ ਗਿਆ ਵਾ, ਅਤੇ ਰੱਬੀ ਗਿਆਨ ਵਾਲਾ ਐਸਾ ਇਨਸਾਨ ਹੁੰਦਾ ਵਾ ਜਿਹੜਾ ਆਪ ਨਹੀਂ ਡਰਦਾ ਕਿਸੇ ਕੋਲੋਂ,
ਤੇ ਹੋਰਨਾਂ ਨੂੰ ਨਹੀਂ ਡਰਾਉਂਦਾ। ਆਪ ਨਾ ਡਰੋ ਨਾ ਅਵਰ ਡਰਾਓ, ਭਗਤ ਕਬੀਰ ਜੀ। ਸ਼ਲੋਕ ਨੰਬਰ 17। ਜਬ ਵਿਖਿਆ ਸਗਲੀ ਤਜੀ ਲਿਓ ਭੇਖ ਬੈ ਰਾਗ, ਕੋ ਨਾਨਕ ਸੁਨ ਰੇ ਮਨਾ ਤੈਨਰ ਮਾਥੈ ਭਾਗ। ਜਿਹਨੇ ਸਾਰੀ ਵਿਖਿਆ ਜ਼ਹਿਰ ਵਾਲੀ ਮਾਇਆ ਛੱਡ ਦਿੱਤੀ ਨਾ, ਸਗਲੀ ਤਜੀ, ਐਕਚੁਅਲੀ ਮਨ ਤੋਂ ਤਿਆਗਣੀ ਆ, ਮਾਇਆ ਤੋਂ ਵਰਤਣੀ ਆ, ਪਰ ਮਨ ਤੋਂ ਤਿਆਗਣੀ ਆ। He is no longer lured by the enticements of Maya. ਜੈ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਬੈਰਾਗ ਹੈ ਇਸ ਨਿਰਲੇਪ ਹੋ ਕੇ ਵਰਤਦਾ। He is detached from Maya. He is not attracted by Maya anymore. ਲਿਓ ਭੇਖ ਬੈਰਾਗ ਕੋ ਨਾਨਕ ਸੁਨੇ ਮਨਾ ਤੈਨਰ ਮਾਥੇ ਭਾਗ। ਮੋੜ ਮੋੜ ਕੇ ਗੁਰੂ ਜੀ ਕੀ ਸੁਣ ਰਹੇ ਮਨਾ, ਸੁਣ ਰਹੇ ਮਨਾ। ਮਨ ਨੂੰ ਸਮਝਾ ਰਹੇ ਆ, ਸਾਡੇ ਮਨ ਨੂੰ ਸਮਝਾ ਰਹੇ ਆ। ਕੋ ਨਾਨਕ ਸੁਨੇ ਮਨਾ ਤੈਨਰ ਮਾਥੇ ਭਾਗ। ਉਹ ਵੱਡੇ ਭਾਗਾਂ ਵਾਲਾ ਵਾ। ਜੈ ਮਾਇਆ ਮਮਤਾ ਤਜੀ ਸਭ ਤੇ ਭਇਓ ਦਾਸ। ਐਕਚੁਅਲੀ ਮਾਇਆ ਬਾਈ ਇਟਸੈਲਫ ਇਜ਼ ਨੋਟ ਡੇਂਜਰਸ। ਮਾਇਆ ਦੀ ਜਿਹੜੀ ਮਮਤਾ ਹੁੰਦੀ ਨਾ, ਮਾਇਆ ਦੀ ਮੋਹ, ਮਾਇਆ ਦਾ ਪਕੜ ਹੁੰਦਾ ਨਾ, ਦੈਟ ਇਜ਼ ਡੇਂਜਰਸ। ਜੈ ਮਾਇਆ ਮਮਤਾ ਤਜੀ, ਜਿਹਨੇ ਮਾਇਆ ਦੀ ਪਕੜ ਛੱਡ ਦਿੱਤੀ ਨਾ, ਮੋਹ ਛੱਡ ਦਿੱਤਾ, ਤੇ ਸਭ ਤੇ ਭਇਓ ਦਾਸ ਹੈ, ਤੂੰ ਨਿਰਲੇਪ ਹੋ ਜਾਵੇ। ਕੌਣ ਨਾਨਕ ਸੁਣੇ ਮਨਾ ਤੈ ਘਟ ਬ੍ਰਹਮ ਨਿਵਾਸ। ਸਮਝ ਲਓ ਜਿਹਨੇ ਮਾਇਆ ਦਾ ਪਕੜ ਛੱਡ ਦਿੱਤੀ ਨਾ, ਉਹਦੇ ਹਿਰਦੇ ਵਿੱਚ ਵਾਹਿਗੁਰੂ ਆਪ ਵਸ ਰਿਹਾ। ਤੈ ਘਟ ਬ੍ਰਹਮ ਨਿਵਾਸ। ਜੈ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ। ਜਿਹੜੇ ਇਨਸਾਨ ਨੇ ਹਉਮੈ ਛੱਡ ਦਿੱਤੀ ਆ, ਹਉਮੈ ਛੱਡਣੀ ਇਨਸਾਨ ਦੇ ਵਾਸ ਵਿੱਚ ਨਹੀਂ ਹੁੰਦੀ, ਗੁਰਪ੍ਰਸਾਦ ਨਾਲ। ਗੁਰਪ੍ਰਸਾਦ ਨਾਨਕ ਹਉ ਛੁੱਟੈ। ਐਂਡ ਹਉਮੈ ਕਿਵੇਂ ਨਿਕਲਦੀ ਆ? ਗੁਣ ਗਾਵਤ ਤੇਰੀ ਉਤਨਸ ਮਹਿਲ, ਬਿੰਸ ਜਾਏ ਹਉਮੈ ਬਿਖ ਫੈਲ। Sing his praises. Slowly your ego will start getting eroded. ਜੈ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ। ਤੇ ਪਛਾਣ ਲਿਆ ਕਿ ਕਰਨ ਜਿਹੜਾ ਕਰਤਾ ਨਾ, the doer, the real doer is God himself. ਕੌਣ ਨਾਨਕ ਉਹ ਮੁਕਤ ਨਰ ਇਹ ਮਨ ਸਾਚੀ ਮਾਨ। ਐਸਾ ਇਨਸਾਨ ਮੁਕਤ ਵਾ, ਉਹ ਸਾਰੇ ਪੱਖਾਂ ਤੋਂ ਉਹ ਆਜ਼ਾਦ ਹੋ ਜਾਂਦਾ। ਕੌਣ ਨਾਨਕ ਉਹ ਮੁਕਤ ਨਰ ਇਹ ਮਨ ਸਾਚੀ ਮਾਨ। ਸ਼ਲੋਕ ਨੰਬਰ 20। ਪੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਨਾਮ, ਹਰੀ ਦੇ ਨਾਮ ਦੀ ਕਿੱਡੀ ਤਾਕਤ ਵਾ ਕਿ ਪੈ ਨਾਸਨ, ਸਾਰੇ ਡਰ ਕੱਟੇ ਜਾਂਦੇ ਆ, ਤੇ ਦੁਰਮਤ, ਪੈੜੀ ਮੱਤ ਅੰਦਰੋਂ ਕੱਢੀ ਜਾਂਦੀ ਆ। All your evil mindedness will be removed. That's the power of ਨਾਮ। ਪਰ ਇਹ ਮਤ ਪਵਾ ਕੇ ਸੰਗ ਉਹ ਧੋਪੇ ਨਾਵੇਂ ਕੇ ਰੰਗ। ਨਾਮ ਧੋ ਦਿੰਦਾ ਸਾਰੀ ਪੈੜੀ ਮੱਤ, ਦੁਰਮਤ ਤੇ ਭੈ। We have all kinds of fears in the world. Fears that if I don't pay my bill in time, electricity will be cut. If I do this, I will... ਦੁਨਿਆਵੀ ਡਰ ਵਾ, ਪਰ ਆਪਾਂ ਰੱਬ ਦਾ ਡਰ ਭੁੱਲ ਜਾਂਦੇ ਹਾਂ। ਸੋ ਇਹ ਜਿਹੜੇ ਦੁਨਿਆਵੀ ਡਰ ਭੱਜ ਜਾਂਦੇ ਆ, ਸਿਰਫ ਰੱਬ ਦਾ ਭੈ, ਉਹਦਾ ਹੁਕਮ ਦਾ ਡਰ ਹੋਣਾ ਚਾਹੀਦਾ। ਪੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ। ਤੇ ਨਿਸ ਦਿਨ, ਰਾਤ ਦਿਨ ਜਿਹੜਾ ਐਸੀ ਭਜਨ ਬੰਦਗੀ ਕਰਦਾ ਨਾ, ਉਹਦੇ ਸਾਰੇ ਕੰਮ ਸਿਰੇ ਚੜ੍ਹ ਜਾਂਦੇ, ਸਫਲ ਹੋ ਜਾਂਦੇ ਆ। Slok number 21. Guruji tells us we must avoid the clashes of the jam by doing naam. Jeba gun gobind pajo. ਆਪਦੀ ਜੀਭ ਦੇ ਨਾਲ ਵਾਹਿਗੁਰੂ ਦੇ ਨਾਮ ਜਪੀ ਜਾਣ। ਕਰਨ ਸੁਨੋ ਹਰ ਨਾਮ, ਤੇ ਕੰਨਾਂ ਦੇ ਨਾਲ ਉਹਦਾ ਨਾਮ ਸੁਣਨਾ। ਕੌਣ ਨਾਮ ਸੁਣ ਰੇ ਮਨਾ ਪਰ ਨਾ ਜਮ ਕੇ ਤਾਂ। ਤੂੰ ਜਮਾ ਦੇ ਵਸ ਨਹੀਂ ਪਾਏਗਾ ਜੇ ਤੂੰ ਆਪਦੇ ਜੀਭ ਦੇ ਨਾਲ ਉਹਦਾ ਨਾਮ ਜਪੀ ਜਾਵੇਂ, ਕੰਨਾਂ ਦੇ ਨਾਲ ਉਹਦਾ ਨਾਮ ਸੁਣੀ ਜਾਵੇਂ। ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ। ਜਿਹੜਾ ਵੀ ਮਮਤਾ, ਮਾਇਆ ਦੀ ਮਮਤਾ ਛੱਡ ਦਿੰਦਾ ਨਾ, ਤੇ ਲੋਭ ਮੋਹ ਅਹੰਕਾਰ ਛੱਡ ਦਿੰਦਾ। ਕੌਣ ਨਾਨਕ ਆਪਨ ਤਰੇ ਉਹ ਆਪ ਬਚ ਜਾਂਦਾ। ਔਰਨ ਲੈ ਤੁਦਾਰ, ਕੀਤੀ ਛੁੱਟੀ ਨਾਲ ਹੋਰਨਾਂ ਨੂੰ ਵੀ ਨਾਲ ਬਚਾ ਲੈਂਦਾ। ਗੁਰੂ ਜੀ from slok number 23, which we are going to do now until slok number 33, 10-11 sloks from now, speaks about the perishable nature of Maya and the short stay of man in this world. And without Naam, his stay is a wasted stay. Jo supna ar pekhna aise jakko jaan. Jo supna, this world is like a supna.
is like a dream. Or pekhna. Pekhna is not vekhna. Pekhna is a show, it's a drama. It's a show which lasts for a short while. Then the actors will change their clothes and enact another play. A jag एफोजावा जो सुपना और पेखना ऐसे जग को जान इनमें कुछ साचो नहीं. साचो means अटल, true, eternal. इनमें कुछ साचो नहीं. नानक बिन भगवान. Without the Lord, everything else is perishable. निस दिन मायाकार ने प्राणी डोलत नीत. निस दिन रात दिन माया वास्ते ना इंसान डोलत नीत. रोज इधर उधर भटकदा वा. कोटन में नान कहू नारायण जय चीज. ते दौड़ भज दे विच कोई विरला ही आ, करोड़ां विचों कोई विरला ही आ जिहड़ा नारायण प्रभु नूं चेते रखदा वा. जैसे जलते बुध बुधा उपजै बिनसै नीत. जग रचना तैसे रची कौ नान सुन मीत. जैसे जलते बुध बुधा. ਇਹ ਸਾਧ ਭਾਸ਼ਾ ਦੀ ਬਾਣੀ ਬੋਲੀ ਆ. ਬੁੱਧ ਬੁੱਧਾ ਪੰਜਾਬੀ ਬੋਲੀ ਵੀ ਇਸੇ ਬੁਲਬੁਲਾ. ਪਾਣੀ ਵਿੱਚ ਥੋੜ੍ਹਾ ਜਿਹਾ ਉਹਨੂੰ ਹੰਗਾਲ ਦਿਓ ਜਾਂ ਛੇੜ ਦਿਓ ਪਾਣੀ ਨੂੰ, ਅਤੇ ਬੁਲਬੁਲੇ ਆ ਜਾਂਦੇ ਆ. ਉਹਨਾਂ ਦੀ ਹਵਾ ਭਰੀ ਹੁੰਦੀ ਆ ਅਤੇ ਉਹ ਬੁਲਬੁਲਾ ਛੇਤੀ ਨਾਲ ਹੀ ਟੁੱਟ ਜਾਂਦਾ. ਇਨਸਾਨ ਦੀ ਜ਼ਿੰਦਗੀ ਵੀ ਬੁਲਬੁਲੇ ਵਰਗੀ ਆ. ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ. ਪ੍ਰਗਟ ਹੋ ਜਾਂਦਾ, ਜੰਮ ਪੈਂਦਾ, ਮਰ ਜਾਂਦਾ, ਨਾਸ਼ ਹੋ ਜਾਂਦਾ. ਜਗ ਰਚਨਾ ਤੈਸੇ ਰਚੀਏ. ਸੰਸਾਰ ਦੀ ਰਚਨਾ ਖੇਡ ਇਹੋ ਜਿਹੀ ਆ. ਕੌ ਨਾਨਕ ਸੁਨ ਮੀਤ. ਸਾਨੂੰ ਗੁਰੂ ਸਾਹਿਬ ਮਿੱਤਰ ਬਣਾ ਕੇ ਦੱਸ ਰਹੇ ਆ ਕਿ ਇਹ ਸੰਸਾਰ ਨਾ ਬੜੀ ਛੇਤੀ ਪੈਦਾ ਹੋ ਜਾਂਦਾ, ਬੜੀ ਛੇਤੀ ਵਿਨਾਸ਼ ਵੀ ਹੋ ਜਾਂਦਾ. ਇਸ ਦੇ ਪਕੜ ਨਾ ਰੱਖ. ਪ੍ਰਾਣੀ ਕਛੂ ਨਾ ਚੇਤੇ ਮਦ ਮਾਇਆ ਕੈ ਅੰਧ. ਪ੍ਰਾਣੀ ਕਛੂ ਨਾ ਚੇਤਈ ਮਦ ਮਾਇਆ ਕੈ ਅੰਧ. ਇਨਸਾਨ ਹੈਗਾ ਤਾਂ ਹੀ ਇਜ਼ ਜਸਟ ਅ ਬ੍ਰੈਥ ਅਵੇ ਫਰੋਮ ਡੈਥ. ਗੁਰੂ ਨਾਨਕ ਦੇਵ ਜੀ ਟੈਲਸ ਅਸ ਹਮ ਆਦਮੀ ਹਾਂ ਇੱਕਦਮੀ. The word ਆਦਮੀ comes from the word ਆ and ਦਮ. ਦਮ means to breathe. ਜਦੋਂ ਦਮ ਆ ਗਿਆ, when you breathe, you are alive. ਜੋ ਦਮ ਨਾ ਆਇਆ, you are just a piece of dust. So ਗੁਰੂ ਸਾਹਿਬ ਕਹਿੰਦੇ ਆ ਪ੍ਰਾਣੀ, ਉਹ mortal who depends on breath to stay alive, ਕਛੂ ਨਾ ਚੇਤੇ ਮਦ ਮਾਇਆ ਕੇ ਅੰਧ. ਇਨਸਾਨ ਕੋਈ ਚੇਤੇ ਨਹੀਂ ਰੱਖਦਾ ਕਿਉਂਕਿ ਮਾਇਆ ਦੇ ਮਸਤੀ ਦੇ ਵਿੱਚ ਅੰਨਾ ਹੋਇਆ. ਕੌਣ ਨਾਨਕ ਬਿਨ ਹਰ ਭਜਨ. ਅਗੇਨ ਐਂਡ ਅਗੇਨ ਹਰ ਭਜਨ. ਹਰੀ ਦੀ ਭਜਨ ਬੰਦਗੀ ਨਹੀਂ ਕੀਤੀ. ਪਰਤ ਤਾਂ ਹੀ ਜਮ ਫੰਦ. ਤੈਨੂੰ ਜਮਾ ਦੀ ਫਾਂਸੀ ਆਣ ਕੇ ਤੇਰੇ ਗਲੇ ਵਿੱਚ ਪੈ ਜਾਣੀ ਆ, ਫਾਹੀ ਪੈ ਜਾਏਗੀ. ਤੂੰ ਭਜਨ ਬੰਦਗੀ ਨਹੀਂ ਕੀਤੀ. ਕੌਣ ਨਾਨਕ ਬਿਨ ਹਰ ਭਜਨ ਪਰਤ ਤਾਂ ਹੀ ਜਮ ਫੰਦ. In Slok 27, Guruji says, Jo sukh ko chahe sada saran Ram ki le. If you want eternal peace, take the sanctuary of the all-pervading Lord who is everywhere. Kaunan sun remana durlabh man khudde. ਇਹ ਜਿਹੜਾ ਸਰੀਰ ਨਾ ਦੁਰਲਭ, ਬੜਾ ਔਖਾ ਲੱਭਦਾ ਵਾ. ਇਹ ਸਰੀਰ ਛੇਤੀ ਕਿਤੇ ਨਹੀਂ ਮਿਲਦਾ, ਬੜਾ ਔਖਾ ਮਿਲਦਾ ਵਾ. is after a long, many life forms that you have got a human life. Don't waste this chance. Slok number 28. ਮਾਇਆ ਕਾਰਨ ਤਾਵ ਹੀ ਮੂਰਖ ਲੋਕ ਅਜਾਨ. ਇਨਸਾਨ ਜਿਹੜੇ ਅਜਾਨ ਨਾ, ਜਿਨ੍ਹਾਂ ਨੂੰ ਗਿਆਨ ਹੈ ਨੀਗਾ, ਮੂਰਖ ਵਾ. ਮਾਇਆ ਦੇ ਵਾਸਤੇ ਧਾਵ ਹੀ ਇੱਧਰ ਉੱਧਰ ਦੌੜ ਭੱਜ ਦੇ ਵਿੱਚ ਲੱਗੇ ਹੋਇਆ. ਕੌਣ ਨਾਨਕ ਬਿਨ ਹਰ ਭਜਨ. ਪ੍ਰਭੂ ਦੀ ਹਰੀ ਭਜਨ ਬੰਦਗੀ ਬਿਨਾ ਬਿਰਥਾ ਜਨਮ ਸਿਰਾਨ. ਤੇਰਾ ਸਾਰਾ ਜਨਮ ਨਾ ਵਿਅਰਥ. ਸਿਰਾਨ ਮੀਨਸ ਬਤੀਤ ਹੋ ਰਿਹਾ ਵਾ. ਇਸ ਐਬਿੰਗ ਅਵੇ ਯੂਸਲੈਸਲੀ. ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤੈ ਜਾਣ. ਤੇ ਜਿਹੜਾ ਪ੍ਰਾਣੀ ਰਾਤ ਦਿਨ ਉਹਦੀ ਭਜਨ ਬੰਦਗੀ ਕਰਦਾ, ਉਹ ਰੱਬ ਦਾ ਰੂਪ ਹੀ ਬਣ ਜਾਂਦਾ. ਜੈਸਾ ਸੇਵੇ ਤੈਸਾ ਹੋਵੇ. he becomes literally the embodiment of the Lord himself. ਉਹਦਾ ਰੂਪ ਬਣ ਜਾਂਦਾ, ਰੱਬ ਦਾ ਰੂਪ ਬਣ ਜਾਂਦਾ. ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ. ਤੇ ਹਰੀ ਜਨ ਤੇ ਹਰੀ ਦੇ ਵਿੱਚ the humble servant of the Lord and the Lord himself
There is no difference between them. ਨਾਨਕ ਸੱਚ ਹੀ ਜਾਣ, ਇਹ ਗੱਲ ਸੱਚੀ ਕਰਕੇ ਮੰਨ ਲੈ। ਮਨ ਮਾਇਆ ਮੈਂ ਫਸ ਰਹੇ ਹੋ, ਬਿਸਰਿਓ ਗੋਬਿੰਦ ਨਾਮ। ਮਨ ਮਾਇਆ ਦੇ ਵਿੱਚ ਫਸਿਆ ਹੋਇਆ। So once the mind gets enmeshed, entrenched, entangled in Maya and perishable things, nothing wrong in earning an honest living. If you are professional, you earn through your profession. If you are not a professional, you earn by other means. ਜਿਹੜੇ ਧੰਦੇ ਵਿੱਚ ਤੈਨੂੰ ਲਾਇਆ ਵਾ, as long as you earn honestly. ਪਰ ਉਹਦੇ ਵਿੱਚ ਇੰਨਾ ਨਹੀਂ ਖੱਪ ਜਾਣਾ ਕਿ ਤੂੰ ਰੱਬ ਨੂੰ ਭੁਲਾ ਦੇਵੇਂ। ਮਨ ਮਾਇਆ ਮੈਂ ਫਸ ਰਿਓ, ਬਿਸਰਿਓ ਗੋਬਿੰਦ ਨਾਮ। ਤੇ ਹਰੀ ਦਾ ਨਾਮ ਵਿਸਾਰ ਦਿੱਤਾ ਕਿ ਉਹ ਮਾਇਆ ਦੇ ਵਿੱਚ ਇੰਨਾ ਫਸ ਗਿਆ। ਕੌਣ ਨਾਨਕ ਬਿਨ ਹਰ ਭਜਨ, ਜੀਵਨ ਕੌਣ ਨੇ ਕਾ। ਇਹ ਕੰਮ ਇਹ ਤੇਰਾ ਜ਼ਿੰਦਗੀ ਨਾ ਨਿਕੰਮੀ ਬਤੀਤ ਗਈ ਆ। ਨਿਕੰਮਾ ਤੇਰਾ ਜੀਵਨ ਬਣ ਗਿਆ ਵਾ, ਬਿਕਾ ਤੂੰ ਹਰੀ ਦੀ ਭਜਨ ਬੰਦਗੀ ਨਹੀਂ ਕੀਤੀ। ਪ੍ਰਾਣੀ ਰਾਮ ਨਚੇਤੀ ਮਦ ਮਾਇਆ ਕੇ ਅੰਧ। ਹੇ ਪ੍ਰਾਣੀ, ਤੇ ਰਾਮ ਜਿਹੜਾ ਰਮਿਆ ਹੋਇਆ ਵਾਹਿਗੁਰੂ ਆ, ਉਹਨੂੰ ਯਾਦ ਨਹੀਂ ਕੀਤਾ। ਮਦ ਮਾਇਆ ਕੇ ਅੰਧ। ਮਦ ਇਜ਼ ਮਸਤੀ, ਇੰਟੌਕਸੀਕੇਸ਼ਨ। ਅੰਧ ਇਜ਼ ਟੂ ਬੀ ਬਲਾਈਂਡ। ਯੂ ਹੈਵ ਬੀਨ ਬਲਾਈਂਡਡ ਬਾਈ ਦ ਇੰਟੌਕਸੀਕੇਸ਼ਨ ਆਫ ਮਾਇਆ। ਕੌਣ ਨਾਨਕ ਹਰ ਭਜਨ ਬਿਨ। ਅਗੇਨ ਹਰ ਭਜਨ, again and again the word bhajan is used in Slok Mehala now. ਕੌਣ ਨਾਨਕ ਹਰ ਭਜਨ ਬਿਨ, ਪਰਤ ਤਾਂਹੀ ਜਮ ਫੰਦ। ਤੈਨੂੰ ਜਮਾ ਦੀ ਫਾਂਸੀ ਪੈ ਜਾਏਗੀ ਜੇ ਤੂੰ ਭਜਨ ਬੰਦਗੀ ਨਹੀਂ ਕੀਤੀ ਹਰੀ ਦੀ। ਸੁਖ ਮੈਂ ਬਹੁ ਸੰਗੀ ਪਏ, ਦੁੱਖ ਮੈਂ ਸੰਗ ਨਾ ਕੋਈ। ਕੌਣ ਨਾਨਕ ਹਰ ਭਜਮਨਾ, ਅੰਤ ਸਹਾਈ। And we all know this, how true it is. ਸੁਖ ਮੈਂ ਬਹੁਤ ਸੰਗੀ ਪਏ। ਸੁਖ ਸਮੇਂ ਬਹੁਤ ਸਾਥੀ ਆ ਜਾਂਦੇ ਆ। ਦੁੱਖ ਮੈਂ ਸੰਗ ਨਾ ਕੋਈ। ਪਰ ਜਦੋਂ ਦੁੱਖ ਆ ਜਾਵੇ ਨਾ, ਸਾਰੇ ਸਾਥ ਛੱਡ ਦਿੰਦੇ ਆ। ਕੌਣ ਨਾਨਕ ਹਰ ਭਜਮਨਾ, ਅੰਤ ਸਹਾਈ ਹੋਏ। ਕੇਵਲ ਹਰੀ ਹੀ ਤੇਰੀ ਮਦਦ ਕਰੇਗਾ ਅਖੀਰ ਸਮੇਂ। ਉਹਦੀ ਭਜਨ ਬੰਦਗੀ ਕਰ। ਅਗੇਨ ਹਰ ਭਜਮਨਾ। ਸ਼ਲੋਕ 33। ਜਨਮ ਜਨਮ ਪਰਮਤ ਫਿਰਿਓ, ਮਿਟੋ ਨ ਜਮ ਕੋ ਤਰਾਸ। ਕਈ ਜਨਮਾਂ ਵਿੱਚ ਭਟਕਦਾ ਰਿਹਾ, ਪਰ ਜਮਾਂ ਦਾ ਡਰ ਨਹੀਂ ਗਿਆ। ਕੌਣ ਨਾਨਕ ਹਰ ਭਜਮਨਾ, ਨਿਰਭੈ ਪਾਵੇ ਬਾਸ। ਹਰੀ ਦੀ ਭਜਨ ਬੰਦਗੀ ਕਰ। ਜਿਹੜਾ ਨਿਰਭੈ ਵਾਹਿਗੁਰੂ ਆ, ਉਹਦੀ ਸ਼ਰਨ ਦੇ ਵਿੱਚ ਤੂੰ ਜਾ ਕੇ ਵਸ। ਡਵੈਲ ਇਨ ਦ ਫੀਅਰਲੈਸ ਲਾਰਡ ਹੂ resides within you. Slok number 34. Guruji says, apart from your own effort, you must also plead for His grace. ਜਤਨ ਬਹੁਤ ਮੈਂ ਕਰ ਰਹੇ ਹੋ, ਮੈਂ ਬਹੁਤ ਜਤਨ ਉਪਰਾਲੇ ਕੀਤੇ, ਪਰ ਫਿਰ ਵੀ ਮਿਟਿਓ ਨਾ ਮਨ ਕੋ ਮਾਨ। ਮੇਰਾ ਹੰਕਾਰ ਨਹੀਂ ਕਿਤੇ ਦੂਰ ਹੋਇਆ। ਤੇ ਜਦੋਂ ਹੰਕਾਰ ਨਾ ਦੂਰ ਹੋਵੇ, ਜਿਹੜੀ ਮੇਰੀ ਪੈੜੀ ਮੱਤ ਅੱਗੇ ਮੈਂ ਅੰਦਰ ਧਾਰਨ ਕਰ ਲਈ, ਦੁਰਮਤ ਸਿਓ ਨਾਨਕ ਫਤਿਓ, ਰੱਖ ਲਿਓ ਭਗਵਾਨ। You have to do ਅਰਦਾਸ, plead with the Guru ਕਿ ਮੈਨੂੰ ਬਚਾ ਲੈ ਪਲੀਜ਼। ਮੇਰੀ ਪੈੜੀ ਮੱਤ ਕੱਢ ਦੇ, ਮੇਰੇ ਅੰਦਰ ਗੁਰੂ ਦੀ ਮੱਤ ਵਸਾ ਦੇ। ਬਾਲ ਜਵਾਨੀ ਔਰ ਬਿਰਧ ਫੁਨ तीन ਅਵਸਥਾ ਜਾਨ। ਕੌਣ ਨਾਨਕ ਹਰ ਭਜਨ ਬਿਨ, ਬਿਰਥਾ ਸਭੀ ਮਾਰ। ਬਾਲ ਬਚਪਨਾ, ਜਵਾਨੀ जवान जिंदगी, और बिरध फुन बुढ़ेपा, 3 अवस्था जान। Well, I'll use the literal translation first. 3 अवस्था जान. These are the 3 stages of life. कौन नानक हर भजन बिन, बिरथा सभी मान। हरि ते भजन बिन के बिना ना ये सब कुछ, ये 3 अवस्था वा, बाल जवानी और बिरध अवस्था भी बिरथियाँ चलन जाएंगे, व्यर्थ चलन जाएंगे। Another translation of this would be, बाल जवानी और बिरध फुन, in your childhood, in your youth and in your old age, 3 अवस्था जान. All you have ever done is to cling on to the 3 modes of Maya, रजोगुण, सतोगुण, तमोगुण। ये अवस्था दे विच ही तू फसिया रहा, जिहड़ी चौथी अवस्था तू उत्थे पहुंचा ही नहीं। बाल जवानी और बिरध फुन 3 अवस्था जान। कौन नानक हर भजन बिन, बिरथा सभी मान। समझ लै तू 3 अवस्था दे विच ही फसिया रहा वा।
In fact, Guru Nanak Dev Ji at 154 says, Tere teen guna sansar samave alakh nalakh na jai re. Your entire world is caught in the three shades of Maya, and they can never know the unfathomable Lord unless they go to the fourth stage. Bal jwani aur birth punti avastha jaan ko nan kar bhajan bin birtha sab iman. In slok number 36, you must act while you still can. When the final moment comes, crying at that time is of no use. Karno ho to so na kiyo paryo lob kya phand. ਜਦੋਂ ਕਰਨ ਦਾ ਸਮਾਂ ਸੀਗਾ ਉਦੋਂ ਤਾਂ ਤੂੰ ਕੀਤਾ ਨਹੀਂ ਕੁਛ, ਲੋਭ ਦੇ ਵਿੱਚ ਮਾਇਆ ਦੇ ਪਿੱਛੇ ਭੱਜਦਾ ਰਿਹਾ, ਨਾਨਕ ਸਮਿਓ ਰਮ ਗਇਓ, ਹੁਣ ਤਾਂ ਸਮਾਂ ਲੰਘ ਗਿਆ, ਅਬ ਕਿਉਂ ਰੋਵਤ ਅੰਧ, ਹੁਣ ਕਿਉਂ ਰੋਂਦਾ ਵਾਂ, ਅਖੀਰਲਾ ਸਮਾਂ ਆ ਗਿਆ. And in Slok 37, Guruji says, the mind gets engrossed in Maya and cannot get rid of its imprint in the mind. Man Maya mein ram rayo, niksat nahin meet. Nanak moor chitr jyo, chadat nahin peet. This is the mind. It's very fickle, very mercurial. At the same time, it is very sticky. Anything it sees or hears or attaches itself to gets imprinted on the mind. So, you may just think that I'm visiting some naughty sites on the internet. You are actually imprinting that on your mind. And to get rid of that karma takes His grace to remove that. Man maya mein ram rayo niksat nahin meet. ਨਹੀਂ ਨਿਕਲਦਾ. ਇੱਕ ਵਾਰੀ ਮਨ ਦੇ ਵਿੱਚ ਕੋਈ ਨਾਨਕ ਮੂਰਤ ਚਿੱਤਰ ਜਿਉਂ ਛੱਡਤ ਨਾਹਿਨ ਪੀਤ. And the imprint of the mind is so strong, it is like a ਮੂਰਤ ਚਿੱਤਰ ਜਿਉਂ, like a picture painted on a wall. You cannot rub it off completely. ਛੱਡਤ ਨਾਹਿਨ ਪੀਤ. And we all have so many wishes and desires. At the end of the day, God's will override our puny will. His will prevail, not your will. नर चाहत कसी और, इंसान चाहता वा कि आ होवे, और एक ही और है पई, पर होर ही गल हो जाती है. चित्र तरे और ठगौर, बंदा ठगियां मारन वालियां बहुत करतूतां करता. नानक फांसी गल परी. He wants to snare others in the noose of his traps, but it is God's will that the noose will turn around and encircle his own neck. ਚਿੱਤਰ ਤਰੇ ਹੋ ਠਗੌਰ, ਲੋਕਾਂ ਨੂੰ ਠੱਗਣ ਵਾਸਤੇ ਫਾਹੀਆਂ ਬਣਾਈਆਂ ਸੀਗੀਆਂ. ਨਾਨਕ ਫਾਂਸੀ ਗਲ ਪਰੀ, ਆਪਦੇ ਗਲ ਦੇ ਵਿੱਚ ਹੀ ਫਾਂਸੀ ਪੈ ਜਾਂਦੀ ਹੈ. He decides. जतन बहुत सुख के किए, दुख को कियो ना कोई. बहुत सुख वास्ते उपराले कीते, पर दुख वास्ते कोई तैयारी कीती नहीं. दुख वास्ते तैयारी नाम दी आ, और कोई तैयारी नहीं. कौन नान सुने मना, हर भावै सो होए. जो ਉਹਨੂੰ ਪਾਉਂਦਾ ਉਹ ਹੀ ਹੁੰਦਾ. His will always prevails. जगत भिखारी फिरत है सबको दाता राम. Now the entire world is a Pikhari. We are beggars in his court. Pikhari is a beggar. And Sarana Data, the benefactor, the giver, the beneficent one is always the Lord, the one. Sabko Data Ram. Guru Amar Das Ji poses a question. Okay. निरंकार जो रहा समाए, काहे भिख्या मंगन जाए. He said, God is everywhere. Why are you begging from others? जे मंगना ते ਉਹਦੇ ਕੋਲੋਂ ਮੰਗ. सो जगत भिखारी फिरत सबको दाता राम. को नानक मन सिमरत है, पूर्ण होवे काम. ਉਹਦਾ ਸਿਮਰਨ ਕਰ, तेरे ਕਾਰਜ ਸਾਰੇ ਪੂਰੇ ਹੋ ਜਾਣਗੇ. झूठे मान कहाँ करे जग सुपने जो जान. We 41 and 42, we are now at slok number 41. Sloks 41 and 42 speak about the futility of pride.
and ego. ਝੂਠੇ ਮਾਣ ਕਹਾਂ ਕਰੇ, ਆਪਣੇ ਉਹ ਝੂਠਾ ਮਾਣ ਕਿਉਂ ਕਰਦਾ ਵਾਂ? ਜਗ ਸੁਪਨੇ ਜੋ ਜਾਣ, ਇਹ ਸੰਸਾਰ ਸੁਪਨੇ ਵਰਗਾ ਵਾ। ਇਨਮੇ ਕਛ ਤੇਰੋ ਨਹੀਂ, ਇਸ ਸੰਸਾਰ ਦੇ ਵਿੱਚ ਤੇਰਾ ਕੁਛ ਨਹੀਂ ਗਾ। ਨਾਨਕ ਕਹਿਓ ਬਖਾਨ, ਮੈਂ ਤੈਨੂੰ ਇਹ ਗੱਲ ਸੱਚੀ ਤੈਨੂੰ ਸਮਝਾ ਰਿਹਾ ਵਾਂ, ਇਸ ਸੰਸਾਰ ਦੇ ਵਿੱਚ ਤੇਰਾ ਕੁਛ ਨਹੀਂ ਗਾ, ਸਿਰਫ ਨਾਮ ਹੀ ਤੇਰੇ ਨਾਲ ਜਾਵੇਗਾ। ਗਰਭ ਕਰਤ ਹੈ ਦੇਖੋ ਬਿਨਸੈ ਛਿਨ ਮੈਂ ਮੀਤ। ਲੋਟਸ ਆਫ ਪੀਪਲ ਆਪਦੇ ਸਰੀਰ 'ਤੇ ਬੜਾ ਹੰਕਾਰ ਕਰਦੇ ਆ, ਪਰ ਇਹ ਸਰੀਰ ਨਾ ਬਿਨਸੈ ਛਿਨ ਮੈਂ ਮੀਤ, ਨਾਸ ਹੋਣ ਦੇ ਵਿੱਚ ਨਾ ਕੋਈ ਦੇਰੀ ਨਹੀਂ ਲੱਗਦੀ, ਛਿਨ ਵਿੱਚ ਇਹ ਨਾਸ ਹੋ ਜਾਂਦਾ। ਜੈ ਪ੍ਰਾਣੀ ਹਰਿ ਜਸ ਕਹਿਓ ਨਾਨਕ ਤੈ ਜਗਜੀਤ। ਜਿਹੜੇ ਪ੍ਰਾਣੀ ਨੇ ਨਾ ਹਰੀ ਦਾ ਜਸ ਗਾਇਆ ਵਾ, ਉਹਨੇ ਫਿਰ ਇਹ ਸਾਰੇ ਜਗਤ ਉੱਪਰ ਫਤਿਹ ਪਾ ਲਈ, ਉਸ ਜਗਤ ਨੂੰ ਜਿੱਤ ਲੈਂਦਾ। ਜੈ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਜੈ ਘਟ means the breast, heart. Anyone who remembers the all-pervading Lord within his heart, so nar mukta jaan, ਐਸਾ ਮਨੁੱਖ ਨੂੰ ਮੁਕਤ ਸਮਝ, he is free from bondages. and ਤੈ ਨਰ ਹਰ ਅੰਤਰ ਨਹੀਂ ਨਾਨ ਸੱਚ ਹੀ ਮਾਨ। ਜਦੋਂ ਸਿਮਰਨ ਕਰਦਾ ਮੁਕਤ ਹੋ ਜਾਂਦਾ, ਉਹਦਾ ਤੇ ਹਰੀ ਦਾ ਕੋਈ ਅੰਤਰਾ ਨਹੀਂ, ਕੋਈ ਫਰਕ ਨਹੀਂ ਰਹਿ ਜਾਂਦਾ। ਨਾਨਕ ਸੱਚ ਹੀ ਮਾਨ। ਏਕ ਭਗਤ ਭਗਵਾਨ ਜੈ ਪ੍ਰਾਣੀ ਕੇ ਨਾਇ ਮਨ। ਜਿਹੜਾ ਪ੍ਰਾਣੀ ਨਾ, ਗੁਰੂ ਜੀ keeps on using the word ਪ੍ਰਾਣੀ to remind us that we are mortals, and in an instant, the moment we stop breathing, we can fall in a heap of dust. ਏਕ ਭਗਤ ਭਗਵਾਨ ਜੈ ਪ੍ਰਾਣੀ ਕੇ ਨਾਇ ਮਨ। ਜਿਸ ਪ੍ਰਾਣੀ ਦੇ ਏਕ ਭਗਵਾਨ ਦੀ ਭਜਨ ਪ੍ਰੇਮਾ ਭਗਤੀ ਨਾ ਹੋਵੇ ਮਨ ਦੇ ਵਿੱਚ ਨਾ, ਏਕ ਭਗਤ ਭਗਵਾਨ ਜੈ ਪ੍ਰਾਣੀ ਕੇ ਨਾਇ ਮਨ, such a man, such a mortal who does not remember the one Lord within his mind, Guruji says, jaise sukar swan nanak mano tai tan. His body is like that of a pig or a dog, the one who does not remember the Lord in his mind. एक भगत भगवान जय प्राणी के नाय मन, जैसे सूकर स्वान नानक मानो ताए तन। समझ लो ਉਹ ਸਰੀਰ ਜਾਂ ਕੁੱਤੇ ਦਾ ਜਾਂ ਸੂਰ ਦਾ ਵਾ, ਜਿਹੜਾ ਰੱਬ ਨੂੰ ਚੇਤੇ ਨਹੀਂ ਕਰਦਾ। ਸਵਾਮੀ ਕੋ ਗ੍ਰਹਿ ਜੋ ਸਦਾ ਸਵਾਨ ਤਜਤ ਨਹੀਂ ਨਿਤ। Now in a wonderful turn of phrase in slok number 45, Guruji says, yes, I have said one who does not remember the Lord, he's got these animal qualities of that of a dog or of a pig. But among the animal qualities, there are also commendable qualities which humans should emulate. ਬੜੀ ਵਫਾਦਾਰੀ ਦੀ ਕੁਆਲਿਟੀ ਹੁੰਦੀ ਕੁੱਤੇ ਦੇ ਵਿੱਚ। ਸਵਾਮੀ ਕੋ ਗ੍ਰਹਿ ਜੋ ਸਦਾ ਸਵਾਨ ਤਜਤ ਨਹੀਂ ਨਿਤ। ਮਾਲਕ ਦਾ ਘਰ ਨਾ ਕੁੱਤਾ ਛੱਡ ਕੇ ਨਹੀਂ ਜਾਂਦਾ, ਉਹਨੂੰ ਪਤਾ ਇਹ ਮੈਨੂੰ ਰੋਟੀ ਪਾਉਂਦਾ ਵਾ। ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਜਿਵੇਂ ਕੁੱਤੇ ਦੀ ਲਗਨ ਉਸ ਘਰ ਦੇ ਵਿੱਚ ਹੁੰਦੀ ਆ, ਛੱਡ ਕੇ ਨਹੀਂ ਜਾਂਦਾ ਉਸ ਘਰ ਨੂੰ ਨਾ, ਜਿੱਥੇ ਉਹਨੂੰ ਰੋਟੀ ਪਾਉਂਦੇ ਆ, ਜੋ ਰਹਿਣ ਵਾਸਤੇ ਜਗ੍ਹਾ ਮਿਲਦੀ ਆ। ਗੁਰੂ ਸਾਹਿਬ ਕਹਿੰਦੇ ਇਸੀ ਲਗਨ ਦੇ ਨਾਲ ਹਰੀ ਦੀ ਭਜਨ ਬੰਦਗੀ ਕਰੋ। ਇੱਕ ਮਨ ਹੋਏ ਇੱਕ ਚਿੱਤ, ਇੱਕ ਮਨ ਇੱਕ ਚਿੱਤ, with one minded heart and mind, remember the Lord. ਤੀਰਥ ਬਰਤ ਅਰਦਾਨ ਕਰ ਮਨ ਮੈਂ ਤਰੇ ਗੁਮਾਨ। ਨਾਨਕ ਨੇ ਫਲ ਜਾਤ ਹੈ ਜੋ ਕੁੰਚਰ ਇਸ਼ਨਾਨ। ਕਈ ਤੀਰਥਾਂ 'ਤੇ ਜਾਂਦੇ, ਦਾਨ ਪੁੰਨ ਕਰਦੇ ਆ, ਪਰ ਇੱਦਾਂ ਕਰਕੇ ਨਾ ਅੰਦਰੋਂ ਹੰਕਾਰ ਪੈਦਾ ਹੋ ਜਾਂਦਾ। I have washed off all my sins, I have given so much in charity. Guru Ji says, all these will lead only to more and more hankar. Nanak ne fal jaat hai jo kunchar ishnan. All this is a wasted exercise because it is not done with naam in your mind and it is not done in the Guru Seva. Hankar vich kita, it is like an elephant who bathes in a pool of water. Immediately after he comes out, he pours some sand over himself, some dust over himself. Nanak ne fal jaat hai jo kunchar ishnan. ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤਹੀਨ। Guru Ji in Slok 47 tells us, beware, your body will become weak and lose its vitality. It is a tragedy if at that stage, when your body is losing its strength,
you have not tasted the rus of naam. Sir ਕੰਪਿਓ, ਪੱਗ ਡਗਮਗੇ, ਪੈਰ ਤਿਲਕਣ ਲੱਗ ਪੈਂਦੇ ਆ। ਨੈਣ ਜੋਤਹੀਨ, ਅੱਖਾਂ ਦੀ ਰੋਸ਼ਨੀ ਵੀ ਚਲੀ ਜਾਂਦੀ ਆ। ਕੌਣ ਨਾਨਕ ਇਹ ਬਿੱਦ ਪਈ, ਤਉ ਨਾ ਹਰ ਅਸਲੀ। ਇੱਥੋਂ ਤੱਕ ਤੇਰੀ ਜ਼ਿੰਦਗੀ ਦੁਖਦਾਇਕ ਹੋ ਗਈ ਆ, ਅਜੇ ਵੀ ਨਹੀਂ ਤੂੰ ਹਰੀ ਦਾ ਰਸ ਲਿਆ। ਗੁਰੂ ਜੀ then in Slok 48 says, ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾ ਆਏ। ਨਿਜ ਕਰਕੇ, ਨਿਜ ਕਰਕੇ ਮੈਂ ਆਪਣਾ ਸਮਝ ਕੇ, ਨਿਜ ਕਰ ਦੇਖਿਓ ਜਗਤ ਮੈਂ, I have looked upon the world as my own। ਮੈਂ ਆਪਦਾ ਸਾਰੇ ਜਿਹੜੇ ਸਾਖ ਸੰਬੰਧੀ ਸੀ, ਰਿਸ਼ਤੇਦਾਰ ਸੀ, ਦੋਸਤ ਮਿੱਤਰ ਸੀ, ਮੈਂ ਆਪਦੇ ਸਮਝਦਾ ਸੀਗਾ। ਪਰ ਗੁਰੂ ਜੀ says in reality, ਕੋ ਕਾਹੂ ਕੋ ਨਾ ਆਏ, no one belongs to others। ਜੋ ਸਾਰਿਆਂ ਦਾ, ਉਹਨੂੰ ਯਾਦ ਰੱਖ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾ ਆਏ। ਨਾਨਕ ਥਿਰ ਹਰ ਭਗਤ ਹੈ, ਹਰੀ ਦੀ ਭਗਤੀ ਹੀ ਥਿਰ ਅਟਲ ਵਾ, ਸਦਾ ਤੇਰੇ ਨਾਲ ਨਿਭਣ ਵਾਲੀਆਂ, ਤੈ ਰਾਖੋ ਮਨ ਮਾਏ। ਮਨ ਦੇ ਵਿੱਚ ਇਹ ਵਸਾਉਣ ਵਾਲੀ ਗੱਲ ਵਾ। ਇਨ ਕੰਟਰਾਸਟ ਟੂ ਥਿਰ ਹਰ ਭਗਤ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇਹ ਮਿੱਤਰ, ਇਹ ਜਗ ਰਚਨਾ ਸਾਰੀ ਨਾਸਵੰਤ ਵਾ, ਇਸ ਪੈਰਿਸ਼ੇਬਲ, ਕਹਿ ਨਾ ਥਿਰ ਨਾ ਰਹਿ। ਜੋ ਬਾਲੂ ਕੀ ਭੀਤ, ਬਾਲੂ ਇਸ ਪਾਸਰ, ਰੇਤ, ਭੀਤ ਇਸ ਕੰਧ। ਵੀ ਆਲ ਨੋ, ਆਪਾਂ ਪਾਸਰ ਦੀ ਕੰਧ, we make a wall of sand, it just crumbles away. This body is like that, so perishable, so fragile. ਇਹ ਰਚਨਾ, ਸਾਰੀ ਦੁਨੀਆ ਦੀ ਰਚਨਾ ਇੱਦਾਂ ਹੀ ਆ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਕਹਿ ਨਾ ਥਿਰ ਨਾ ਰਹਿ, ਜੋ ਬਾਲੂ ਕੀ ਭੀਤ। Now Guruji says, in this perishable world, Ram gayo. People pray to Ramchandra, but Ramchandra also was perishable. Ravan gayo. Ravan ਦੀ ਸਾਰੀ ਲੰਕਾ ਸੋਨੇ ਦੀ ਸੀ। ਜਾਕੋ ਬਹੁ ਪਰਿਵਾਰ, ਐਡਾ ਵੱਡਾ ਪਰਿਵਾਰ ਸੀ। 1 ਲੱਖ ਪੂਤ, 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। 1 ਲੱਖ ਪੂਤ, 100,000 sons and grandchildren, 1.25 ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਮੂਰਖ ਰਾਵਣ ਕਿਆ ਲੈ ਗਿਆ। So no matter how great and powerful and rich and wealthy you are, all have to go. Ram gayo, Ravan gayo, jako ਬਹੁ ਪਰਿਵਾਰ, ਕੌਣ ਨਾਨਕ ਥਿਰ ਕਛ ਨਹੀਂ, ਸੁਪਨੇ ਜੋ ਸੰਸਾਰ। This is the third time Guruji used the word supna. This world is perishable like a dream. चिंता ताकि कीजिए जो अनहोनी होए। गुरु जी कहते ना, चिंता, फिकर उस गल का करना चाहिए जिहड़ी चीज़ अनहोनी होवे, किते होई ना होवे। मौत तो रोज़ ही हुंदी आ, वो अनहोनी नहीं। सो मौत की चिंता नहीं करनी चाहिए। वी हैव टू एक्सेप्ट दैट एज रियलिटी। ये मार्ग संसार को नानक थिर नहीं कोई। वी ऑल ट्रैवलर्स, ਆਪਾਂ ਸਾਰੇ ਮੁਸਾਫਰ ਆ, ਤੇ ਸੰਸਾਰ ਦੇ ਵਿੱਚ ਕੋਈ ਅਟਲ ਰਹਿਣ ਵਾਲਾ ਹੈ ਨਹੀਂ। ਜੋ ਉਪਜੋ ਸੋ ਬਿੰਜ ਹੈ, ਪਰ ਉਹ ਆਜ ਕੈ ਕਾਲ। ਜੋ ਵੀ ਜੀਵ ਪੈਦਾ ਹੋਇਆ ਨਾ, ਭਾਵੇਂ ਅੱਜ ਭਾਵੇਂ ਭਲਕੇ, ਜ਼ਰੂਰ ਉਹਨੂੰ ਜਾਣਾ ਪਵੇਗਾ। ਨਾਨਕ ਹਰ ਗੁਣ ਗਾਏ ਲੈ, ਛੱਡ ਸਗਲ ਜੰਜਾਲ। ਸਾਰੇ ਜੰਜਾਲ, ਸਾਰੇ ਦੁਨਿਆਵੀ ਬੰਧਨ ਛੱਡ ਕੇ ਨਾ, ਫਿਕਰ ਛੱਡ ਕੇ ਉਹਨੂੰ ਯਾਦ ਕਰ। Then we come to a dohera. In Slok number 53, dohra is where there are 2 sloks put together. One is it's like a question and answer between the 2 sloks. In the first slok, the Sikh expresses his helplessness. बल छुटक्यो बंधन परे, कछु ना हो तो पाए। मेरे बल छुट गया वा, बंधन पै के मैनू, ते कुछ मेथों कोई जतन, कोई उपराला नहीं किया जा सकता। My strength is exhausted. I am in bondage. I am helpless. I cannot do anything at all.
But yet in this helpless state, Kau Nanak ab ot har gajyu ho sahay. Still you must not lose your one focus and faith in God. Kau Nanak ab ot har, because God gajyu ho sahay. There is a very old story in the Puranas. There were two brothers, and they were quite saintly, काफी भक्ति करने वाले सीगे. They were given dinner in the house of a seth. दोवें भरा गए, and as they were about to leave, जेड़ा सेठ सी ना उन्हें जेड़े वड्डे भरा नूं थोड़ी जी ज़्यादा माया दे दी, छोटे भरा नूं थोड़ी दी. ਤੇ ਜਦੋਂ ਬਾਹਰ ਗਏ ਨਾ ਇੱਕ ਦੂਜੇ ਨਾਲ ਝਗੜਨ ਲੱਗ ਪਏ. ਉਹ ਕਹਿੰਦੇ ਅਸੀਂ ਇਕੱਠੇ ਗਏ ਸੀ, ਸਾਨੂੰ ਵੀ ਸ਼ੁੱਡ ਸ਼ਾਇਦ whatever we got equally between ourselves. So they started cursing each other. ਸ਼ਰਾਬ ਦੇਣ ਲੱਗ ਪਏ ਇੱਕ ਦੂਜੇ ਨੂੰ. ਇੱਕ ਨੂੰ ਕਹਿੰਦਾ ਤੂੰ ਹਾਥੀ ਬਣੇਗਾ, ਉਹ ਕਹਿੰਦਾ, ਦੂਜਾ ਕਹਿੰਦਾ ਠੀਕ ਆ ਹਾਥੀ ਬਣੇਗਾ. ਅਦਰ ਵਨ ਸੇਡ ਤੂੰ ਮਗਰਮੱਛ ਬਣੇਗਾ, you'll become a crocodile. Crocodile ਕਹਿੰਦਾ yes I will kill you as you come to drink water in my water hole. And it so happens, ਜਦੋਂ ਮਰ ਗਏ, ਇੱਕ ਹਾਥੀ ਬਣ ਗਿਆ, ਇੱਕ ਮਗਰਮੱਛ ਬਣ ਗਿਆ. ਤੇ ਜਿਹੜਾ ਤੰਦੂਆ ਸੀ ਉਹਦੀ ਤਾਕਤ ਪਾਣੀ ਵਿੱਚ ਸੀ, ਉਹ ਹਾਥੀ ਨੂੰ ਖਿੱਚਦਾ ਖਿੱਚਦਾ ਖਿੱਚਦਾ, ਐਂਡ ਐਟ ਲਾਸਟ ਹਾਥੀ ਦਾ ਜਿਹੜਾ ਸੁੰਡ ਸੀ ਨਾ, ਦੈਟ ਵਾਸ ਅਬਵ ਦ ਵਾਟਰ. ਐਂਡ ਹਾਥੀ ਨੂੰ ਉਦੋਂ ਚੇਤੇ ਆਇਆ, ਰੱਬ ਚੇਤੇ ਆਇਆ ਕਿ ਵਾਹਿਗੁਰੂ ਮੈਂ ਤਾਂ ਮਰ ਚੱਲਿਆ, ਮੈਨੂੰ ਬਚਾ ਲੈ. So at the very last moment, God intervened and saved the hathi. So this is a reference to that. Okay, at the very last moment, antale shadayo shada sakta. Kau Nanak abot har gajyu ho sahay. In the second slok, 54 of the Dohra, bal hoa bandhan chute. My strength has been restored. All my bonds have been broken. सब कुछ हो तो पाए नान, सब कुछ तुम्हारे हाथ में. गुरु जी कहते सब कुछ, बल भी तेरे हाथ विच वा, बंधना तो छुटकारा भी तेरे हाथ विच आ, तुम ही हो तो सहाय. बिकॉज ओट एक विच रखी सी ना, वो एक ने आन के बचाया, तुम ही हो तो सहाय. 55 गुरु जी says again, you must not lose faith in one. No matter how trying the circumstances, when everyone leaves you, the one in whom you place your faith will not abandon you. संग सखा सब तज गए, को ना निभ्यो साथ, किसे ने नहीं साथ निभाया. कौ नानक ए बिपत में, ऐसी बिपता दे विच, ऐसी तकलीफ की हालत विच, टेक एक रघुनाथ, एक दे विच टेक रखनी चाहिए. Now Guruji in Slok 56 says, नाम रहो. Earlier Guruji has said, राम गयो रावण गयो जाको बहु परिवार. Now वो तो चले गए, पर केड़ी चीज रहिंदी आ? नाम रहो, रब दा नाम निभदा वा. साधु रहो, साध गुरु, साध संगत दा समा तेरे नाल निभूगा. रहो गुर गोबिंद, ते गुरु वाहिगुरु तेरे नाल सदा. एक ही आ, नाम ते साध संगत ते गुरु ते गोबिंद एक ही आ. नाम रहो साधु रहो गुरु गोबिंद. कौ नानक ए जगत में किन जप्यो गुरमंत. इस जगत दे विच किन, किन मीन्स थोड़े ही आ, कोई विरले ही आ जेड़े गुरु शब्द नूं जपदे आ, गुरु मंत्र नूं जपदे आ. In the final slok 57, राम नाम उर मैं गयो जा कै सब नहीं कोई. उर मैं गयो, उर मैं ਹਿਰਦੇ ਵਿੱਚ ਪਰੋ ਕੇ ਰੱਖਿਆ ਰਾਮ ਦੇ ਨਾਮ ਨੂੰ. ਤੇ ਰਾਮ ਦੇ ਬਰਾਬਰ ਕੋਈ ਹੋਰ ਕੀ ਚੀਜ਼ ਹੈ ਨਹੀਂ. ਰਾਮ ਦੇ ਨਾਮ ਜਾ ਕੇ ਸਮ ਨਹੀਂ ਕੋਈ. There is nothing equivalent to the name of the all-pervading Lord. And this name, as you sit down in meditation upon that name, ਜੈ ਸਿਮਰਤ ਸੰਕਟ ਮਿਟੈ. ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਆ. And not only that, ਉਹਦੇ ਦਰਸ਼ਨ ਵੀ ਹੁੰਦੇ ਆ. ਦਰਸ਼ ਤੁਹਾਰੋ ਹੋਏ, ਉਹਦੇ ਅੰਦਰ ਜੋਤ ਪ੍ਰਗਟ ਹੋ ਜਾਂਦੀ ਆ ਤੇ ਜੋਤ ਸਰੂਪ ਆਪ ਦਰਸ਼ਨ ਬਖਸ਼ਦਾ. You actually see the manifest
spark of God's divine light within yourself. राम नाम उर मैं गयो जाके सम नहीं कोय, जय सिमर संकट मिटै दर्द तुहारो होय. Now you'll notice the numbering there is 57 brackets 1. 57 is the number of sloks so far. 1 is an indication by Guru Gobind Singh Ji that these 57 sloks are written by one Guru Sahib. So the story we hear that the Dohra is written by Guru Tegh Bahadur Ji as a test upon Guru Gobind Singh Ji, and Guru Gobind Singh Ji replies ke bal hua bandhan chute sabki shodh paye nan sabhi tumne haath, is wrong. That story is Sakhi Patani kinne kar liya. The numbering itself shows that the entire 57 sloks are by one Guru Sahib, Guru Tegh Bahadur Ji Pacha. Another aspect which I need to highlight in these 57 sloks is, in all the 56 sloks, Guruji uses the word Nanak, the pen name Nanak, the signature Nanak is used. In slok number 57, Ram Naam Urme Gayo Jake Sam Nahi Koi, Jai Simar Sankat Mita, Dars Tuharo Hoy. In the final slok where Guruji talks about darshan, Rabde darshan, where you merge into him and you actually see him, the word Nanak is missing, because there is already total merger into God. There cannot be the Guru is no longer a go-between. You are already merged into the Guru is already merged into God, the merger is complete. The word Nanak is not used in the final slok to indicate the merger is complete. There is only one God remaining, and Sikh has now merged into the Guru is merged into God, there is only God remaining now. Oh Rabbi Onvasa. That's to Haru. We now come to Mundavani Mehala Panjma. Now Mundavani is a Potahari word, is a Multani Boli, which has got two meanings. Mundavani can mean riddle. It can also mean a seal, a conclusion. And the word Mundavani appears in Gurbani at two places. At Ang 655, 645, Guru Amar Das Ji in Sort Mehala Tija says, Thale vich te vastu payo har bhojan amrsar. E thal de vich, e bani de vich, ਤਿੰਨ ਚੀਜ਼ਾਂ ਪਈਆਂ ਤੇ ਇਹ ਤਿੰਨ ਚੀਜ਼ਾਂ ਵਿੱਚ ਹਰ ਭੋਜਨ ਅੰਮ੍ਰਿਤਸਾਰ ਜਿਤ ਖਾਦੇ ਮਨ ਤ੍ਰਿਪਤੀ ਹੈ ਪਾਈਏ ਮੋਖ ਦਵਾਰ ਇਹ ਭੋਜਨ ਅਲਬ ਹੈ ਸੰਤੋ ਲੱਭੈ ਗੁਰ ਵਿਚਾਰ ਇਹ ਮੁਧਾਵਣੀ ਕਿਉਂ ਵਿੱਚੋਂ ਕੱਢੀਏ ਸਦਾ ਰੱਖੇ ਅਵਤਾਰ ਇਹ ਮੁਧਾਵਣੀ ਸਤਿਗੁਰੂ ਪਾਈ ਗੁਰਸਿੱਖਾਂ ਲੱਦੀ ਪਾਲ this riddle which is inherent in God's name, this riddle about God can only be unraveled by the Sikhs in the Sharan of the Sadguru. But Guruji doesn't say what is contained in the riddle. So the riddle is posed by Guru Amar Das Ji at Ang 645. Guru Arjan Dev Ji in Mundavani Mehala Panjma answers the riddle and he puts a seal on it. As I said, Mundavani has got two meanings. Mundavani means riddle. In fact, even now when you go to Potahar, you go to Multan, when you speak, when you say something and you're not clear about it, they will tell you, tu siddhi gal kar kha, kyun mudavniyan pai phirda? Why are you speaking in riddles? Why don't you tell it as it is? Until today they use the word mudavni as a riddle. And mudavni also means seal. In the second mudavni which we are going to read now, it means seal. Guruji is saying, this is a seal on the Gurbani. ਥਾਲ ਵਿੱਚ ਤਿੰਨ ਵਸਤੂ ਪਈਓ ਇਸ ਥਾਲ ਇਹ ਪੋਥੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਤਿੰਨ ਵਸਤੂਆਂ ਪਈਆਂ three important divine ingredients have been put ਸਤ the eternal truth ਸੰਤੋਖ contentment and vicharo enlightenment is contained in this Guru Granth Sahib Ji and in all this sat santokh vicharo it is Amrit Naam. All of these are actually Amrit Naam. Amrit Naam Thakur ka payo jiska sabse udaro.
ਇਹ ਅੰਮ੍ਰਿਤ ਨਾਮ ਸਾਰਿਆਂ ਦਾ ਆਸਰਾ ਬਣ ਸਕਦਾ। ਜੇ ਕੋ ਖਾਵੇ ਜੇ ਕੋ ਪੁੰਚੈ, ਸੋ ਸਿਰਫ ਇਹਨੂੰ ਖਾਣਾ ਨਹੀਂ, ਨਾਮ ਅੰਦਰ ਸਿਰਫ ਜਪਣਾ ਨਹੀਂ, ਪੁੰਚੈ, ਪੁੰਚੈ ਮੀਨਸ ਟੂ ਡਾਈਜੈਸਟ, ਅੰਦਰ ਵਸਾਉਣਾ ਵਾ। ਜੇ ਕੋ ਖਾਵੇ ਜੇ ਕੋ ਪੁੰਚੈ, ਤਿਸਕਾ ਹੋਏ ਉਦਾਰੂ, ਹੀ ਵਿਲ ਬੀ ਸੇਵਡ। One who not only recites the name but who digests the essence of Naam within himself, he can be saved. Tiska hoye daru. E vastaji ne jaye nit rakhur taro. Guru Sahib कहते never ever forsake this Naam. Daily enshrine it in your heart. Tam sansar chan lag tariya, sab nanak brahm pasaro. Tam sansar, in this dark, ignorant world. Charan, charan means bani. ਬਾਣੀ ਦੇ ਨਾਲ ਜੁੜ ਕੇ ਨਾ ਚਰਨ ਲੱਗ ਤਰੀਏ, ਐਂਡ ਦੈਨ ਵਾਟ ਵਿਲ ਹੈਪਨ, ਜੇ ਤੂੰ ਉਹਦੇ ਚਰਨਾਂ ਦੇ ਨਾਲ ਤੂੰ ਜੁੜ ਕੇ ਵਸੇਗਾ, ਸਭ ਨਾਨਕ ਬ੍ਰਹਮ ਪਸਾਰੋ, ਸਾਰੇ ਪਾਸੇ ਬ੍ਰਹਮ ਵਾਹਿਗੁਰੂ ਤੈਨੂੰ ਪਸਰਿਆ ਹੋਇਆ, ਰਮਿਆ ਹੋਇਆ ਦਿਸੇਗਾ। ਯੂ ਵਿਲ ਨੋਟਿਸ ਦ ਲਾਰਡ ਇਜ਼ ਐਵਰੀਵੇਅਰ। ਤਮ ਸੰਸਾਰ ਚਰਨ ਲੱਗ ਤਰੀ ਸਭ ਨਾਨਕ ਬ੍ਰਹਮ ਪਸਾਰੋ। ਦੈਨ ਵੀ ਕਮ ਟੂ ਸ਼ਲੋਕ ਮਹਿਲਾ ਪੰਜਵਾਂ। ਇਨ ਦਿਸ ਸ਼ਲੋਕ ਗੁਰੂ ਜੀ ਇਨ ਅਟਰ ਹਿਊਮਿਲਿਟੀ ਦਸ ਸ਼ੁਕਰਾਨਾ ਕਿ ਵਾਹਿਗੁਰੂ ਜੀ ਇਹ ਸਭ ਕੁਛ ਜੋ ਕਾਰਜ ਕੀਤਾ ਨਾ, ਪੋਥੀ ਸਾਹਿਬ ਤਿਆਰ ਕੀਤੀ ਆ, ਗੁਰੂ ਗ੍ਰੰਥ ਸਾਹਿਬ ਜੀ ਤਿਆਰ ਕੀਤਾ ਵਾ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਇਹ ਅਕਾਲ ਪੁਰਖ ਜੀ ਆਪ ਜੀ ਦਾ ਕੀਤਾ ਹੋਇਆ, ਤੂੰ ਬਹੁਤ ਪਰਉਪਕਾਰ ਕੀਤਾ ਵਾ, ਮੈਂ ਜਾਣਿਆ ਨਹੀਂ, ਮੈਂ ਸਮਝਿਆ ਹੀ ਨਹੀਂ, ਪਰ ਤੂੰ ਹੀ ਮੈਨੂੰ ਇਸ ਸੇਵਾ ਦੇ ਲਾਇਕ ਬਣਾ ਦਿੱਤਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਤਾਂ ਗੁਣਾਂ ਤੋਂ ਸਖਣਾ ਵਾਂ, ਮੇਰੇ ਕੋਈ ਗੁਣ ਹੈ ਨਹੀਂ ਮੇਰੇ ਵਿੱਚ। ਆਪੇ ਤਰਸ ਪਿਓਈ, ਤੂੰ ਆਪੇ ਬਾਣੀ ਦੀ ਬੀੜ ਤਿਆਰ ਕੀਤੀ ਆ, ਬਾਣੀ ਦਾ ਸਰੂਪ ਤਿਆਰ ਕੀਤਾ, ਤੇ ਜੋ ਤਰਸ ਕੀਤਾ ਮੇਰੇ ਤੇ ਬਖਸ਼ਿਸ਼ ਹੋਈ, ਤੇ ਮੈਨੂੰ ਸਤਿਕਾਰ ਸਤਿਗੁਰੂ ਸੱਜਣ ਦਾ ਮੇਲ ਬਖਸ਼ਿਆ। ਤਤ ਪਿਆ ਮੈਂ ਰਾਮਤ ਹੋਈ, ਸਤਿਗੁਰੂ ਸੱਜਣ ਮਿਲਿਆ, ਸ਼ਬਦ ਗੁਰੂ ਦੇ ਨਾਲ ਮੇਲ ਹੋਇਆ। ਨਾਨਕ ਨਾ ਮਿਲੇ ਤਾਂ ਜੀਵਾਂ, ਹੁਣ ਤਾਂ ਨਾਮ ਮੈਨੂੰ ਮਿਲੇ ਫੇਰ ਹੀ ਮੈਂ ਜਿਉਂਦਾ ਵਾਂ। ਤੇ ਨਾਮ ਮਿਲਣ ਦੇ ਨਾਲ ਕੀ ਹੁੰਦਾ, ਤਨ ਮਨ ਥੀਵੈ ਹਰਿਆ, ਤਨ ਤੇ ਮਨ ਮੇਰਾ ਹਰਿਆ ਭਰਿਆ ਨਵਾਂ ਨਰੋਆ ਹੋ ਜਾਂਦਾ ਵਾ। ਹਾਂਜੀ ਹਾਂਜੀ ਸੰਗਤ ਜੀ, ਵੀ ਨਾਓ ਕਮ ਟੂ ਦੀ ਫਾਈਨਲ ਪਾਰਟ ਆਫ ਵਿਚਾਰ of Raag Mala. Now, see Raag Mala ਦੇ ਵਿੱਚ ਬਹੁਤ ਮਤਭੇਦ ਵਾ in the Sikh Panth. I need to speak a bit at length about Raag Mala. Before I speak about the points in Raag Mala, I must give a bit of a background to it. See, Guru Arjan Dev Ji Padsha prepared the Kartarpuri bead of Pothi Sahib and installed it in Harmandir Sahib on 30th August 1604. In 1706, Guru Gobind Singh Ji Padsha added the sloks of Guru Tegh Bahadur Ji Padsha, and he made other changes to Pothi Sahib. For example, in the earlier Pothi Sahib, we only have Sodar, we have 5 shabds of Gurdwara Sahib. Guru Gobind Singh Ji Padsha added Sopurkh, another 4 sloks to make our Gurdwara Sahib. Other minor changes, but the major part was to add the Bani of Guru Tegh Bahadur Ji Padsha and the Raag Jaijavanti, the 31st Raag in Sri Guru Granth Sahib Ji. So these are the 2 major editings done by 2 Guru Sahibs. 1604 Pothi Sahib, 1706 Sri Guru Granth Sahib Ji Maharaj, which was installed as Guru Sahib in 1708, 7th October 1708 at Nanded. In 7th October 1708, Guru Gobind Singh Ji Maharaj matha take to Guru Granth Sahib Ji Maharaj and said, Sab Sikhan ko hukum hai Guru Manyo Granth. This is your Guru from henceforth.
On 7th October, Guru Gobind Singh Ji Maharaj ne matha tekya Guru Granth Sahib Ji Maharaj nu. 8 October 1708, Guru Gobind Singh Ji Maharaj Jyoti Jyot sama gaye. One day later. And so from 1708, ਜਦੋਂ ਗੁਰਗੱਦੀ ਬਖਸ਼ੀ ਗੁਰੂ ਸਾਹਿਬ ਮਹਾਰਾਜ ਨੂੰ, until 1843, almost 140 years, 138 years or so, nobody questioned Ragmala. No question was about Ragmala. Only in 1840, one Sikh by the name of Sobha Singh, who was a Granthi in Harmandir Sahib, he used to write likhti beads of Guru Granth Sahib Ji. ਹੱਥ ਲਿਖਤੀ ਬੀੜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀਆਂ ਲਿਖਦਾ ਹੁੰਦਾ ਸੀਗਾ. He felt that Ragmala is not Bani. That was in 1840. Then he prepared a Guru Granth Sahib Ji without Ragmala. Must remember from 1708 until 1840 ਕਿਸੇ ਨੇ ਨਹੀਂ ਕੋਈ ਸਵਾਲ ਪਾਇਆ. ਇਹ ਸੋਭਾ ਸਿੰਘ ਆਇਆ in 1840 ਤੇ ਕਹਿੰਦਾ ਇਹ ਰਾਗਮਾਲਾ ਗੁਰੂ ਸਾਹਿਬਾਂ ਦੀ ਕਿਰਤ ਨਹੀਂ ਕੀ, ਰਚਨਾ ਨਹੀਂ ਕੀ, ਤੇ ਮੈਂ ਬੀੜ ਤਿਆਰ ਕੀਤੀ ਹੱਥ ਲਿਖਤੀ ਬੀੜ ਜਿਸ ਦੇ ਵਿੱਚ ਰਾਗਮਾਲਾ ਹੈ ਨਹੀਂ. ਐਂਡ his close friend was Kavi Santokh Singh, who had written Surya Prakash. So Santokh Singh also wrote in Surya Prakash ke ਇਹ ਰਾਗਮਾਲਾ ਗੁਰੂ ਸਾਹਿਬਾਂ ਦੀ ਕਿਰਤ ਨਹੀਂ. Santokh Singh died in 1843, so no action was taken against him. In 1850, because that was the days where there was no WhatsApp, there was no fax machines, there was no internet. So by the time the ਸੰਗਤਾਂ ਨੂੰ ਇਹ ਗੱਲ ਪਹੁੰਚੀ ਨਾ, ਖਬਰ ਪਈ ਕਿ ਕਿਸੇ ਨੇ ਨਾ ਰਾਗਮਾਲਾ ਬਿਨਾ ਇੱਕ ਸਰੂਪ ਤਿਆਰ ਕੀਤਾ ਵਾ, ਸੰਗਤਾਂ ਦੇ ਮਨਾਂ ਵਿੱਚ ਬਹੁਤ ਰੋਸ ਪਿਆ. They were very angry. So the Sangat got together and they did a very startling ardas. And I've got the wording of the ardas here, because the ardas and the subsequent letter which was written were preserved in the Sikh reference library in Akal Takht. Unfortunately, they were destroyed during Operation Bull Star. But before that, a lot of the Sikh historians have copies of these letters in their books. So Sangat ne ardas kiti in 1850. हे दीन दयाल, ਜੇ ਤਾਂ ਰਾਗਮਾਲਾ ਗੁਰਬਾਣੀ ਹੈ ਤਾਂ ਸੋਭਾ ਸਿੰਘ ਜੋ ਇਸ ਦੀ ਨਿੰਦਾ ਕਰਦਾ ਹੈ. Remember, this is ਸੰਗਤ ਦੀ ਅਰਦਾਸ. हे दीन दयाल, ਜੇ ਤਾਂ ਰਾਗਮਾਲਾ ਗੁਰਬਾਣੀ ਹੈ ਤੇ ਸੋਭਾ ਸਿੰਘ ਉਸ ਦੀ ਨਿੰਦਾ ਕਰਦਾ ਹੈ, ਇਸ ਦੀ ਜ਼ਬਾਨ ਬੰਦ ਹੋ ਜਾਵੇ. ਜੇ ਗੁਰਬਾਣੀ ਨਹੀਂ ਤਾਂ ਇਸ ਦੀ ਦੇਹ ਅਰੋਗ ਰਹੇ. ਇੱਕ ਬਰਸ ਤੋਂ ਬਾਅਦ ਇਸ ਦੀ ਦੇਹ ਅਰੋਗ ਰਹੀ ਤਾਂ ਅਸੀਂ ਰਾਗਮਾਲਾ ਪੜ੍ਹਨੀ ਬੰਦ ਕਰ ਦਿਆਂਗੇ. So the Sangat did an ardas. Guruji, Sobha Singh says Ragmala is not Bani. If what he says is not true, let him be struck dumb that he cannot do this Nindya ever again. And if he says, and what he says is true, that it is not Bani, it is not part of Guru Granth Sahib Ji Maharaj, then let him be healthy for the next 1 year. And if in 1 year later we find he is still healthy and normal, then we will stop reading Ragmala. 1 week later, Sobha Singh became dumb. He was struck dumb. He became very ill. ਤੇ ਮੰਜੇ ਤੇ ਪੈ ਗਿਆ. After a few months of being in the sick bed, he called the Sangat over, some members of the Sangat over, and ਲਿਖਤੀ ਤੌਰ ਤੇ he asked forgiveness from the Sangat ਕਿ ਮੇਰੀ ਭੁੱਲ ਬਖਸ਼ਾਓ. So the Sangat got again together and did ardas.
कि गुरु जी भाई सोभा सिंह आपकी गलती मानता ते ਉਹਦੀ ਬੇਨਤੀ ਆ ਕਿ ਉਹਨੂੰ ਬਖਸ਼ ਦੇ. He recovered his voice for a short while. A few weeks later he died. Now, as time went on, so that's the first part of Ragmala. As time went on, more and more persons did not accept the Ragmala. Pandit Tara Singh Narotam, Macauliffe, Paikan Singh Naba, Professor Sahib Singh and others do not believe it is Bani, and the debate was kept alive for many years. And since the issue was never laid to rest, in Sikh Red Maryada 1945 it says, Sri Guru Granth Sahib Ji de Paath Sadharan ਜਾਂ ਅਖੰਡ ਪਾਠ ਦਾ ਭੋਗ ਮੁਦਾਵਣੀ ਉੱਤੇ ਜਾਂ ਰਾਗਮਾਲਾ ਪੜ੍ਹ ਕੇ ਚਲਦੀ ਸਥਾਨਕ ਰੀਤੀ ਅਨੁਸਾਰ ਪਾਇਆ ਜਾਵੇ. ਇਸ ਗੱਲ ਬਾਬਤ ਪੰਥ ਵਿੱਚ ਅਜੇ ਮਤਭੇਦ ਹੈ. ਇਸ ਲਈ ਰਾਗਮਾਲਾ ਤੋਂ ਬਿਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖਣ ਦਾ ਛਾਪਣ ਦਾ ਕੋਈ ਹਿਆ ਨਾ ਕਰੇ. Now what the Sikh Red Maryada did was, they took the easy way out. They made no decision and said, look, if according to the local tradition of that particular Gurdwara, if it is to read without Ragmala, okay, you read. But if the tradition is to read with Ragmala, then you conclude it by reading Ragmala. And they made no decision. Actually, it's a terrible decision because it actually divides the Pantha. It's neither here nor there. So it's necessary for us as Sikhs to go into Ragmala. One of the major criticisms against Ragmala is that the word Nanak does not appear in Ragmala. Now, that argument is actually without any merit. There are many sloks, very shabds in Guru Granth Sahib Ji Maharaj where the word Nanak doesn't appear. Even in Japji Sahib, you will find the word Nanak appears 39 times. There are 7 paudis where the word Nanak is not used in the 40 paudis, 38 paudis and 2 sloks of Japji Sahib Ji. There are 7 paudis where the word Nanak does not appear. And in fact, another criticism of Ragmala is that it just says Ek Oankar Guru Prasad and it's not stated who is the Guru Sahib, whether it's Mehala Pehla, Mehala Duja, Mehala Tija, it's not stated here. When we look at Japji Sahib also doesn't tell us it is Mehala Pehla. But we all assume, because it appears at the beginning of Sri Guru Granth Sahib Ji, that it is written by Guru Nanak Dev Ji Panch. And the other criticism against Ragmala is that the numbering, there are 6 paragraphs there are 12 pade, and in all the 12 pade there, the numbering is 1, 1, 1, 1, not 1, 2, 3, just like the shabds. Ek, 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 which is not consistent with the numbering of Sri Guru Granth Sahib Ji. I will come to that later. And the other criticism against Ragmala is that there is nothing about God, only about Rags. Another criticism is that out of the Ragmala, 8 out of 31 Rags are not mentioned in Ragmala. 8 Raag, 31 Raga vichon, Ragmala de vich nahi gine gaye, na dase gaye. Raag Bihagda, Raag Vadhans, Raag Maj, Raag Jaitsri, Raag Ramkali, Raag Tukhari, Raag Prabhati, te Raag Jai Javanti, Raag Mali Gauda. ਇਹ ਸਾਰੇ ਰਾਗਮਾਲਾ ਦੇ ਵਿੱਚ ਨਹੀਂ ਗਿਣੇ ਗਏ. Now, in reply to all these criticisms, I share with the Sangat. Okay, see, after Guru Sahib, the Jyoti Jyot, Guru Gobind Singh Ji Jyoti Jyot in 1708, Baba Deep Singh, who was in Damdama Sahib, had prepared 4 copies of the Damdami bead, which was the bead prepared by Guru Gobind Singh Ji Maharaj. He had prepared 4 copies of the Damdami bead, and these 4 copies
of course they were handwritten at that time, which was sent to 4 different takhts. One Damdami bead is Damdama Sahib. One was sent to Anandapur Sahib. One was sent to Patna Sahib. And one was sent to Akal Takht Sahib. There are 4 beads. In all these 4 beads prepared by Baba Deep Singh, Ragmala is present. So it's not as if Ragmala just was plucked out of the blue. It is present in the 4 beads. This is contemporaneous. Very soon after preparation of the finals recension of Sri Guru Granth Sahib Ji's Roop, Baba Deep Singh Ji prepared 4 Roops of Guru Granth Sahib Ji, handwritten, and all of them have Ragmala in it. The other thing which needs to be considered is, in the Kartarpuri bead, which was prepared by Guru Arjan Dev Ji Padsha, see, the Kartarpuri bead has got a total of 974 pages. 974 angane Sri Kartarpuri bead de, Poti Sahib de. And as we go to the bead, those who have viewed the bead, Professor Jodh Singh, Professor Sahib Singh, Professor, a lot of other Sikhs who have been, over the years, Professor Teja Singh, they have been lucky enough to be able to view the Kartarpuri Swaroop bead. They tell us that as you go to the Bhai Daljit Singh, Bhai Daljit Singh was the head of the Institute of Sikh Studies in Chandigarh. He has passed away. He has written a book, The Authenticity of the Kartarpuri Bead. And it is stated very clearly that ਜਦੋਂ ਆਪਾਂ ਕਰਤਾਰਪੁਰੀ ਬੀੜ ਦੇ ਆਪਾਂ ਸਰੂਪ ਦੇ ਆਪਾਂ ਦਰਸ਼ਨ ਕਰਦੇ ਨਾ, there are certain rags, for example, Raag Sort, Raag Vadhans. Towards the end of the rags, there will be 1, sometimes 2 pages which are left blank. Because you must remember, this was a manuscript. Guru Arjan Dev Ji was preparing a swaroop and he was collecting shabds from all over. So it is natural that there will be some space left over. Je koi shabd aa gaya and the Guru sees ke Turki Bani, he will include it. So there were places which were left blank. When we come to 974, you will find Mundavani appears at 973. Slok Mehala Panjma appears at 973. Then there is a little bit of space blank. Then we have 974, page 1, 974, page 2. Because the Kartarpuri bead has got 2 pages together always. 9741, it's 901, 902, 903, 1, 903, 2, 904, 1, so 9741 is blank. 9742 has got Ragmala in it. Now, in the Kartarpuri bead, see the Guru Sahibs, I need to speak a bit at length about this because any chagde paya hoya, it's necessary to clarify as best as I can with the Guru's kirpa. It was the practice of the Guru Sahibs na, ਜਦੋਂ ਵੀ ਕੋਈ ਹੁਕਮਨਾਮਾ ਲਿਖਦੇ ਸੀਗੇ ਜਾਂ ਰਹਿਤਨਾਮਾ ਲਿਖਦੇ ਸੀਗੇ ਨਾ ਸੰਗਤਾਂ ਨੂੰ, like when Guru Hargobind Ji told the Sangat ਕਿ ਅੱਗੇ ਤਾਂ ਤੁਸੀਂ ਜੋ ਵੀ ਭੇਟਾ ਹੁੰਦੀ ਸੀ ਸੰਗਤ ਵਿੱਚ ਨਾ, ਹੁਣ ਤੁਸੀਂ ਘੋੜੇ ਵੀ ਲਿਆਇਓ, ਹਥਿਆਰ ਵੀ ਲਿਆਇਓ. Now that hukamnama written by Guru Hargobind Ji is over 2 pages, and at the back of, after his signature on the second page, the Gurus always used to write the number of pages 2 and circle it. Ke a hukamnama is 2 ang ne, so that nobody could intersperse any spurious pages in it. So that was the practice of the Gurus. The Kartarpuri bead, when it was installed in Sri Harmandir Sahib Ji on 30th August 1604, it is written most probably in the handwriting of Bhai Gurdas Ji. It is written, what is the contents of the bead? It says, Sun 1661,
which is 1604, because this is the Bikrami calendar. Miti padon vadi ek pothi lik pਹੁੰਚੇ, pothi lik ਪਹੁੰਚੇ, pothi ek ਪਹੁੰਚੇ, ਸਾਰੇ ਪਤਰੇ Guru Babe Ji de 974. It is written there in the Pothi Sahib. There are 974 pages in this Pothi Sahib, and on page 9742 is Ragmala. So it cannot be that Ragmala is put in by somebody else. Now, the Ragmala is actually, when we read Ragmala, it says, Raag ek sang panch barangan sang alap hai atho nandan. There is one Raag, and we have panch barangan, 5 wives, Ragniya. Sang alap hai atho nandan. And from these 5 Ragnis, there are further 8 Ragnis, sub-Ragnis, which are known as the children, the sons of the 5 Ragnis, atho nandan. Pratham Raag Pairo vai karhi. The first Raag which are here is Paro. Pancha Ragni Sang Uchrahi. And this Paro Rag is being sung together with 5 other Ragnis. Pratham Parvi Bilavli Punyaki Gave Bangli Punasleki Kepe Bari. Now comes the turn of Aslekhi Rag. E Paro ki Pancho Nari. Pancham Hark Disak Sunave. I hear now the 5 sounds of Pancham, Hark and Disak. Pancham, Hark, Disak, Sunave. Bangalam, Mad, Madhav, Gave. I can hear Bangalam, Mad and Madhav being sung. So, as we read Ragamala, it would appear that most probably is one of the Bhagats who has gone deep inside and is listening to Anadvaje being resounded inside. Say Anadvaje, because he is saying the way it is worded, ke mainu suna reha, koi ga reha va. It is not external rags. Andarle raag bani vich thaan te likhya ke before Rab de darshan hunde na Anadvaje tenu sunange andro gunjange. So most probably it is by one of the Bhagats, or could be one of the Guru Sahibs also. The way it is worded, ke andarle jede Anadvaje a ਉਹਨਾਂ ਦੀ ਇਹ ਰਾਗਮਾਲਾ ਵਾ, and it is a fascinating piece of work. Of course, it is not talking about God himself, it's talking about the Raag, Ragniya, the rags which accompany the Shabads which are sung at God's court. And the Ragmala gives 6 major rags. Each rag has got 5 wives and 8 sons, and 30 Ragnis and 48 sons. The total, when you make up Khast Rag Ungaye, Sang Ragni 30, Sabha Putra Ragan ke 18, 10, 20, you will find the total comes to 84, which is a mystical number, about 84 lakh June. And as I said, the manner in which Ragmala is worded becomes clear. It is recorded by someone who is listening to various rags being unfolded. And the pronouns and the verbs which are used are karhi, ucharhi, gave, sunave, alape, uchari, gai, milavhi, alapi. And the word gayan patr. Gayan patr means jade change porshua ugareya. The saintly ones are singing these rags. The ear is keenly listening to Anadvaje. In all humility, I respectfully feel that some Bhagat or even the Guru Sahibs heard the Anadvaje and recorded it as they unfolded. And the figure 111 makes sense because jo bhi Anadvaje vajre andar na, wo gunj reha, wo ek to hi vaj reha. They are all resounding from the one Lord. He is the doer. He is the Vaja himself. In Japji Sahib we are told, Vaje tere naad anek asankha kete tere vavan hare.
Kete tere raag pri so kahiye, kete tere gaun. So it's a mala of all the Anandavaje heard by that Bhakt Sahib or Guru Sahib as they have recorded it. And finally, I come to the issue of Kavi Alam. Now this is a very important aspect also. Kavi Alam. Alam Kavi was a poet. Ek Kavi siga. And he has written a poem called Madhavnal. Now, Madhavnal and Kam Kundala. When we go into Hindi and Sanskrit literature, there's a very old story, folk story, which starts in the 9th century. Almost more than 1,000 years ago. It's a story between Madhavnal and Kam Kundala. They are historical figures. There's a fort which is in Karnataka state, if I'm not mistaken, which is an abandoned fort, which was built by the king at that time, which records this love story between Madhavnal and Kam Kundala. Now, Madhavnal was a very famous poet, bada changa kavi siga te raga de vich nipun siga. He was an expert in rags, in music. He was so good in music that ਜਦੋਂ ਵੀ ਕੋਈ ਰਾਗ ਜਾਂ ਕੋਈ ਗੀਤ ਗਾਉਂਦਾ ਸੀ ਨਾ, anyone listening to him used to get entranced. The ladies used to swoon when they used to hear him. When he came to the court of Raja Madhavnal, when he came to the court there was a dancer there by the name of Kam Kundala. The charms of his music did not work on her. He got enticed by her. So, there's a folk story about their love story, which has been written in Sanskrit from the 9th century. So, 10th century, 11th century, 12th century. It's been written over the years. In 1583, 21 years before Pothi Sahib, one Kavi by the name of Alam wrote a story in Sanskrit, because when you have a folk story, it will be written by many different people. They will add in a few verses here. They will tell the story with their own insights and they will spice it up with a lot of side stories and different words. So 1583 they were 21 years before Pothi Sahib. There is a poem in Sanskrit written by Kavi Alam. And it is stated by a lot of the scholars that Kavi Alam in 1583 has written the Ragmala in one of his poems, which is almost the same as the Ragmala in Guru Granth Sahib Ji. This is about 21 years before Pothi Sahib was prepared. But when you go further so bada rola pe gaya कि कवि आलम ने पहले लिख लिया रागमाला, so somebody has simply copied from the love poem that story and put into the Guru Granth Sahib Ji, so it cannot be part of Guru Granth Sahib Ji. But when we look closely, when we check the historians, Surinder Singh Kohli and a few other historians who have gone through what these scholars are talking about, that 1583 is written in Sanskrit. In 1663, one Kavi by the name of Jodh translated that story by Kavi Alam into Hindi. From Sanskrit, he translated the story by Kavi Alam into Hindi in 1663. Almost 60 years after Pothi Sahib. In that translation into Hindi, Kavi Jodh has put in the Ragmala.
in the original Sanskrit version, there is no Ragmala. In the translated version, there it is stated that this is a translation of a 1553 work, 1583 work. So they have all assumed that 1583, the Sanskrit version also has got Ragmala. No. Scholars have seen that the 1583 Sanskrit work doesn't have Ragmala. This new Kavi Jodh in 1663 has translated the Sanskrit version into Hindi, and as he is translating, he has added the Ragmala into one of the scenes there, and he himself admits, Kavi Jodh admits, कहंदा कि जो मैं लिखिया ना हिंदी विच मैं तर्जमा किया संस्कृत तो कई चीज़ां मैं आप दियां लिखियां, कई चीज़ां मैं वो संस्कृत दी कृत तो लिखियां वा, कई चीज़ां मैं चोरी करके लिखियां वा. This is what he says. He says, कश अपनी कश प्राकृत चोरो या शख्स के अक्सर जोरो. किश अपनियां किश लोकां तो ला के मैं चोरी करके इहदे विच मैं इस स्टोरी विच दर्ज कीती आ, या शख्स कर अक्षर जोड़ इदां करके मैं आपदे अक्षर जोड़े आ in this translated version. So, Sangat Ji, my respectful view, Guru Granth Sahib Ji Maharaj Ji Hajuri बैठे हम, it is the translated version in 1663 by Kavi Jodh, which has got the Ragmala, which is long after the Pothi Sahib has come into existence. So it is not, Ragmala was existing before Pothi Sahib. Ragmala only came into existence after Pothi Sahib was installed in Harmandir Sahib, and somebody would have heard it probably during Guru Gobind Singh Ji, jo 52 kavi hunde sige, he would have heard it from the 52 kavis, put it into memory, and 1663 he would have written about Ragmala in one of the translated works. So Sangat Ji, in my respectful view, Ragmala is part of Sri Guru Granth Sahib Ji. It is not Gurbani as such. It is again as I said, बड़ी निम्रता दे विच बेनती आ कि ये रागमाला जिथों दास नूं पता ये अंदरले ਜਿਹੜੇ ਅਨੰਦ ਵਾਜੇ ਆ ਉਹਨਾਂ ਦੀ ਗੂੰਜ ਨੂੰ ਸੁਣ ਕੇ ਕਿਸੇ ਭਗਤ ਸਾਹਿਬ ਨੇ ਜਾਂ ਗੁਰੂ ਸਾਹਿਬ ਨੇ ਇਹ ਰਾਗਮਾਲਾ ਲਿਖੀ ਆ ਤੇ ਇਹ ਰਾਗਮਾਲਾ ਕਿਤੇ ਬਾਹਰੋਂ ਨਹੀਂ ਕਿਸੇ ਨੇ ਲਿਆਂਦੀ ਪੋਥੀ ਸਾਹਿਬ ਦੇ ਵਿੱਚ ਬਿਰਾਜਮਾਨ ਵਾ ਜਿਹੜੇ ਚਾਰ ਸਰੂਪ ਜਿਹੜੇ ਹੱਥ ਲਿਖਤੀ ਸਰੂਪ ਨੇ ਬਾਬਾ ਦੀਪ ਸਿੰਘ ਜੀ ਦੇ ਉਹਨਾਂ ਦੇ ਵਿੱਚ ਵੀ ਬਿਰਾਜਮਾਨ ਵਾ ਹੋਰ ਕਿਸੇ ਨੇ ਨਹੀਂ ਬਾਹਰੋਂ ਲਿਆਣ ਕੇ ਪੋਥੀ ਸਾਹਿਬ ਦੇ ਵਿੱਚ ਦਰਜ ਕੀਤੇ ਕਮਿੰਗ ਇਨਟੂ ਸੋ गोइंग इनटू रागमाला राग एक संग पंच ब्रंगन संग अलापे आठो नंदन प्रथम राग पैरो वै कर ही पंच रागनी संग उचरही प्रथम पैरवी बिलावली पुण्या की गावे बंगली पुन असलेखी की पे बारी ये पैरों की पांचो नारी पंचम हर दिसाक सुनावे बंगाल मद माधव गावे. यू फाइंड द फिगर 1. सो गुरु जी रागमाला दे विच इदां लिखिया कि the first rag which is being spoken of, Pratham Rag Pairo Vai Karhi. See, another big argument is Guru Granth Sahib Ji da jehda pehla rag wa Sri Rag wa, ethe Pratham Rag is Pairo. Nobody is comparing this Ragmala with the rags in Sri Guru Granth Sahib Ji. As I said, ਇਹਦਾ ਅੰਦਰਲੀ ਜਿਹੜੀ ਗੂੰਜ ਵਾ ਅਨੰਦ ਵਾਜਿਆਂ ਦੀ ਕਿਸੇ ਭਗਤ ਸਾਹਿਬ ਨੇ ਲਿਖ ਲਈ ਆ. So he is talking about anand vaje which are resounding within him. Then the second one comes, Lalt Bilavar Gavi Apni Apni Panch Asputar Pairav Ke Gave Gayan Patar. Dutiya, the second set of rags, Mal Kosak Alape. I can hear Mal Kosak resounding within me. Sang Ragni Pancho Thape, and together with the 5 Ragnis, Gond Kariyar Dev Gandhari Gandhari Si Hoti Uchari Tanasri E Pancho Gai. माल राग कौसक संगलाई मारू मस्तंग मेवारा प्रबचन कौसक ओ बारा खोखट अपौराण गाय अष्टमाल कौसक संगलाई. Again the figure 1. All these are names of rags and ragnis and their puttras. Punyayo Hindol.
As you can see the way it is written, पुण्य आयो हुण हिंडोल आ गया. हिंडोल राग दी कोई अंदरों ध्यान ला के सुन रहा, हुण हिंडोल राग आया हुआ. पुण्य आयो हिंडोल पंचनाथ संग अस्त्रसुत उठे तान कलोल गायन तार मिलावी तेलंगी देव करी आए बसंती संदूर सुहाई सहस ही ले पार जा संग लगाई पांजो आर जा सुरमानंद पास कर आए. I can hear them coming. चंद्र बिंब मंगलन सुहाय सरस बानो आय बिनोदा गावे सस बसंत कमोदा अष्टपुत्र में कहे सवारी पुण्य आई दीपक की बारी. Now comes the turn of Deepak to resound itself. कछेली पट मंजरी टोडी कही आलाप कामोदी और गुजरी संग दीपक के थाप. The figure 1. मोड़ के the figure 1 is used. कालंका कुंतल और रामा कमल कुसुम चंपक के नामा गौरा और कान राख ले आना अष्टपुत्र दीपक के जाना. सब मिल श्री राग में गावे पांचों संग बरंगन लावे बैरारी कर नाटी तरी गवरी गावे आसावरी ते पाचे सिंधवी आलापी श्री राग सो पांचों थापी. अगेन द फिगर 1. ये सारे राग ते रागनियां ते उन्हां दे पुत्रां दे नाम दिते आ. सालू सारग सागरा और गोंड गंभीर अष्टपुत्र श्री राग के गोंड कोंब हमीर. खष्टम मेघ राग वे गावे खष्टम में शेमा मेघ राग वे गावे पांचों संग बरंगन लावे सोर गोंड मलारी तुनी पुन गावे आसा गुण गुणी. ऊंचे सुर सुहो पुन कीनी मेघ राग सो पांचो चीनी बैरादर गजर के दारा जब लितर नट और जल तारा पुन गावे शंकर और श्याम. पुन गावे हुण गा रहे आ कोई अंदर ध्यान त्यार के दस रहा. मेघ राग पुत्रन के नामा खष्ट राग उन गाय संग रागनी 30 सब है पुत्र रागन के 18 10 20. हाँ जी संगत जी, that is my humble views on Ragmala, and my view is again that Ragmala is part of Sri Guru Granth Sahib Ji Maharaj and it should be read at every recital. Hanji Sangat Ji, we have concluded the vichar of Sri Guru Granth Sahib Ji Maharaj Di Bani, and I have requested, as we have completed vichar of Sri Guru Granth Sahib Ji Di Bani, we started this Shabad Veechar almost 5 years ago, 4.5 years ago. I've requested 2 members of the Sangat, one from the ladies and one from the men, to come forward and to share their short views in Shukrana of the Sangat and Shukrana of Guruji. Can I request Madam Jaswan Kaur to please come and say a few words, please? Okay. Can put up the thing a bit. Can put up the screen a bit. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਸੰਗਤ ਜੀ, ਸਭ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ. ਗੁਰੂ ਜੀ ਦੀ ਮਿਹਰ ਦਾ ਸਦਕਾ ਸੰਗਤਾਂ ਨੂੰ ਇਸ ਦਰਬਾਰ ਵਿਖੇ ਜੁੜਨ ਦਾ ਇਸ ਵਾਰਸਮਾ ਬਖਸ਼ ਹੋਇਆ ਹੈ. ਭਾਈ ਮਨਜੀਤ ਸਿੰਘ ਦਾ ਧੰਨਵਾਦ, ਜਿਨ੍ਹਾਂ ਨੇ ਗੁਰਬਾਣੀ ਵਿਚਾਰ ਆਰੰਭ ਕਰਨ ਦਾ ਉਪਰਾਲਾ ਕੀਤਾ ਤੇ ਸੰਗਤਾਂ ਨੂੰ ਨਾਮ ਨਾਲ ਜੋੜਿਆ ਹੈ. ਪਿਛਲੇ ਤਕਰੀਬਨ 10 ਸਾਲ ਤੋਂ ਹਰ ਸੋਮਵਾਰ ਸੰਗਤਾਂ ਇੱਥੇ ਇਕੱਤਰ ਹੋਈਆਂ ਹਨ ਤੇ ਲਾਹਾ ਪ੍ਰਾਪਤ ਕਰ ਰਹੀਆਂ ਹਨ. ਇਸ ਸਤਸੰਗ ਦਾ ਸਦਕਾ ਸਾਨੂੰ ਪਰੇ ਦਰਬਾਰ ਵਿੱਚ ਬਾਣੀ ਗਾਇਨ ਕਰਨ ਤੇ ਵਿਚਾਰਨ ਦਾ ਹੌਸਲਾ ਮਿਲਿਆ ਹੈ. ਇਹ ਅਨਮੋਲ ਰਤਨ ਗੁਰੂ ਜੀ ਨੇ ਸਾਡੀ ਝੋਲੀ ਵਿੱਚ ਪਾਇਆ ਹੈ ਤੇ ਨਾਲ ਨਾਲ ਸੰਗਤਾਂ ਨੂੰ ਦਰਬਾਰ ਸਾਹਿਬ ਦੀ ਸੇਵਾ, ਲੰਗਰਾਂ ਤੇ ਬਰਤਨਾਂ ਦੀ ਸੇਵਾ ਕਰਨ ਦਾ ਵੀ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ. ਵਾਹਿਗੁਰੂ ਜੀ ਦਾ ਫਰਮਾਨ ਹੈ ਸੱਚੇ ਪਾਤਸ਼ਾਹ. ਰਾਗ ਵਿਹਾਗੜਾ ਵਿੱਚ ਗੁਰੂ ਅਮਰਦਾਸ ਜੀ ਵਿਖਿਆਨ ਕਰ ਰਹੇ ਨੇ. ਆਪੇ ਵਿੱਚ
आपे धरती आपे राग, आप जमाए पिसावे, आपे पकावे, आप पांडे दे परोसे, आपे ही बह खावे, आपे जल आपे है शिंगा, आपे चुली परावे, आपे संगत सद बहाले, आपे विदा करावे, जिसनों कृपाल होए हर आपे तिसनों हुक्म मनावे। संगत जी इस पौड़ी नूं विचारदे हां जिथे गुरु जी ने सानू संगतां नूं इत्थे सच्चे पातशाह इकੱਤਰ ਕੀਤਾ है ते सहज पाठ ਦੀ ਸੰਪੂਰਤਾ ਦੀ ਖੁਸ਼ੀ ਹੈ। ਉਡੀਕ ਸੀ ਸਹਿਜ ਪਾਠ ਦੀ ਸੰਪੂਰਤਾ ਦੀ, ਅੱਜ ਸੰਪੂਰਤਾ ਹੋਈ ਹੈ ਦਾਤਾ। ਨਾਲ ਨਾਲ ਸੰਗਤਾਂ ਦੇ ਦਿਨਾਂ 'ਚ ਉਦਾਸੀ ਵੀ ਹੈ। ਅੱਜ ਗੁਰੂ ਜੀ ਸੰਗਤਾਂ ਨੂੰ ਵਿਦਾ ਕਰ ਰਹੇ ਹਨ। ਉਮੀਦ ਰੱਖਦੇ ਹਾਂ ਕਿ ਗੁਰੂ ਜੀ ਫਿਰ ਸੰਗਤਾਂ ਨੂੰ ਸਦ ਬਹਾਲਣ ਅਤੇ ਵੱਧ ਤੋਂ ਵੱਧ ਸੰਗਤਾਂ ਲਾਹਾ ਲੈ ਸਕਣ। ਸੰਗਤ ਜੀ ਇਹ ਅਨਮੋਲ ਸਫ਼ਰ ਤੈਅ ਕਰਦਿਆਂ ਕਿਸੇ ਵੀ ਵੀਰ ਭੈਣ ਪਾਸੋਂ ਗਲਤੀਆਂ ਭੁੱਲਾਂ ਹੋਈਆਂ ਹੋਣ ਜਾਂ ਕਿਸੇ ਦਾ ਦਿਲ ਦੁਖਾਇਆ ਗਿਆ ਹੋਵੇ, ਆਪਣੇ ਮਾफ़ ਕਰਨਾ। ਗੁਰੂ ਸੰਗਤ ਮਾफ़ ਕਰਨ ਯੋਗ ਹੈ, ਮਾफ़ ਕਰਨਾ ਜੀ ਸੱਚੇ ਪਾਤਸ਼ਾਹ। ਅੱਜ ਦੇ ਅਰਦਾਸ ਬੇਨਤੀ ਹੈ ਦਾਤਾ। ਇਸ ਸੰਗਤ 'ਚ ਬਹਿ ਕੇ ਅਸੀਂ ਸਾਰਿਆਂ ਨੇ ਬਹੁਤ ਲਾਹਾ ਪ੍ਰਾਪਤ ਕੀਤਾ ਹੈ। ਐਂਡ we have learned to be leaders and followers together, and we have also seen teamwork at its best. This is my benti to Sangat Ji. Please accept all the mistakes and move forward as a family. सच्चे पातशाह आप जी दे अगे अरदास बेनती है संगत जी। अज पहली बार मैनू आप जी दे संगत नूं संबोधन करन दा समां मिलिया है। आपने माफ़ करना गलतियां भुल्लां होईयां, किरपा करनी, संगत बख्शण जोग है, पक्ष लेना दाता। वाहिगुरू जी का खालसा, वाहिगुरू जी की फतेह। Thank you, Madam Jaswant. Hanji, Sangat ji, I have also requested a representative from the men to say a few words. I have asked by Pritam Singh ji to address the Sangat in the presence of Guru Sahib. ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ। ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਸੰਪੂਰਨਤਾ ਦੀ ਅਰਦਾਸ ਹੋਣੀ ਹੈ। ਆਰੰਭ ਹੋਏ ਸਹਿਜ ਪਾਠ ਦਾ ਭੋਗ ਪਾਇਆ ਜਾਣਾ ਹੈ। ਇਹ ਸੰਗਤ ਦੀ ਬੜੀ ਅਚਰਜ ਗੱਲ ਇਹ ਹੈ ਕਿ ਇਹ ਆਰੰਭ ਕੀਤੇ ਹੋਏ ਸਹਿਜ ਪਾਠ ਤੋਂ ਸੰਗਤਾਂ ਨੇ ਆਪ ਹੀ ਸੇਵਾ ਕੀਤੀ ਹੈ, ਸੰਗਤਾਂ ਨੇ ਆਪ ਹੀ ਬਾਣੀ ਪੜ੍ਹੀ ਹੈ, ਸੰਗਤਾਂ ਨੇ ਆਪ ਹੀ ਰਲ ਮਿਲ ਕੇ ਸਾਰੇ ਕਾਰਜ ਨਿਭਾਏ ਨੇ ਅਤੇ ਸੰਗਤਾਂ ਵਿੱਚੋਂ ਵੀ ਸਤਸੰਗੀ ਦੇ ਰਾਹੀਂ ਇਹ ਉਪਰਾਲਾ ਹੋਇਆ ਕਿ ਉਸ ਦੀ ਵਿਆਖਿਆ ਕੀਤੀ ਗਈ ਹੈ। ਰਲ ਮਿਲ ਕੇ ਸਾਰੇ ਕਾਰਜ ਕੀਤੇ ਗਏ ਹਨ। ਉਪਰਾਲਾ ਕਰਕੇ ਸਾਰੀ ਸੰਗਤ ਦਾ ਧੰਨਵਾਦ ਹੈ, ਗੁਰੂ ਮਹਾਰਾਜ ਦਾ ਧੰਨਵਾਦ ਹੈ, ਸ਼ੁਕਰਾਨਾ ਹੈ ਜਿਨ੍ਹਾਂ ਨੇ ਇਹ ਸਮਾਂ ਬਖਸ਼ਿਆ ਹੈ। ਇਹ ਪਹਿਲਾਂ ਪਹਿਲ ਇਹ 1 ਦਸੰਬਰ 2015 ਦੇ ਵਿੱਚ 14 ਦੇ ਵਿੱਚ ਇਹ ਆਰੰਭ ਹੋਇਆ ਸੀ ਟਰਾਇਲ ਰਨ। ਉਸ ਤੋਂ ਉਪਰੰਤ 12 ਜਨਵਰੀ 2015 ਦੇ ਵਿੱਚ ਪਹਿਲਾ ਸਹਿਜ ਪਾਠ ਆਰੰਭ ਹੋਇਆ ਸੀ। ਉਸ ਤੋਂ ਉਪਰੰਤ ਆਈ ਥਿੰਕ ਇਟ ਵਾਸ ਇਨ 5 ਮਈ 2019 ਇਹ ਦੂਜਾ ਪਾਠ ਆਰੰਭ ਕੀਤਾ ਗਿਆ ਸੀ, ਜਿਸ ਦਾ ਅੱਜ ਭੋਗ ਪੈਣਾ ਹੈ। ਸਾਰਿਆਂ ਸੰਗਤਾਂ ਅੱਗੇ ਅਰਦਾਸ ਬੇਨਤੀ ਹੈ ਕਿ ਜੋ ਵੀ ਸਤਸੰਗੀ ਰਲ ਮਿਲ ਕੇ ਕੰਮ ਕਰਦੇ ਸਨ, ਆਪ ਹੀ ਪਾਠ ਕੀਤਾ ਹੈ, ਆਪ ਹੀ ਸੇਵਾ ਕੀਤੀ। ਸੇਵਾ ਕਰਦਿਆਂ ਸੇਵਾਦਾਰਾਂ ਤੋਂ ਹੋਈਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਦੀ ਸੰਗਤਾਂ ਨੇ ਖਿਮਾ ਬਖਸ਼ ਦੇਣੀ। ਬੜੇ ਲੰਮੇ ਅਰਸੇ ਤੋਂ ਸੇਵਾ ਹੁੰਦੀ ਆਈ ਹੈ ਅਤੇ ਇੱਥੇ ਆ ਕੇ ਇੱਕ ਗੱਲ ਮਹਿਸੂਸ ਹੋਈ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ ਕਿ ਇਹ ਪੂਰਾ ਗੁਰੂ ਹੈ, ਇਹ ਸ਼ਬਦ ਰੂਪ ਗੁਰੂ ਹੈ ਜੋ ਸੰਸਾਰ ਦੇ ਇਸ ਭਵ ਸਾਗਰ ਤੋਂ ਸਾਨੂੰ ਸਾਰਿਆਂ ਨੂੰ ਤਾਰ ਸਕਦਾ ਹੈ। ਅੰਗ 136 ਮਾਝ ਮਹੱਲਾ 5ਵਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਸੱਚੇ ਗੁਰੂ ਸ਼ਬਦ ਗੁਰੂ ਪੂਰਾ ਹੈ, ਇਸ ਦੀ ਆਰਾਧਨਾ ਕੀਤੀ ਕੀ ਮਿਲਦਾ ਹੈ? ਕਹਿੰਦੇ ਨੇ ਦਰਗਹਿ ਸੱਚ ਖਰੇ, ਯੂ ਵਿਲ ਬੀ ਜੱਜ ਥਰੂ ਇਨ ਦ ਕੋਰਟ ਆਫ ਦ ਲਾਰਡ। ਹੋਰ ਕੀ ਮਿਲਦਾ ਹੈ? ਕਹਿੰਦੇ ਨੇ ਸਰਬ ਸੁੱਖਾਂ ਨਿਧ ਚਰਨ ਹਰ ਭੋਜਲ ਬਿਖਮ ਤਰੈ। ਸਭ ਤੋਂ ਇਸ ਸੰਸਾਰ ਦੇ ਸਾਈਕਲ ਆਫ ਰੀਇਨਕਾਰਨੇਸ਼ਨ ਤੇਰਾ ਕੱਟਿਆ ਜਾ ਸਕਦਾ ਹੈ।
ਔਰ ਇਸੇ ਅਰਦਾਸ ਬੇਨਤੀ ਦੇ ਨਾਲ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਕਿ ਗੁਰੂ ਸਾਰਿਆਂ ਦੇ ਉੱਤੇ ਕਿਰਪਾ ਕਰੇ ਕਿ ਜੋ ਅਸੀਂ ਮਨੁੱਖਾ ਜਨਮ ਪਾਇਆ ਇਸ ਸੰਸਾਰ ਤੋਂ ਵਿਚਰਦਿਆਂ ਹੋਇਆਂ ਬਹੁਤ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ ਹੋ ਦਿਆਲ ਦਰਸ਼ਨ ਦਿਓ ਆਪਣਾ ਐਸੀ ਬਖਸ਼ ਕਰੀਜੇ। ਸਾਰਿਆਂ ਦੇ ਉੱਤੇ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਦੀ 84 ਕੱਢ ਦੇਵੇ, ਇਸ ਸੰਸਾਰ ਦੇ ਭਵ ਸਾਗਰ ਤੋਂ ਤਰ ਕੇ ਆਪਣੇ ਆਪ ਵਿੱਚ ਸਾਰੀ ਸੰਗਤ ਨੂੰ ਮਿਲਾਵੇ। ਭੁੱਲਾਂ ਚੁੱਕਾਂ ਬੋਲਦਿਆਂ ਤੋਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Does he can distribute? Can distribute? Hanji Singh ji, thank you, Bhai Pritam Singh ji. Singh ji, before we conclude the Sage part by reading the sloks, final sloks, and do part of the Bhog and await Guruji's Hukamnama, with Guruji's permission and kripa, I would like to share some views about the satsang sessions which we had over the last 9-10 years. I've written a short note which I'm distributing to the Sangat. And I will go through the short note. Hanji Singh ji, I read from what I have written here. Gurbani Veechar started at my house on 8 December 2002. There were 5 of us. After a short ardas and hukamnama, Shabad Veechar of every ang of Sri Guru Granth Sahib Ji began in earnest. Bhog of this Sage part, Shabad Veechar, was in 2017. In 2014, some of the regular satsangis, ladies and men, decided to have another Shabad Veechar Satsangat in a Gurdwara setting. So 2014 ਦੇ ਵਿੱਚ ਕਈ ਸਤਸੰਗੀਆਂ ਨੇ ਸੋਚਿਆ ਕਿ ਆਪਾਂ ਇਹ ਸ਼ਬਦ ਵਿਚਾਰ ਜੋ ਆਪਾਂ ਘਰੇ ਕਰਦੇ ਹਾਂ ਜਾਂ ਆਫਿਸ ਵਿੱਚ ਕਰਦੇ ਹਾਂ, ਆਪਾਂ ਕਿਉਂ ਨਾ ਗੁਰਦੁਆਰੇ ਸਾਹਿਬ ਦੇ ਵਿੱਚ ਇਹ ਸ਼ਬਦ ਵਿਚਾਰ ਆਰੰਭ ਕਰੀਏ. After viewing several options, the satsangis decided on Parliament Gurdwara. So on 12th January 2015, we started a Sage part, and the first Hukamnama for the first Sage part, Shabad Veechar, was from Ang 719. The Guru indicated that as you go on this path of Shabad Veechar and sing the Lord's praises, you will face all kinds of challenges, obstacles and even slander. But you must not lose heart. You must not give up the Guru, the gun you have been blessed with. So Guru Sahib ਨੇ ਸਾਨੂੰ ਇੱਕ ਹੁਕਮਨਾਮਾ ਬਖਸ਼ਿਆ ਸੀ ਪਹਿਲੇ ਆਰੰਭ ਸਹਿਜ ਪਾਠ ਦੇ ਵਿੱਚ ਬੈਰਾੜੀ ਮਹਿਲਾ ਚੌਥਾ, ਹਰ ਜਨ ਰਾਮ ਨਾਮ ਗੁਣ ਗਾਵੇ। ਤੇ ਹਰੀ ਦੇ ਜਨ ਬਣ ਕੇ ਰਾਮ ਦੇ ਨਾਮ ਦੇ ਗੁਣ ਗਾਉਣੇ ਆ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਰੁਕਾਵਟ ਕਰੇ ਜਾਂ ਕੋਈ ਨਿੰਦਿਆ ਕਰੇ ਨਾ, ਆਪਣਾ ਗੁਣ ਨਾ ਗਵਾਵੇ। ਤੁਸੀਂ ਇਸ ਉਪਰਾਲੇ ਤੋਂ ਪਿੱਛੇ ਨਹੀਂ ਹਟਣਾ, ਗੁਣ ਗਾਈ ਜਾਣੇ ਆ। ਰਹਾਓ ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵੇ, ਹਰ ਆਪੇ ਹਿੰਮਤ ਦੇਵੇ ਸੁਆਮੀ ਹਰ ਆਪੇ ਬੋਲ ਬੁਲਾਵੇ, ਹਰ ਆਪੇ ਪੰਚ ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੇ, ਜਦ ਨਾਨਕ ਸਤਿਗੁਰ ਮੇਲੇ ਆਪੇ ਹਰ ਆਪੇ ਝਗੜ ਚੁਕਾਵੇ। So the Guru said, you carry on the Shabad Veechar, you leave all the obstacles to me, I will remove the obstacles myself. आपे मैं झगड़ मकाऊंगा. So this first Shabad Veechar of the entire Bani of Sri Guru Granth Sahib Ji took almost 4 years, and Guruji's Hukamnama, the Bhog of the first Sage part, was from Ang 811, Bilawal Mehala Panjma. Guru Sahib ne in this Shabd Bhog of the first Sage part advised the Sangat to continue seva of the Sadguru and to keep ourselves away from Maya
and to renounce those who were considered powerful because of their worldly riches. All the pomp and show of the Sakats, those who chased after energies of Maya, was false and poisonous. One who carried out seva of the Guru in utter humility would be emancipated. Guru ne ਸਾਨੂੰ ਹੌਸਲਾ ਬਖਸ਼ਿਆ, ਤੁਸੀਂ ਨਿਮਰਤਾ ਦੇ ਵਿੱਚ ਮੇਰੀ ਸੇਵਾ ਕਰੋ ਤੇ ਇਸ ਸੇਵਾ ਵਿੱਚੋਂ ਤੁਹਾਨੂੰ ਛੁਟਕਾਰਾ ਮਿਲੇਗਾ, here and hereafter. The coming together in Sangat, the Shabad Veechar session, the various aspects of seva of the Sadguru, be it langar, cleaning the premises, manning the computer to project the money on the screen, ardasa, deg seva, chaur seva, and all other seva, was a blessing from the Sadguru. He set the whole seva and circumstances in motion. Sadguru ne aap hi bant banai. So the Bhog Hukamnama was Bilawal Mehala Pajma. पानी पखा पीस दास के तब होए निहाल, राज मिल्क सिकदारियां अग्नि में जाल, संत जना का शोरा तिस चरनी लाग, माया तारी शतरपत तिन छोड़ो त्याग रहाओ, संतन का दाना रूखा सो सर्व निदान, ग्रह साकत शक्ति प्रकार ते बिखु समान, भक्त जना का लूगरा ओढ़ नगन न होई, साकत सिर पौ रेशमी पैरत पत खोई, साकत सो मुख जोरिया दे विचों टूटै, हर जन की सेवा जो करे इत उत्तै छूटै, सब किछ तुम ही ते होवा आप बंत बनाई, दर्शन भेटत साध का नानक गुण गाई. So in the Bhog Hukamnama, Guruji said, yes, there will be even sakats who will come and try all their riddhiyan siddhiyan, but makes no difference. You stick on to Gurbani Veechar, sing the Lord's praises, and He is the doer. Sab kish tum hi te ho aap bant banai, dasan pet saad ka nanak gun gaye. Wo de gun gai jane. Now the Guru had warned the Sangha to keep away from sakats. 3 times the word sakats is mentioned in the Bhog Hukamnama. Those who dabble in riddhi siddhis and invoke energies of Maya. Repeatedly the Guru told us to be humble, to sing the Lord's praises, and to continue seva of the Sadguru. A second sage part was arranged by the Sangat on 5th May 2019. So this sage part जो आप हम Bhog, this लोग आप हम पढ़ने थोड़े चरणों, was started on 5th May 2019. The Arambh Hukamnama from the Guru told the Sangat, this is a fresh start. You have come to the door of the Almighty, who is all powerful and all capable. Sing the praises of the Shabd Guru and God, and you can be blessed with the essence of divinity. So Guru Sahib ne sanu आख्या सी के recite his name, ਉਹਦਾ ਨਾਮ ਜਪ ਸੰਗਤ ਦੇ ਵਿੱਚ, meditate upon him, ਸਿਮਰਨ ਕਰ. He blesses the humble ones with naam and destroys all pain and suffering. With the naam de ਵਿੱਚ ਸਾਰੀਆਂ ਬਰਕਤਾਂ, is full of all treasures and is exalted, inaccessible and infinite. He cherishes all creation, and as you unite with the Guru, he merges you through the Shabd. As you do seva of the charan, of his Bani, your fears and doubts are eradicated. Cleanse your mind in Satsangat. All fruits are with the Sadguru. Hukamnama jo Guru Sahib ne dasya si na, I have just paraphrased it. Give up material attachments, live in humility. He resides in every heart, and always see him as ever present. The day you forget him, you will cry in pain. The gift of love for his name is the greatest treasure, and this destroys all attachments to Maya. If it pleases him, he will unite the Gurmukhs with himself. Oh, the Jedi Shan, with the radiance, the glory is manifest and can be seen in the earth and the skies. As the Guru showers you with inner contentment and divine love, the tongue will find relish in his name and attain the true purpose of life. Listen to his praises and become truly alive. Remember, the soul which does not have faith in the God will be scorched and burnt. The Lord of infinite virtues, Beyant Gunada Malika, nurtures even the worthless, or Nirgunare Palda, nurtures even the worthless and ungrateful ones, and provides nourishment to all. As one's destiny is perfected, he emerges into the true Shabd Guru. One cannot survive even an instant without him. The word which should be without him. One cannot survive even an instant without him. And those who do not enshrine love for him die daily, crying out in pain. In the final pada of Guruji's
Aram Hukamnama, Guruji told us of the Sikh who has been saved. The Sikh says, he gave me his robe to hold on to and carried me across the world ocean. By his glance of grace, he made me his own. My mind and body have been soothed, nourished by the food of Naam. Nanak says, I enter the sanctuary of the Lord, the destroyer of all sins. So this was the Hukamnama. I will read it. Sort Mehala Panjma, Kar Pehla Ashtpadiyam. Ek Oankar Subsad. Sab jag jine upaya pai, karan kaan samrath. Jo pind jin saja pai, dekar apni vath. Kin kahiye kyun dekhiye pai, karta ek akath. Gur Gobind salaye pai, jiste jape tath. मेरे मन जपे हर भगवंता नाम दान दे जन अपने दुख दर्द का हंता रहा जाके कर सब किसे पाई नौनित परे भंडार तिसकी कीमत ना पवे पाई ऊंचा अगम अपार जी जंत प्रतिपाल दा पाई नित नित करदा सार सतगुर पूरा पेटिए पाई शब्द मिलावनहार सचे चरण श्रीवे पाई पंपो होवे नास मिल संत सभा मन मांझे पाई हर के नाम निवास मिटे अंधेरा अज्ञानता पाई कर्म होए प्रगास गुर बचनी सुख उपजे पाई सफल सतगुर पास मेरा तेरा छोड़िए पाई हो ये सबकी तूर एंड विश एस मैडम जसवंत सेड इट इज बिकम लाइक अ फैमिली मेरा तेरा छोड़िए पाई हो ये सबकी तूर कटकर ब्रह्म पसारे पाई पिखे सुने हजूर जिस दिन विषय पार पाई ते दिन मरिए चूर करण कराउन समर्थो पाई सब कला भरपूर प्रेम पदार्थ नाम है पाई माया मोह विनाश तिस पावे ता मेले पाई हृदय नाम निवास गुरमुख कमल प्रकाशे पाई हृदय होए प्रकाश पर कृपया प्रताप पर पाई मौलिया तरतकाश गुरपुरे संतोख्या पाई ऐनिस लागा पाओ रसना राम रवै सदा पाई साचा साध सुआओ करनी सुन सुन जीवे पाई ने चल पाया थाओ जिस पर तीत ना आवी पाई सो जीड़ा जल जाओ बहुगुण मेरे साहिबे पाई हों तिसके बल जाओ और निर्गुण हरे पालदा पाई दे निथावे थाओ रिच संभाए सास सास पाई गूढ़ा जाका नाओ जिस गुर साचा पेटिए पाई पूरा तिस करमाओ तिस बिन कड़ी ना जीवे पाई सर्व कला भरपूर सास गिरास ना विसरे पाई पेखो सदा हजूर साधु संग मिलाया पाई सर्व भरपूर बिन जिना प्रतीत ना लगी पाई जिना प्रतीत ना लगिया पाई ते नित मरदे चूर अंचल लाय त्राय पाई पौजल दुख संसार करके पास नजर निहालिया पाई कीर्तन अंग पार मन तन शीतल होया पाई भोजन नामदार नानती सरनाग दी पाई जय किलविक काटनहार. After this Hukamnama, the Shabad Veechar of every Ang of Sri Guru Granth Sahib Ji Maharaj began for the second time, and which was completed just now. I was blessed to do the seva until Ang 448, where Raag Bihagra Mehala Chautha starts. Due to my ill health, Bhai Jaswant Singh Ji took over. This was also the very trying period of COVID-19 for many months, and many satsang sessions were suspended. With Guruji's kirpa, I was able to totter back into seva from Ang 876 onwards. It has been an amazing journey for all the satsangis and sevaks of the Monday Shabad Veechar sessions at Parliament Gurdwara. And to my observation, all satsangis and sevaks tried their best to do their seva in compliance with Guruji's divine views on seva. Guruji seva te sevਕਾਂ ਬਾਰੇ ਇਦਾਂ ਕਹਿੰਦੇ ਆ ਪੌੜੀ ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ ਉਨੀ ਮੰਦੇ ਪੈਰ ਨ ਰੱਖਿਓ ਕਰ ਸੋ ਕਿਰਤ ਧਰਮ ਕਮਾਇਆ ਉਨੀ ਦੁਨੀਆ ਤੋੜੇ ਬੰਦਨਾ ਅਣ ਪਾਣੀ ਥੋੜਾ ਖਾਇਆ ਤੂੰ ਬਖਸ਼ੀ ਸੀ ਅਗਲਾ ਨਿਤ ਦੇਵੇ ਚੜੇ ਸਵਾਇਆ ਵਡਿਆਈ ਵੱਡਾ ਪਾਇਆ. In the long span of time from 2014 till 2023, we lost some beloved satsangis to God's will. Bhai Sangat Singh Ji, Bhai Surinder Pal Singh Ji, Gyani Jaswant Singh Ji, Dr. Meher Singh Ji and many more. All their blessed time spent in satsangat is surely known to the Satguru. Now to put proper closure to all matters, it is necessary to speak of some mundane matters too. As a Sangat, we were funded by money collected from the Sangat themselves.
We have a balance of about 15,000 or so from the money collected from the Sangat. As a token of appreciation to Sikh inside, we shall be giving them 1,000 ringgit. You see, Sikh inside is the camera and the other setup by which these Satsangat sessions are broadcast, and every week or so we have about 1,000 viewers, which is actually quite a lot, and that keeps on being viewed by many more people. So even though as a Sangat we may only gather about 30, 40, 50 people every week, but about 1,000 people actually view what is being vichar in Satsangat here, and Sikh Inside is a vital tool in our parchar. So as a token of appreciation to Sikh Inside, we shall be giving them 1,000 ringgit. A sum of 500 is hereby given by the Sangat to the young man Bhai Manjeet Singh, who diligently mends the camera for Sikh Inside every Monday, rain or shine. And on 16 November 2023, a sum of 13,000 from the 15,000 balance was sent by bank transfer to the Parliament Gurdwara account. A sum of 500 is hereby given by the Sangat to Gyanan Karamjit Kaurji, who sincerely cooperated with the Sangat in all aspects of Seva. Now the balance sum, which was about 1,092 ringgit or so, has been put into the Golak of Parliament Gurdwara as Seva for the Ramala Sahib and other Seva of the Partha Bhog, which we will be doing shortly. Throughout the years, the Gurdwara committee has been very cooperative, and we had every satsang session without any obstacles. And we record our appreciation to the Gurdwara committee. Sangatji, that concludes my address to all of you. I am grateful to the Satguru, Sri Guru Granth Sahib Ji Maharaj, for allowing me to do this seva. The Satguru certainly knows my lowly, worthless state. In conclusion, all I can say as a sevak is that all Sikhs and Satsangis should always be in the Sharan of Sri Guru Granth Sahib Ji, and we should recite, practice and immerse ourselves in the infinite Shabd Guru as stated by Guru Arjan Sahib Ji. Tichar mool na thodi do, jichar aap kirpal, Shabd akhut Baba Nanaka, khai kharch tarmal. So Baba Nanak Dev Ji, Sri Guru Granth Sahib Ji Maharaj, ਦੇ ਜੋ ਸ਼ਬਦ ਵਾ ਉਹਨਾਂ ਨੂੰ ਆਪਾਂ ਖਾਣਾ ਵਾ ਖਰਚਣਾ ਵਾ ਇਹ ਧਨ ਮਾਲ ਅਸਲ ਹੀ ਸਾਡਾ ਧਨ ਮਾਲ ਵਾ ਹਾਂਜੀ ਤੇ we will now in a short while do the Bhog of Sri Guru of the Sage part. I call upon a senior member of the Satsang by Indrajit Singh to hand out the various sums of money to the persons I mentioned just now. By Indrajit Singh, please. Hanji Bhai Indrajit Singh Ji, can we call the representative from Sikh Inside to come and collect the first payment, please? Hanji. So Nihal, Sat Sri Akal. Hanji Sangat Ji, the second envelope is in appreciation of this young man, Bhai Manjeet Singh. 500 ringgit is given to him by the Sangat for being present here every week, rain or shine. He has done an excellent job. Hanji. So Nihal, Sat Sri Akal. And I call upon the Gyanan Mata Karamjit Kaur to come forward to receive an appreciation of, as a token of appreciation from the Sangat.
ਸਤਿ ਸ੍ਰੀ ਅਕਾਲ। ਥੈਂਕ ਯੂ ਭਾਈ ਜੀ। ਹਾਂਜੀ ਸੰਗਤ ਜੀ, we will now, Bhai Jaswinder Singh Ji will read the final sloks, part of Bhog, and then we will do the ardas and then wait eagerly for Guruji's Hukamnama. Hanji. ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਸ੍ਰੀ ਵਾਹਿਗੁਰੂ ਜੀ। ਤਿਚਰ ਮੂਲ ਨਾ ਥੁੜੀ ਦੋ, ਜਿਚਰ ਆਪ ਕਿਰਪਾਲ ਸ਼ਬਦ ਅਖੁੱਟ ਬਾਬਾ ਨਾਨਕਾ। ਖਾਹੇ ਖਰਚ ਧਨ ਮਾਲ, ਖੰਭ ਵਿਕਾਦੜੇ ਜੇ ਲਹਾਂ। ਕਿੰਨਾ ਸਾਮੀ ਤੋਲ, ਤਨ ਜੜਾਈ ਆਪਣੇ ਲਹਾਂ। ਸੋ ਸੱਜਣ ਟੋਲ, ਸੱਜਣ ਸੱਚਾ ਪਾਤਸ਼ਾਹ। ਸਿਰਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਆਕਾਰਤ ਕੀਨ। ਕਉ ਨਾਨਕ ਹਰਿ ਭਜ ਮਨਾ, ਜਿਹ ਵਿਦ ਜਲ ਕਉ ਮੀਨ। ਵਿਖਿਆਨ ਸਿਉ ਕਾਹੇ ਰਚਿਓ, ਨਿਮਖ ਨ ਹੋਹੇ ਉਦਾਸ। ਕਉ ਨਾਨਕ ਭਜ ਹਰਿ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਉ ਨਾਨਕ ਭਜ ਔਧ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਉ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨਮੈ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਿ ਤੇ ਉਦਾਹਰਨ ਪੈ ਹਰਨ, ਹਰ ਅਨਾਥ ਕੇ ਨਾਥ। ਕਉ ਨਾਨਕ ਦੇਹ ਜਾਨੀਐ, ਸਦਾ ਬਸਤ ਤੁਮ ਸਾਥ। ਤਨ ਤਨ ਜਿਹ ਤੋ ਕਉ ਦਿਓ, ਤਾਂ ਸਿਉ ਨੇਹ ਨਾ ਕੀਨ। ਕਉ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਤਨ ਤਨ ਸੰਪੈ ਸੁਖ ਦਿਓ, ਅਰਜੇ ਨੀਕੇ ਧਾਮ। ਕਉ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਇ। ਕਉ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਇ। ਜਿਹ ਸਿਮਰਤ ਗਤ ਪਾਈਐ, ਤੇ ਭਜਰੇ ਤੈ ਮੀਤ। ਕਉ ਨਾਨਕ ਸੁਨ ਰੇ ਮਨਾ, ਔਧ ਕਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮਹਿਮਾਨ। ਕਟ ਕਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਉ ਨਾਨਕ ਤਿਹ ਭਜ ਮਨ, ਪਉਨ ਉਤਰੈ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਉ ਨਾਨਕ ਸੁਨ ਰੇ ਮਨ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜੈ, ਕੰਚਨ ਲੋਹ ਸਮਾਨ। ਕਉ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾਂ ਕੈ ਨਹੀਂ, ਬੈਰੀ ਮੀਤ ਸਮਾਨ।
ਕਉ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਪੈ ਕਾਹੂੰ ਕਉ ਦੇਤ ਨੈ ਪੈ ਮਾਨਤ ਆਨ ਕਉ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਜੈ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ ਕਉ ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ ਜੈ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ ਕਉ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ ਜੈ ਪ੍ਰਾਨੀ ਹਉ ਮੈਂ ਤਜੀ ਕਰਤਾ ਰਾਮ ਪਛਾਨ ਕਉ ਨਾਨਕ ਵਉ ਮੁਕਤ ਨਰ ਏ ਮਨ ਸਾਚੀ ਮਾਨ ਪੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ ਕਉ ਨਾਨਕ ਸੁਨ ਰੇ ਮਨਾ ਪਰੈ ਨ ਜਮ ਕੈ ਧਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ ਕਉ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕਉ ਜਾਨ ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਨਿਸ ਦਿਨ ਮਾਇਆ ਕਾਰਨ ਪ੍ਰਾਨੀ ਡੋਲਤ ਨੀਤ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨ ਸੈ ਨੀਤ ਜਗ ਰਚਨਾ ਤੈ ਸੇ ਰਚੀ ਕਉ ਨਾਨਕ ਸੁਨ ਮੀਤ ਪ੍ਰਾਨੇ ਕਛੂ ਨ ਚੇਤਈ ਮਦ ਮਾਇਆ ਕੈ ਅੰਧ ਕਉ ਨਾਨਕ ਬਿਨ ਹਰ ਭਜਨ ਪਰਤ ਤਾਹੈ ਜਮ ਫੰਦ ਜੋ ਸੁਖ ਕਉ ਚਾਹੈ ਸਦਾ ਸ਼ਰਨ ਰਾਮ ਕੀ ਲੇਹ ਕਉ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇ ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ ਕਉ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ ਕਉ ਨਾਨਕ ਬਿਨ ਹਰ ਭਜਨ ਜੀਵਨ ਕਉਨੇ ਕਾਮ ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ ਕਉ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ ਸੁਖ ਮੈਂ ਬਹੁ ਸੰਗੀ ਭਏ ਦੁਖ ਮੈਂ ਸੰਗ ਨ ਕੋਈ ਕਉ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਇ ਜਨਮ ਜਨਮ ਭਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ ਕਉ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ ਦੁਰਮਤ ਸਿਉ ਨਾਨਕ ਫਦਿਓ ਰਾਖ ਲੇਹ ਭਗਵਾਨ ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ ਕਉ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹੋਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿਨ ਮੀਤ ਨਾਨਕ ਮੂਰਤ ਚਿਤਰ ਜਿਉ ਛਾਡਿਤ ਨਾਹਿਨ ਪੀਤ ਨਰ ਚਾਹਤ ਕਛ ਔਰ ਕੀ ਔਰੈ ਭਈ ਚਿਤਵਤ ਰਹਿਓ ਠਗੌਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨ ਕੋਇ
ਕਉ ਨਾਨਕ ਸੁਨ ਰੇ ਮਨ ਹਰ ਪਾਵੈ ਸੋ ਹੋਇ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਕਉ ਨਾਨਕ ਮਨ ਸਿਮਰਤ ਪੂਰਨ ਹੋਵੈ ਕਾਮ। ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ। ਗਰਭ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਜੈ ਪ੍ਰਾਨੀ ਹਰ ਜਸ ਕਹਿਓ ਨਾਨਕ ਤੈ ਜਗ ਜੀਤ। ਜਿਹ ਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਤੈ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਸੁਆਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਨਾਨਕ ਏ ਬਿਦ ਹਰ ਭਜਉ ਇਕ ਮਨ ਹੋਏ ਇਕ ਚਿਤ। ਤੀਰਥ ਬਰ ਤਰ ਦਾਨ ਕਰ ਮਨ ਮੈਂ ਧਰੈ ਗੁਮਾਨ। ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਕਉ ਨਾਨਕ ਏ ਬਿਦ ਭਈ ਤਉ ਨ ਹਰ ਰਸ ਲੀਨ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹਿ। ਨਾਨਕ ਧਿਰ ਹਰ ਭਗਤ ਹੈ ਤਿਹ ਰਾਖੋ ਮਨ ਮਾਹਿ। ਜਗ ਰਚਨਾ ਸਭ ਝੂਠ ਹੈ ਜਾਨ ਲਿਓ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ। ਰਾਮ ਗਇਓ ਰਾਵਣ ਗਇਓ ਜਾਂ ਕਉ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਨੀ ਹੋਏ। ਏ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਦੋਹਰਾ ਬਲ ਛੁਟ ਕਿਉ ਬੰਧਨ ਪਰੇ ਕਛੋ ਨ ਹੋਤ ਉਪਾਏ। ਨਾਨਕ ਗਜ ਜਿਉ ਹੋ ਸਹਾਇ। ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ। ਕਉ ਨਾਨਕ ਏ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਉ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਔਰ ਮੈਂ ਗਹਿਓ ਜਾਂ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਇ। ਰਾਮ ਨਾਮ ਔਰ ਮੈਂ ਗਹਿਓ ਜਾਂ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਇ। ਮੁੰਦਾਵਣੀ ਮਹਿਲਾ ਪੰਜਵਾਂ। ਥਾਲ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਬਸ ਆਧਾਰੋ। ਜੇ ਕੋ ਖਾਵੈ ਜੇ ਕੋ ਪਹੁੰਚੈ ਤਿਸ ਕਾ ਹੋਏ ਉਦਾਰੋ। ਏ ਵਸਤ ਤਜੀ ਨਹਿ ਜਾਈ
ਨਿਤ ਨਿਤ ਰਖ ਔਰ ਤਾਰੋ। ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਓ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਪੈਰੋ ਵੈ ਕਰਹੀ ਪੰਚ ਰਾਗ ਨੇ ਸੰਗ ਚਰਹੀ। ਪ੍ਰਥਮ ਪੈਰਵੀ ਬਿਲਾਵਲੀ ਪੁਨਿਆ ਕੀ ਗਾਵੈ ਬੰਗਲੀ। ਪੁਨਸ ਲੇਖੀ ਕੀ ਭਾਈ ਬਾਰੀ ਇਹ ਪੈਰੋਂ ਕੀ ਪਾਂਚੋ ਨਾਰੀ। ਪੰਚਮ ਹਰਖ ਦੇ ਸਾਖ ਸੁਨਾਵੈ ਬੰਗਾਲਮ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ। ਅਸ਼ਟਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ ਕੌਸਖ ਅਲਾਪੈ ਸੰਗ ਰਾਗ ਨੇ ਪਾਚੋ ਥਾਪੈ। ਗੌਂਡ ਕਰੀ ਅਰ ਦੇਵ ਗੰਧਾਰੀ ਗੰਧਾਰੀ ਸੀ ਹੁਤੀ ਉਚਾਰੀ। ਤਨਾਸਰੀਏ ਪਾਂਚੋ ਗਾਈ ਮਾਲ ਰਾਗ ਕੌਸਖ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ ਪ੍ਰਬਲ ਚੰਡ ਕੌਸਖ ਉਭਾਰਾ। ਖੋਖਟ ਓ ਭੌਰਾ ਨਦ ਗਾਏ ਅਸ਼ਟਮਾਲ ਕੌਸਖ ਸੰਗ ਲਾਏ। ਪੁਨਾਇਓ ਹਿੰਡੋਲ ਪੰਚ ਨਾਰ ਸੰਗ ਅਸ਼ਟ ਸੁਤ। ਉਠੈ ਤਾਨ ਕਲੋਲ ਗਾਇਨ ਤਾਰ ਮਿਲਾਵਹੀ। ਤੇ ਲੰਗੀ ਦੇਵ ਕਰੀ ਆਈ ਬਸੰਤੀ ਸੰਦੂਰ ਸੁਹਾਈ। ਸਰਸ ਹੀਰੀ ਲੈ ਭਾਰਜਾ ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਪਾਸ ਕਰਾਏ ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਨੋ ਆਹੇ ਬਿਨੋਦਾ ਗਾਵੈ ਸਰਸ ਬਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ ਪੁਨਾਈ ਦੀਪਕ ਕੀ ਬਾਰੀ। ਅਛੇਲੀ ਪਟ ਮੰਜਰੀ ਟੋਡੀ ਕਹੀ ਅਲਾਪ। ਕਾਮੋ ਦੀਓ ਗੋਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਔ ਰਾਮਾ ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਕਨਰਾ ਕਲਿਆਣਾ ਅਸ਼ਟਪੁੱਤਰ ਦੀਪਕ ਕੇ ਜਾਨ। ਸਭ ਮਿਲ ਸ੍ਰੀ ਰਾਗ ਵੈ ਗਾਵੈ ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਤਰੀ ਗਬਰੀ ਗਾਵੈ ਆਸਾ ਵਰੀ। ਤੇ ਪਾਛੇ ਸਿੰਧਵੀ ਅਲਾਪੀ ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ। ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸਟਮ ਮੇਘ ਰਾਗ ਵੈ ਗਾਵੈ ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਤੁਨੀ ਉਨ ਗਾਵੈ ਆਸਾ ਗੁਨ ਗੁਨੀ। ਊਚੈ ਸੁਰ ਸੂਹਉ ਪੁਨ ਕੀਨੀ ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਤਰ ਗਜ ਧਰ ਕੇ ਦਾਰਾ ਜਬਲੀ ਤਰ ਨਟਿਓ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ ਮੇਘ ਰਾਗ ਪੁੱਤਰਨ ਕੇ ਨਾਮਾ। ਖਸਟ ਰਾਗ ਨ ਗਾਏ ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ 18 10 20। ਖਸਟ ਰਾਗ ਨ ਗਾਏ ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ 18 10 20। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਰਾਮਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ। ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ। ਸਹਿਜ ਛੇਤੀ ਮਨ ਵਜੀਆਂ ਬਾਧਾਈਆਂ। ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣਾਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਬਸਾਇਆ। ਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ। ਕਾਰਜ ਸਭ ਸਵਾਰਨਾ ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ। ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ। ਜਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰ ਬਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਕਰ ਸੁਭਾਗੇ। ਕਹੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕਉ ਸੇ ਨਾਮ ਹਰ ਕੈ ਲਾਗੇ। ਕਹੇ ਨਾਨਕ ਤੈ ਸੁਖ ਹੋਆ ਜਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੇ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੂੰ ਠਾਕਰ ਤੁਮ ਪੈ ਅਰਦਾਸ। ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਲਕ ਤੇਰੇ। ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਕੋਇ ਨ ਜਾਣੇ ਤੁਮਰਾ ਅੰਤ। ਉਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਤਾਰੀ। ਤੁਮ ਤੈ ਹੋਏ ਸੋ ਆਗੇ ਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖ ਰਾਸਤਾ ਕਉ ਬਿਗਨ ਕਉ ਲਾਗੇ। ਜਾਂ ਕੀ ਪ੍ਰਭੂ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸੇ ਰਾਮਦਾਸੇ ਹੋਈ ਸਹਾਇ। ਹਰ ਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈ ਹੈ ਜਿਸ ਜਿਠਿਆਂ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨੇ ਦਾਵੇ ਥਾਏ। ਸਭ ਥਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਈ ਹੋਈ ਸਹਾਇ।
ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚੁਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੀਆਂ ਚੰਗੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ ਖੋਪਰੀਆਂ ਲਵਾਈਆਂ, ਚੜਖੜੀਆਂ ਤੇ ਚੜੇ ਆਰਿਆਂ ਨਾਲ ਚੁਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ, ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਚ ਪੰਥ ਕੀ ਜੀ, ਸ੍ਰੀ ਸਾਹਿਬ ਜੀ ਕੇ ਸਹਾय ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗੋ ਅਟਲ ਧਰਮ ਕਾ ਜੈਕਾਰ, ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰੂ ਧਰਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਆਸਰਿਆਂ ਦੇ ਆਸਰੇ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਿਤਾ ਪਾਤਸ਼ਾਹ ਆਪ ਜੀ ਹਾਜ਼ਰ ਨਾਜ਼ਰ ਹੋ। ਆਪ ਜੀ ਨੇ ਕਿਰਪਾ ਕਰਨੀ, ਆਪ ਜੀ ਦੇ ਪਿਆਰਿਆਂ ਬੱਚਿਆਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਦਰ ਤੇ ਪ੍ਰਵਾਨ ਕਰ ਲੈਣੀਆਂ, ਗੁਰਪ੍ਰਸਾਦ ਬਖਸ਼ਣਾ ਹੈ ਪਾਤਸ਼ਾਹ। ਆਪ ਜੀ ਦਾ ਦਰ ਦੇ ਉੱਤੇ ਅਰਦਾਸ ਬੇਨਤੀ ਹੈ ਕਿ ਗੁਰੂ ਜੀ ਆਪ ਜੀ ਦੀ ਆਗਿਆ ਅਨੁਸਾਰ ਸਤਿਗੁਰੂ ਜੋ ਸਹਿਜ ਪਾਠ ਕੁਝ ਸਮਾਂ ਪਹਿਲਾਂ ਸੰਗਤਾਂ ਵੱਲੋਂ ਆਰੰਭ ਕੀਤਾ ਗਿਆ ਸੀ, ਉਹ ਪੜ੍ਹਿਆ ਗਿਆ ਅਤੇ ਉਸ ਤੋਂ ਉਪਰੰਤ ਉਸ ਦੀ ਵਿਆਖਿਆ ਕੀਤੀ ਗਈ। ਸਤਿਗੁਰੂ ਬਾਣੀ ਪੜ੍ਹਦਿਆਂ ਵਿਆਖਿਆ ਕਰਦਿਆਂ ਹੋਈਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਪੜ੍ਹੀ ਸੁਣੀ ਬਾਣੀ ਆਪ ਜੀ ਦੇ ਦਰ ਤੇ ਪ੍ਰਵਾਨ ਕਰਨੀ, ਪੜ੍ਹੀ ਸੁਣੀ ਬਾਣੀ ਸੰਗਤਾਂ ਦੇ ਹਿਰਦੇ ਦੇ ਵਿੱਚ ਵਸਾ ਦੇਣੀ। ਸਤਿਗੁਰੂ ਸੱਚੇ ਪਾਤਸ਼ਾਹ ਇਹ ਸਹਿਜ ਪਾਠ ਆਪ ਜੀ ਦੇ ਮਹਾਵਾਕ ਅਨੁਸਾਰ ਆਰੰਭ ਕੀਤਾ ਗਿਆ ਸੀ। ਸੋਰਠ ਮਹੱਲਾ ਪੰਜਵਾਂ, ਸੋਈ ਕਰਾਵੇ ਜੋ ਤੁਧ ਪਾਵੇ, ਮੋਹਿ ਸਿਆਣਪ ਕਛੂ ਨਾ ਆਵੇ। ਹਮ ਬਾਰਕ ਤਉ ਸਰਨਾਈ, ਪ੍ਰਭੂ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਨ ਲਾਗਾ, ਕਰੀ ਤੇਰਾ ਕਰਾਇਆ ਰਾਉ। ਜੀਵ ਜੰਤ ਤੇਰੇ ਤਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੇ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ। ਸ਼ਲੋਕ ਮਹੱਲਾ ਪੰਜਵਾਂ, ਧਰਨ ਸੁਵਰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੋਏ ਲੜੇ ਥੀਏ, ਗੁਰੂ ਨਾਨਕ ਸਤਿਗੁਰੂ ਤੁਠਾ। ਸਤਿਗੁਰੂ ਉਸ ਤੋਂ ਉਪਰੰਤ ਇਹ ਆਰੰਭ ਹੋਏ ਸਹਿਜ ਪਾਠ ਦਾ ਸਤਿਗੁਰੂ ਸੰਪੂਰਨ ਭੋਗ ਪਾਇਆ ਗਿਆ ਹੈ। ਸਤਿਗੁਰੂ ਨੌਵੇਂ ਮਹੱਲੇ ਦੇ ਸ਼ਲੋਕ ਅਤੇ ਰਾਗਮਾਲਾ ਦੀ ਬਾਣੀ ਪੜ੍ਹੀ ਗਈ ਹੈ। ਸਤਿਗੁਰੂ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹੀਆਂ ਗਈਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਪੜ੍ਹਦਿਆਂ ਹੋਈਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਤਿਗੁਰੂ ਇਹ ਸਹਿਜ ਪਾਠ ਪੜ੍ਹਦਿਆਂ ਤੋਂ ਆਪ ਜੀ ਦੇ ਪਾਠੀਆਂ ਤੋਂ ਸਤਿਗੁਰੂ ਕੁਝ ਲੰਬੇ ਅਰਸੇ ਤੋਂ ਬਾਣੀ ਪੜ੍ਹਦਿਆਂ ਸਤਿਗੁਰੂ ਭੁੱਲਾਂ ਚੁੱਕਾਂ ਹੋਈਆਂ, ਸੇਵਾਵਾਂ ਕਰਦਿਆਂ ਰੁਕਾਵਟਾਂ ਪਈਆਂ ਨੇ। ਸਤਿਗੁਰੂ ਆਪ ਜੀ ਨੇ ਮਿਹਰ ਕਰਕੇ ਸਾਰੀਆਂ ਰੁਕਾਵਟਾਂ ਦੂਰ ਕੀਤੀਆਂ ਔਰ ਸੰਪੂਰਨਤਾ ਤੱਕਰ ਇਹ ਪਾਠ ਅੱਜ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇਹ ਸਹਿਜ ਪਾਠ ਸਤਿਗੁਰੂ ਸਾਰੀ ਸੰਗਤ ਵੱਲੋਂ ਆਰੰਭ ਕੀਤਾ ਗਿਆ ਸੀ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਸਤਿਗੁਰੂ ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ਣੀ। ਸਤਿਗੁਰੂ ਸੰਗਤਾਂ ਵੱਲੋਂ ਆਪ ਜੀ ਦੇ ਦਰ ਦੇ ਉੱਤੇ ਸਤਿਗੁਰੂ ਦੇਗ ਅਤੇ ਰਮਾਲੇ ਦੀ ਭੇਟਾ ਕੀਤੀ ਗਈ ਹੈ। ਸਤਿਗੁਰੂ ਇਹ ਮਾਇਆ ਦੇ ਰੂਪ ਦੇ ਵਿੱਚ ਗੁਰੂ ਰੂਪ ਦੇ
ਗੋਲਕ ਦੇ ਵਿੱਚ ਪਾਈ ਗਈ ਹੈ। ਸਤਿਗੁਰੂ ਆਪ ਜੀ ਨੇ ਕਿਰਪਾ ਕਰਨੀ, ਇਹ ਕੀਤੀ ਹੋਈ ਸੰਗਤਾਂ ਵੱਲੋਂ ਸੇਵਾ ਦਰ ਤੇ ਪ੍ਰਵਾਨ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਹੁਣ ਇਸ ਵੇਲੇ ਆਪ ਜੀ ਦੇ ਦਰ ਦੇ ਉੱਤੇ ਆਪ ਜੀ ਨੇ ਕਿਰਪਾ ਕਰਨੀ। ਸਤਿਗੁਰੂ ਆਪ ਜੀ ਦਾ ਪਵਿੱਤਰ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰਨਾ, ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਬਖਸ਼ਣੀ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਨਾਮ ਬਖਸ਼ਣਾ। ਸਤਿਗੁਰੂ ਸੋ ਕੰਮ ਕਰਾਉਣੇ ਜੇ ਤੈਨੂੰ ਪਾਉਂਦੇ ਨੇ, ਸੋ ਨਾ ਕਰਾਉਣੇ ਜੇ ਤੈਨੂੰ ਨਹੀਂ ਪਾਉਂਦੇ। ਜਿੱਥੇ ਰੱਖੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀ। ਸਤਿਗੁਰੂ ਸੱਚੇ ਪਾਤਸ਼ਾਹ ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਫਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਇਰਾ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੇਲੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ख्वार हुए सब मिलेंगे, बचे शरण जो होए। ख्वार हुए सब मिलेंगे, बचे शरण जो होए। जो बोले सो निहाल, सत श्री अकाल। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਤਿਲੰਗ ਮਹਿਲਾ ਚੌਥਾ। ਹਰ ਕੀਆਂ ਕਥਾ ਕਹਾਣੀਆਂ, ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ, ਗੁਰ ਕਉ ਬਲ ਜਾਈਆਂ। ਹਰ ਕੀਆਂ ਕਥਾ ਕਹਾਣੀਆਂ, ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ, ਗੁਰ ਬਲਿਹਾਰੀ ਬਲਿਹਾਰੀ ਗੁਰ ਆਪਣੇ, ਗੁਰ ਕਉ ਬਲ ਜਾਈਆਂ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ ਰਹਾਓ। ਹਰ ਕੇ ਗੁਣ ਹਰ ਭਾਵੰਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕਉ ਹਉ ਵਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਜੋ ਹਰ ਨਾਮ ਧਿਆਏਂਦੇ, ਤੇ ਜਨ ਪਰਵਾਨਾ। ਤਿਨ ਬਿਟੋ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ। ਸਾਹਰ ਤੇਰੀ ਉਸਤਤ ਹੈ, ਜੋ ਹਰ ਪ੍ਰਭ ਭਾਵੈ। ਜੋ ਗੁਰਮੁਖ ਪਿਆਰਾ ਸੇਵੰਦੇ, ਤਿਨ ਹਰ ਫਲ ਪਾਵੈ। ਜਿਨਾ ਹਰ ਸੇਤੀ ਪਿਰਹੜੀ, ਤਿਨਾਮ ਜੀ ਪ੍ਰਭ ਨਾਲੇ। ਓਏ ਜਪ ਜਪ ਪਿਆਰਾ ਜੀਵੰਦੇ, ਹਰ ਨਾਮ ਸੰਭਾਲੇ। ਜਿਨ ਗੁਰਮੁਖ ਪਿਆਰਾ ਸੇਵਿਆ, ਤਿਨ ਕਉ ਘੁੰਮ ਜਾਇਆ। ਓਏ ਆਪ ਛੁੱਟੇ ਪਰਿਵਾਰ ਸਿਉ, ਸਭ ਜਗਤ ਛਡਾਇਆ। ਗੁਰ ਪਿਆਰੇ ਹਰ ਸੇਵਿਆ, ਗੁਰ ਧਨ ਗੁਰ ਧਨੋ। ਗੁਰ ਹਰ ਮਾਰਗ ਦੱਸਿਆ, ਗੁਰ ਪੁੰਨ ਵਡ ਪੁੰਨੋ। ਜੋ ਗੁਰਸਿੱਖ ਗੁਰ ਸੇਵੰਦੇ, ਸੇ ਪੁੰਨ ਪ੍ਰਾਣੀ।
ਤੇ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਣੀ। ਗੁਰਮੁਖ ਸਖੀ ਸਹੇਲੀਆਂ ਸੋ ਆਪ ਹਰ ਭਾਈਆ, ਹਰ ਦਰਗਹਿ ਪਹਿਨਾਈਆਂ ਹਰ ਆਪ ਗਲ ਲਾਈਆਂ। ਜੋ ਗੁਰਮੁਖ ਨਾਮ ਧਿਆਏਂਦੇ ਤਿਨ ਦਰਸ਼ਨ ਦੀਜੈ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਪਾਨ ਸੁਪਾਰੀ ਖਾਤੀਆ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ, ਤਿਨ ਜਮ ਨੇੜ ਨ ਆਵਈ। ਗੁਰ ਸਿੱਖ ਗੁਰ ਪਿਆਰੇ, ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੈ। ਨਾਨਕ ਜਿਨ ਸਤਿਗੁਰ ਭੇਟਿਆ ਰੰਗ ਰਲੀਆਂ ਮਾਣੈ। ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਓ, ਹਉ ਗੁਰ ਵਿਟੋਂ ਸਦਵਾਰਿਆ ਜਨ ਦਿੱਤੜਾ ਨਾਉ। ਸੋ ਧੰਨ ਗੁਰ ਸ਼ਾਬਾਸ਼ ਹੈ ਹਰ ਦੇ ਸੁਨੇਹਾ, ਔ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ। ਜਿਨ ਸੁਣ ਸਿੱਖਾ ਗੁਰ ਮੰਨਿਆ ਤਿਨਾ ਭੁਖ ਸਭ ਜਾਵੀ। ਹਰ ਕਾ ਮਾਰਗ ਆਖੀਐ ਕੋ ਕਿਤ ਬਿਦ ਜਾਈਐ। ਹਰ ਹਰ ਤੇਰਾ ਨਾਮ ਹੈ ਹਰ ਖਰਚ ਲੈ ਜਾਈਐ। ਜਿਨ ਗੁਰਮੁਖ ਹਰ ਆਰਾਧਿਆ ਸੇ ਸ਼ਾਹ ਵੱਡ ਦਾਣੇ। ਹਾਂ ਸਤਿਗੁਰ ਕਉ ਸਦਵਾਰਿਆ ਗੁਰ ਬਚਨ ਸਮਾਣੇ। ਤੂੰ ਠਾਕੁਰ ਤੂੰ ਸਾਹਿਬੋ ਤੂੰ ਹੈ ਮੇਰਾ ਮੀਰਾ। ਤੁਧ ਭਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Guru Ji has concluded the sage part by blessing us all with a hukamnama, and what a fantastically spot on hukamnama it is. Guru Sahibaan ਦਾ ਜੋ ਹੁਕਮਨਾਮਾ ਅੱਜ ਸਾਨੂੰ ਸਾਡੀ ਝੋਲੀ ਵਿੱਚ ਪਾਇਆ ਗੁਰੂ ਸਾਹਿਬਾਂ ਨੇ, ਬਹੁਤ ਕੀਮਤੀ ਹੁਕਮਨਾਮਾ ਹੈ। ਅਤੇ ਇਸ ਹੁਕਮਨਾਮੇ ਦੇ ਵਿੱਚ ਜੋ ਜਿਸ ਮੰਜ਼ਿਲ ਤੱਕ ਆਪਾਂ ਪਹੁੰਚਣੇ ਚਾਹੁੰਦੇ ਸੀਗੇ, ਜਿਹੜੀ ਸਾਡੀ ਮਨ ਦੀ ਮਨੋਰਥ ਸੀ ਕਿ ਨਾਮ ਪਦਾਰਥ ਪਿਆਰ ਦਾ ਪਦਾਰਥ ਅਸੀਂ ਪਾਉਣਾ ਵਾ, ਗੁਰੂ ਸਾਹਿਬਾਂ ਨੇ ਸਾਡੀ ਝੋਲੀ ਵਿੱਚ ਪਾਇਆ ਵਾ। ਐਂਡ ਗੁਰੂ ਜੀ ਸੇਜ਼ ਰਾਗ ਤਿਲੰਗ ਮਹਿਲਾ ਚੌਥਾ ਅੰਗ 725, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਪਾਂ ਹਰ ਹਫ਼ਤੇ ਇਕੱਠੇ ਹੁੰਦੇ ਸੀਗੇ ਹਰੀ ਦੀ ਕਥਾ ਕਹਾਣੀਆਂ ਕਰਨ ਵਾਸਤੇ, ਵਿਚਾਰ ਕਰਨ ਵਾਸਤੇ। ਅਤੇ ਇਸ ਹਰੀ ਦੀ ਕਥਾ ਕਹਾਣੀ ਸਾਨੂੰ ਗੁਰੂ ਨੇ ਮਿੱਤਰ ਬਣ ਕੇ ਇਹ ਸੁਣਾਈਆਂ ਕਹਾਣੀਆਂ, ਰੱਬ ਦੀਆਂ ਕਹਾਣੀਆਂ। ਅਤੇ ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਏ, ਸਦਾ ਹੀ ਸਤਿਗੁਰੂ ਦੇ ਸਦਕੇ ਜਾਈਏ। ਵੀ ਆਲਵੇਜ਼ ਗ੍ਰੇਟਫੁਲ ਟੂ ਦ ਸਤਿਗੁਰੂ ਫॉर ਗਿਵਿੰਗ ਅਸ ਦ ਸਰਮਨ ਆਫ ਦ ਲਾਰਡ। ਐਂਡ ਗੁਰੂ ਇੰਨਾ ਪਿਆਰਾ ਨਾ ਕਿ ਸਾਨੂੰ ਆਪ ਸਦਕੇ ਲਿਆਂਦਾ ਸਤਿਗੁਰੂ ਨੇ ਸਤਸੰਗਤ ਦੇ ਵਿੱਚ। ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਰਹੋ। ਅਤੇ ਵਾਟ ਡਿਡ ਦ ਗੁਰੂ ਗਿਵ ਅਸ? ਗੁਰੂ ਟ੍ਰੇਟਸ ਇਨ ਗੋਡਸ ਐਟਰੀਬਿਊਟ, ਰੱਬ ਦੇ ਗੁਣ। ਐਂਡ ਰੱਬ ਦੇ ਗੁਣ ਰੱਬ ਨੂੰ ਪਿਆਰੇ ਲੱਗਦੇ ਆ। ਹਰ ਕੇ ਗੁਣ ਹਰ ਭਾਵ ਦੇ ਇਸੇ ਗੁਰੂ ਤੇ ਪਾਏ, ਜਿਨ ਗੁਰ ਕਾ ਪਾਣਾ ਮੰਨਿਆ। ਐਂਡ ਆਫ ਕੋਰਸ ਗੁਰੂ ਹੈਜ਼ ਗੋਟ ਸਰਟਨ ਰੂਲਸ। ਜਿਨ੍ਹਾਂ ਨੇ ਗੁਰੂ ਦੀ ਪਾਣਾ ਮੰਨਿਆ ਤਿੰਨ ਘੁੰਮ ਘੁੰਮ ਜਾਏ। ਜਿਨ ਸਤਿਗੁਰ ਪਿਆਰਾ ਦੇਖਿਆ ਤਿੰਨ ਕੋ ਹੋ ਵਾਰੀ। ਜੇ ਸਤਿਗੁਰ ਸ਼ਬਦ ਗੁਰੂ ਦੇ ਨਾਲ ਦਰਸ਼ਨ ਕੀਤੇ ਆ, ਉਹਨਾਂ 'ਤੇ ਵਾਰ ਨਹੀਂ ਜਾਈਏ, ਬਲਹਾਰ ਨਹੀਂ ਜਾਈਏ ਉਹਨਾਂ 'ਤੇ। ਜਿਨ ਗੁਰ ਕੀ ਕੀਤੀ ਚਾਕਰੀ ਤਿੰਨ ਸਦ ਬਲਹਾਰੀ। ਗੁਰੂ ਨੇ ਸਾਨੂੰ ਸਾਰਿਆਂ ਨੇ ਆਪਦੀ ਚਾਕਰੀ ਵਿੱਚ ਲਾ ਲਿਆ, ਆਪਦੀ ਸੇਵਾ ਵਿੱਚ ਲਾ ਲਿਆ ਅਤੇ ਸਾਨੂੰ ਬਲਹਾਰ ਕੀਤਾ।
ਹਰ ਹਰ ਤੇਰਾ ਨਾਮ ਹੈ ਦੁੱਖ ਮੇਟਨ ਹਾਰਾ। ਸਾਨੂੰ ਨਾਮ ਬਖਸ਼ਿਆ ਜੋ ਸਾਰੇ ਦੁੱਖ ਮੇਟਣ ਵਾਲਾ ਵਾ। ਗੁਰਸੇਵਾ ਤੇ ਪਾਈਐ ਗੁਰਮੁਖ ਨਿਸਤਾਰ। ਸਾਨੂੰ ਗੁਰਮੁਖ ਬਣਨ ਵਾਸਤੇ ਸਾਨੂੰ ਗੁਰੂ ਦੀ ਸੇਵਾ ਦੇ ਨਾਲ ਜੋੜਿਆ ਅਤੇ ਗੁਰੂ ਨੇ ਹੀ ਸਾਡਾ ਨਿਸਤਾਰਾ ਕਰਨਾ ਵਾ। ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ, ਤਿਨ ਵਿਟੋ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ। ਗੁਰੂ ਸਾਹਿਬ ਕਹਿੰਦੇ ਬੜੇ ਭਾਗਾਂ ਵਾਲੇ ਆ ਜਿਹੜੇ ਨਾਮ ਨੂੰ ਧਿਆਉਂਦੇ ਆ ਅਤੇ ਉਹ ਜਨ ਨਿਮਰਤਾ ਵਾਲੇ ਪ੍ਰਵਾਨ ਹੋ ਜਾਂਦੇ ਆ ਅਤੇ ਸਦਾ ਹੀ ਕੁਰਬਾਨ ਜਾਈਏ ਐਸੇ ਗੁਰਮੁਖਾਂ ਦੇ। ਸਾਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵ ਹੈ। ਉਹ ਵੀ ਜੋ ਤੈਨੂੰ ਪਾਉਂਦੀ ਨਾ, ਜੋ ਤੇਰੀ ਬਾਣੀ ਆ, ਉਹ ਵੀ ਤੇਰੀ ਉਸਤਤ ਵਾ। ਜੋ ਗੁਰਮੁਖ ਪਿਆਰਾ ਸੇਵਦੇ ਤਿਨ ਹਰ ਫਲ ਪਾਵੇ। ਤੋ ਜੋ ਗੁਰੂ ਦੀ ਬਾਣੀ ਦੀ ਸੇਵਾ ਕਰੇਗਾ ਨਾ, ਉਹਨੂੰ ਹਰੀ ਦਾ ਫਲ ਮਿਲੇਗਾ। ਦ ਲਾਰਡ ਹਿਮਸੈਲਫ ਇਜ਼ ਦ ਫਰੂਟ ਆਫ ਆਲ ਸੇਵਾ। ਤਿਨ ਹਰ ਫਲ ਪਾਵੇ। ਜਿਨ੍ਹਾਂ ਸੇਤੀ ਪਿਰੜੀ ਤਿਨ ਨਾ ਜੀ ਪ੍ਰਭ ਨਾਲੇ। ਉਹ ਜਬ ਜਬ ਪਿਆਰ ਅਜੀਮ ਦੇ ਹਰ ਨਾਮ ਸੰਭਾਲੇ। ਜਿਨ੍ਹਾਂ ਦੇ ਨਾਲ ਹਰੀ ਦੇ ਨਾਲ ਪਿਆਰ ਹੋਵੇ ਨਾ, ਉਹਨਾਂ ਦੇ ਜੀਵ ਆਤਮਾ ਦੇ ਨਾਲ ਪ੍ਰਭੂ ਵਸਦਾ। ਹੀ ਰਿਸਾਈਡਸ ਵਿਦਿਨ ਦੇਅਰ ਸੋਲਸ। ਐਂਡ ਜਿਨ੍ਹਾਂ ਦੇ ਨਾਲ ਪਿਆਰ ਹੋਵੇ, ਰੱਬ ਦੇ ਨਾਲ ਪਿਆਰ ਹੋਵੇ, ਉਹ ਜਬ ਜਬ ਪਿਆਰਾ ਜੀਵ ਦੇ ਹਰ ਨਾਮ ਸੰਭਾਲੇ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨਹੋ ਕੁਮ ਜਾਇਆ। ਜਿਨ੍ਹਾਂ ਨੇ ਗੁਰਮੁਖ ਪਿਆਰੇ ਬਣ ਕੇ ਨਾ ਪਿਆਰੇ ਦੀ ਸੇਵਾ ਕੀਤੀ, ਉਹਨਾਂ 'ਤੇ ਘੁੰਮ ਘੁੰਮ ਕੇ ਜਾਈਦਾ, ਬਲਹਾਰ ਜਾਈਦਾ, ਸਦਕੇ ਜਾਈਦਾ। ਉਹ ਆਪ ਛੁੱਟੇ ਪਰਿਵਾਰ ਸੇ ਸਭ ਜਗਤ ਛਡਾਇਆ। ਆਪ ਛੁੱਟ ਜਾਂਦੇ ਆ ਪਰਿਵਾਰ ਸਮੇਤ ਅਤੇ ਹੋਰਨਾਂ ਨੂੰ ਵੀ ਨਾਲ ਤਾਰ ਦਿੰਦੇ ਆ। ਗੁਰ ਪਿਆਰੇ ਹਰ ਸੇਵਿਆ ਗੁਰ ਤਨ ਗੁਰ ਧਨੋ। ਸੋ ਗੁਰੂ ਪਿਆਰੇ ਰਾਹੀਂ ਹਰੀ ਦੀ ਸੇਵਾ ਕੀਤੀ ਆ। ਗੁਰ ਧਨ ਗੁਰ ਤਨੋ, ਗੁਰੂ ਦਾ ਸ਼ੁਕਰਾਨਾ ਵਾ। ਗੁਰ ਹਰ ਮਾਰਗ ਦੱਸਿਆ ਗੁਰ ਪੁੰਨ ਵੱਡ ਪੁੰਨੋ। ਗੁਰੂ ਨੇ ਸਾਨੂੰ ਸਾਰਿਆਂ ਨੂੰ, ਸਤਸੰਗਤ ਨੂੰ ਹਰੀ ਦਾ ਮਾਰਗ, ਹਰੀ ਦਾ ਰਸਤਾ ਦੱਸਿਆ ਅਤੇ ਗੁਰੂ ਨੇ ਸਾਡੇ 'ਤੇ ਪੁੰਨ ਕੀਤਾ। ਯੈਸ, ਡਨ ਅ ਬਲੈਸਿੰਗ ਅਪੋਨ ਆਲ ਆਫ ਅਸ। ਜੋ ਗੁਰਸਿੱਖ ਗੁਰਸੇਵਦੇ ਸੇ ਪੁੰਨ ਪੁਰਾਣੀ। Again and again in Guruji's Hukamnama, Guruji talks about seva of the Satguru, which he blessed all of us Sangat to engage in. So Gurmukh jo Gurmukh Gursevde se punn prani jannan tinko varya sada sada kurbani. Gurmukh sakhi seheliyan so aap har bhaiya. ਗੁਰੂ ਨੇ ਆਪ ਹੀ ਸਤਸੰਗਣਾ ਬਣਾਈਆਂ ਅਤੇ ਚੰਗੀਆਂ ਲੱਗਦੀਆਂ ਸਤਿਗੁਰੂ ਨੂੰ, ਵਾਹਿਗੁਰੂ ਨੂੰ। ਸੇ ਆਪ ਹਰ ਭਾਇਆ ਹਰ ਦਰਗਹਿ ਪਹਿਨਾਈਆ, ਹਰਿ ਆਪ ਗੱਲ ਆਇਆ। ਹਰੀ ਦਰਗਾਹ ਤੋਂ ਸਤਸੰਗਤ ਨੂੰ ਸਿਰੋਂ ਪਾਓ ਬਖਸ਼ਿਆ, ਪੁਸ਼ਾਕੇ ਬਖਸ਼ਿਆ, ਉਹਦੇ ਨਾਮ ਦੇ ਖਜ਼ਾਨੇ ਬਖਸ਼ਿਆ। ਹਰ ਆਪ ਗੱਲ ਆਇਆ, ਉਹਨੇ ਆਪ ਦੇ ਨਾਲ ਗਲੇ ਲਾਇਆ। ਜੋ ਗੁਰਮੁਖ ਨਾਮ ਧਿਆਏ ਦੇ ਤਿਨ ਦਰਸ਼ਨ ਦੀਜੈ। ਅਤੇ ਜਿਹੜੇ ਧਿਆਉਂਦੇ ਨਾਮ ਨੂੰ, ਉਹਨਾਂ ਨੂੰ ਦਰਸ਼ਨ ਨਹੀਂ ਬਖਸ਼ਦਾ। ਹਮ ਤਿਨਕੇ ਚਰਨ ਪਖਾਲ ਦੇ ਧੂੜ ਕੋਲ ਕੋਲ ਪੀਜੇ। ਜਿਹਨਾਂ ਨੂੰ ਦਰਸ਼ਨ ਮਿਲਦੇ ਨਾ, ਉਹਨਾਂ ਦੇ ਬਾਹਰ ਨੇ ਜਾਂਦੇ ਆ। ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਕਦੇ ਨਾ ਚੇਤੋ ਜਮ ਪਕੜ ਚਲਾਇਆ। ਗੁਰੂ ਸੀ in all the blessings in Pada number 13 tells us there are also those who just put an outward show and make it look as if they are very much in love with God. ਪਰ ਹਰ ਹਰ ਕਦੇ ਨਾ ਚੇਤੋ ਜਮ ਪਕੜ ਚਲਾਇਆ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ, ਤਿਨ ਜਮ ਨੇੜ ਨਾ ਆਵੇ ਗੁਰਸਿੱਖ ਗੁਰ ਪਿਆਰੇ। In the first line already Guruji has said, I ਮਿਲ ਗੁਰਸਿੱਖ, I ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਯਾਨੀ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਗੁਰਸਿੱਖ ਗੁਰ ਪਿਆਰੇ ਆ, ਉਹਨਾਂ ਦੇ ਨੇੜੇ ਜਮ ਨੇੜੇ ਵੀ ਨਹੀਂ ਆਉਂਦਾ। ਹਰ ਕਾ ਨਾਮ ਨਿਦਾਨ ਹੈ ਕੋਈ ਗੁਰਮੁਖ ਜਾਣੇ। ਕੋਈ ਵਿਰਲਾ ਗੁਰੂ ਵੱਲ ਮੁੱਖ ਰੱਖ ਕੇ ਨਾ ਹਰੀ ਦੇ ਖਜ਼ਾਨੇ ਨੂੰ ਜਾਣਦਾ, ਨਾਮ ਦੇ ਖਜ਼ਾਨੇ ਨੂੰ। ਨਾਨਕ ਜਿਨ ਸਤਿਗੁਰੂ ਭੇਟਿਆ ਰੰਗ ਰਲੀਆ ਮਾਣੇ। ਖੁਸ਼ੀਆਂ ਆਨੰਦ ਮਿਲਦਾ ਉਹਨੂੰ ਜਿਹੜਾ ਸਤਿਗੁਰੂ ਸ਼ਬਦ ਗੁਰੂ ਦੇ ਨਾਲ ਇੱਕਮਿਕ ਹੋ ਜਾਂਦਾ ਵਾ। ਸਤਿਗੁਰੂ ਦਾਤਾ ਆਖੀਐ ਤੁਸ ਕਰੇ ਪਸਾਓ। ਸ਼ਬਦ ਗੁਰੂ ਦਾਤਾ ਵਾ ਅਤੇ ਆਪ ਪਸਾਓ, ਕਿਰਪਾ ਕਰਦਾ ਵਾ। ਹੋਂ ਗੁਰ ਵਿਟੋਂ ਸਦਵਾਰ ਜਿਨ ਦਿੱਤੜਾ ਨਾਮ। ਅਤੇ ਸਭ ਤੋਂ ਵੱਡੀ ਦਾਤ ਨਾਮ ਦੀ ਦਾਤ ਆ। ਦਾਨਾ ਸਿਰਦਾਨ ਨਾਮ ਦਾਨ। ਸੋ ਤਨ ਗੁਰੂ ਸਾਬਾਸ ਹੈ ਹਰ ਦੇ ਸਨੇਹਾ। Again and again, the Shabad talks about the greatness of the Guru, which we were all fortunate to serve. ਹਰ ਦੇਸ਼ ਨੇ ਹਰੀ ਦਾ ਸੁਨੇਹਾ ਪਹੁੰਚਾਇਆ ਸਾਨੂੰ, ਨਾਮ ਬਖਸ਼ਿਆ ਸਾਨੂੰ। ਹੋਂ ਵੇਖ ਵੇਖ ਗੁਰੂ ਵਿਕਸਿਆ ਗੁਰ ਸਤਿਗੁਰ ਦੇਹਾ। ਨਾ ਸਤਿਗੁਰ ਦੀ ਦੇਹਾ, ਨਾ ਸਤਿਗੁਰੂ
is actually formless. वाह वाह बाणी निरंकार है, वाह वाह सतगुरु निरंकार है, पर सतगुरु का स्वरूप, सतगुरु की देह. Even to have darshan of the Sadguru Swarup is a blessing upon all of us. ये सतगुरु की देह. हों वेख वेख गुरु विकसिया गुरु सतगुरु देह. Of course, जो सतगुरु की देह दे विच अंदर नाम हुआ, that is what we have to imbibe and unite with. But Sadguru की देह also is full of joy and blessings. हों वेख वेख गुरु विकसिया गुरु सतगुरु देहा. गुर चरना गुर रसना अमृत बोलदी हर नाम सुहावी. ਤੇ ਗੁਰੂ ਦੀ ਰਸਨਾ ਬਾਣੀ ਆ. ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ. ਜਿਤ ਸੁਣ ਸਿੱਖਾਂ ਗੁਰ ਮੰਨਿਆ ਤਿੰਨਾ ਭੁੱਖ ਸਭ ਜਾਵੇ. ਨਾ ਇਹ ਜਿਹੜੀ ਬਾਣੀ ਆ ਗੁਰੂ ਨੇ ਸਾਡੇ ਨਾਲ ਸਾਂਝ ਕੀਤੀ ਆ, ਇਹਨੂੰ ਮੰਨਣਾ ਵੀ ਚਾਹੀਦਾ ਵਾ. ਇਹ ਬਾਣੀ ਮੰਨ ਕੇ ਸਾਡੀ ਸਾਰੀ ਭੁੱਖ ਮਿਟ ਜਾਏਗੀ. ਹਰ ਕਾ ਮਾਰਗ ਆਖੀਏ ਕੋ ਕਿਤ ਬਿਦ ਜਾਣੀ. ਹਰੀ ਦਾ ਮਾਰਗ ਕਿਵੇਂ ਆਪਾਂ ਜਾਣ ਸਕਦੇ ਹਾਂ? हरि दा मार्ग नाम दा मार्ग. हर हर तेरा नाम है, हर खर्च ले जाइए. जिन गुरमुख हर आराध्या से शावड़ दाने. Those who have adored the Sadguru, Shabd Guru, they are the real bankers, the wealthy ones. से शावड़ दाने हों सतगुरु को सदवारिया गुर बचन समाने. गुरु दे बचन में संभाले प्यार दे नाल. तू ठाकुर तू साहिबो तू है मेरा मीरा. गुरु जी सतगुरु जी तू ही ठाकुर तू ही साहिब, तू मेरा मीर हुआ, तू मेरा मालिक वां. तुद भावे तेरी बंदगी तू गुणी गहीरा. तेनू तेरी बंदगी चंगी लगदी आ. तू गुणा दा डूंगा समुंदर वां ते तू आपे हर एक रंग है. You are one blessed, one color of divine love, and you are all the colors of the universe. आपे बहु रंगी, and whatever pleases you, Lord, is blessed. जो तिस भावे नानका साई गल चंगी. So Guruji has completed our 2 Sahaj parts, Shabad Veechar, Sahaj part, Shabad Veechar, with his blessed Hukamnama, blessed all the Sangat, and as Guruji says, Ape Sangat Sad Bahale, Ape Vida Karave. Now it is time for us to part as a Sangat, but the Guru Sangat is always available at many places where Naam Japya Janda wa, jithe Bani Padi Jandiya, and we can always gather in the Guru's Sharan at various places. Hanji, so any seva parwan karni. Now let's do the Samapti of Sri Guru Granth Sahib Ji Maharaj. Vaheguru Ji Ka Khalsa, Vaheguru Ji Ki Fateh. Yeah, take it. ਵਾਹਿਗੁਰੂ ਵਾਹਿਗੁਰੂ ਸੋਇਲਾ ਰਾਗ ਗੌੜੀ ਦੀਪ ਕੀ ਮਹਿਲਾ ਪਹਿਲਾ. ਇੱਕ ਓੰਕਾਰ ਸਤਿਗੁਰ ਪ੍ਰਸਾਦ. ਜੈ ਕਰ ਕਿਰਤ ਆਖੀਐ ਕਰਤੇ ਕਾ ਹੋਏ ਵਿਚਾਰੋ. ਤਿਤਗਰ ਗਾਵੋ ਸੋਇਲਾ ਸਿਵਰੋ ਸੱਜਣ ਹਾਰੋ. ਤੁਮ ਗਾਓ ਮੇਰੇ ਦਿਲ ਭੋ ਕਾ ਸੋਇਲਾ. ਹੋ ਵਾਹਿ ਜਿ ਸੋਇਲਾ ਸਦਾ ਸੁਖ ਹੋਏ ਰਹਾਓ. ਨਿਰ ਨਿਰ ਜੀੜੇ ਸੰਭਾਲੀਅਨ ਦੇਖੇਂਗਾ ਦੇਵਨਹਾਰ. ਤੇਰੇ ਦਾਣੇ ਕੀਮਤ ਨਾ ਪਵੇ ਤਿਸਤਾ ਤੇ ਕਵਣ ਸਮਾਰ. ਸੰਬਤ ਸਾਹਾ ਲਿਖਿਆ ਮੇਰ ਕਰ ਪਾਵੋ ਤੇਲ. ਦਿਓ ਸਜਣ ਸੀਸੜੀਆਂ ਜੋ ਹੋਵੇ ਸਾਹਿਬ ਸਿਓ ਮੇਲ. ਕਰ ਕਰ ਇਹੋ ਪਹੁੰਚਾ ਸਦਰੇ ਨਿਤ ਪਵਨ. ਸਦਨ ਹਾਰਾ ਸਿਮਰਿਐ ਨਾਨਕ ਸੇ ਦੇ ਅਵਨ. ਰਾਗ ਆਸਾ ਮਹਿਲਾ ਪਹਿਲਾ.
ਛੇ ਗੁਰ ਦੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ, ਬਾਬਾ ਜੈ ਕਰ ਕਰਤੇ ਕੀਰਟ ਹੋਏ, ਸੋਗਰ ਰਗ ਬਟਾਈ ਤੋਏ ਰਹਾਓ। ਵਿਸਵੇ ਚਸਿਆ ਗੜੀਆ ਪੈਰਾ, ਤਿੱਤੀ ਵਾਰੀ ਮੋਹੁਆ, ਸੂਰਜ ਇੱਕੋ ਰਤਨੇਕ, ਨਾਨਕ ਕਾਤੇ ਕੇ ਕੇਤੇ ਵੇਸ। ਰਾਗ ਤਨਾਸਰੀ ਮਹਿਲਾ ਪਹਿਲਾ। ਗगन में था रावतन दीपक बने, तारका मंडल जनक मोती, धूप लिया लो पवन चरो करे, सगन बराए फल ज्योति। कैसी आरती होए भव खंडना, तेरी आरती अनता शब्द वचंत पेरी रहाओ। सहस तो नैन नन तोय को, सहस मुरड नन एक तोई, सहस पर बिमल नन एक पद गणविंद, सहस गण विचलत मोही। सब में जो थे सोए, तिसते चानन सब में चानन होए, गुर साखी जोत प्रगट होए, ज्योति स्वावै सो आरती होए। हर चरण कल मखलंद लोहित मनो, अंदिनो मोय आए प्यासा, कृपा जल देना सारंग को, होए दायिते तेरे नाय वासा। राग गौरी पूर्वी मेला चौथा। काम क्रोध नगर पो भरिया, मिल साधु खंडल खंडा है, पूरब लिखत लिखे गुर पाया, मन हर लिल मंडल मंडा है। कर साधु अंजलि पुन वड्डा है, कर्ण दौड़ वड्डा है, राव साकट हर साध न जानिया, तिन अंतर हो मैं खंडा है। ज्यो जो चले तवे दुख पावे, जम कार सहस डंडा है, हर जन हर हर नाम समाने, दुख जन्म खंडा है। अबनासी पूर पाया परमेश्वर, बहु सोच खंड में मंडा है। हम गरीब मस्कीन प्रभ तेरे, हर राख राग वड्डा है। जन नानक नाम दार टेक है, हर नामे ही सकमंडा है। राग गौड़ी पूर्वी मेला पंजवा। करो बेनंती सुन मेरे मीता, संत टहल की बेला, इहा खाट चरो हर लाहा, आगे बसन सुहेला। औद गटे दिन सर नारे, मन गुल मिर काज सवारे रहाओ। एव संसार बिखार संशे में, तरयो ब्रह्म ज्ञानी। जैसे जगाए पियावे ए रस, अकथ कथा दिन जानी। जाको आए सोई ब्याजो, हर गुर ते मने बसेरा। नित कर महल बहुत सुख सहजे, बहर न होए गो फेरा। आंतर जामी पुरख विदाते, सरदा मन की पूरे। नानक दास एह सुख मांगे, मोको कर संतन की तूरे। आंतर जामी पुरख विदाते, सरदा मन की पूरे। नानक दास एह सुख मांगे, मोको कर संतन की तूरे। वाहिगुरू जी खालसा वाहिगुरू जी फतेह। तुध आगे अरदास हमारी, जियो पिंड सब तेरा वाहिगुरु। कहो नानक सब तेरी वड्याई, कोई नाउ न जाने मेरा वाहिगुरु। बोलना जी सतनाम श्री वाहिगुरु वाहिगुरु वाहिगुरु। तीने ताप निवारण हारा, दुखंता सुख रास्ता। कौ बिगन ना को लागे, जाकी प्रभु आगे अरदास। अरदास एक ओंकार वाहिगुरु जी की फतेह। श्री भगवती जी सहाय वार, श्री भगवती जी की पातशाही दसवीं। प्रथम भगवती सिमर के गुरु नानक लेंती आए, फिर अंगद गुर ते मरदासे रामदास से हुई सहाय। अर्जन हर गोबिंद नो सिमरो, श्री हर राय। श्री हर कृष्ण जी ती आई है, जिस डिठिया सब दुख जाए।
ਤੇਗ ਬਹਾਦਰ ਸਿਮਰਿਐ ਘਰ ਨੌਨੇ ਦਾਵੇ ਥਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਧਾ ਰਾਖਾ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰੂ ਧਰਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੈ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਿਤਾ ਪਾਤਸ਼ਾਹ ਆਪ ਜੀ ਹਾਜ਼ਰ ਨਾਜ਼ਰ ਹੋ। ਆਪ ਜੀ ਨੇ ਕਿਰਪਾ ਕਰਨੀ, ਆਪ ਜੀ ਦੇ ਪਿਆਰਿਆਂ ਬੱਚਿਆਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਦਰ 'ਤੇ ਪ੍ਰਵਾਨ ਕਰ ਲੈਣੀਆਂ। ਪਾਤਸ਼ਾਹ ਨਾਲ ਇਸ ਵੇਲੇ ਆਪ ਜੀ ਦੇ ਸੁੱਖ ਆਸਣ ਦੀ ਸੇਵਾ ਕੀਤੀ ਗਈ ਹੈ। ਸੋਹਿਲੇ ਸਾਹਿਬ ਦੀ ਬਾਣੀ ਪੜ੍ਹੀ ਗਈ ਹੈ। ਬਾਣੀ ਪੜ੍ਹਦਿਆਂ ਹੋਈਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅਗਾਂਹ ਵਾਸਤੇ ਸੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਸੁਣਨ ਗਾਇਨ ਅਤੇ ਕੰਠ ਕਰਨ ਦੀ ਬਲਬੁੱਤੀ ਬਖਸ਼ਣੀ। ਸਤਿਗੁਰੂ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਅੰਮ੍ਰਿਤ ਵੇਲੇ ਤੋਂ ਲੈ ਕੇ ਸਮੇਂ ਤੱਕ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ ਹੈ। 4 ਪਹਿਰ ਦਿਨ ਦੇ ਆਪ ਦੇ ਭਾਣੇ ਅੰਦਰ ਬਤੀਤ ਹੋਏ ਨੇ। ਆਏ ਰਹਿਣ ਦੇ 4 ਪਹਿਰ ਆਪਣੇ ਭਾਣੇ ਅੰਦਰ ਬਤੀਤ ਕਰਨੇ। ਸਤਿਗੁਰੂ ਹੁਣ ਕਿਰਪਾ ਕਰੋ, ਆਪ ਜੀ ਆਪਣੇ ਨਿੱਜੀ ਅਸਥਾਨ 'ਤੇ ਬਿਰਾਜਮਾਨ ਹੋਵੋ। ਸਿੱਖ ਸੰਗਤਾਂ ਨੂੰ ਖੁਸ਼ੀਆਂ ਬਖਸ਼ੋ। ਅੰਮ੍ਰਿਤ ਵੇਲੇ ਫਿਰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਨੇ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਤਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰਮੁਖ ਲਾਵਾਂ ਤੁਰਮੁਖ ਲਾਵਾਂ। ਗੁਰ ਸਿੱਖਾਂ ਕੀ ਕਾਲ ਥਾਏ ਪਈ, ਜਿਨ ਹਰ ਨਾਮ ਤੇ ਆਵਾ ਨਾਮ ਤੇ ਆਵਾ। ਜਿਨ ਨਾਨਕ ਸਤ ਗੁਰ ਪੂਜਿਆ, ਤਿਨ ਹਰ ਪੂਜ ਕਰਾਵਾਂ ਪੂਜ ਕਰਾਵਾਂ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸੋ ਥਾਨ ਸੁਹਾਵਾ ਰਾਮ ਰਾਜੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।